सत श्री अकाल जी, आप सब जी का स्वागत है थोड़े अपने यूट्यूब चैनल पॉजिटिव वाई पंजाब के उत्ते। अज आप थोड़े सामने लैके आए हैं राजे एग्रीकल्चर की नैक्सट वीडियो। ये काफ़ी इंपोर्टेंट वीडियो है, इनू बड़े ध्यान दे नाल तुसी देखना है ते इनू स्किप नहीं करना गा। वीडियो लंबी जरूर है पर यह काफ़ी इंपोर्टेंट है थोड़े एग्जाम वास्ते। दूजा यह है राजे कि वीडियो नूं एंड तक देखो, जे वधिया लगेगी तां लाइक कर दिओ ते शेयर जरूर कर दिया करो, क्योंकि अपना मेन मकसद यही है कि वध तो वध हैल्प हो सके स्टूडेंट दी, हर एक स्टूडेंट तक यह वीडियो पहुँच सके। ते जिहड़े बच्चे नवें हुंदे आ राजे चैनल नूं जरूर सबसक्राइब कर लिया करो ते घंटी जी दबा लिया करो तां जो तुहानूं नवीं नवीं वीडियो दी नोटिफिकेशन आउंदी रहे, क्योंकि काफ़ी बच्चे कहिंदे आ कि सर सानूं पता नहीं चलदा जदों नवीं वीडियो आउंदी है। उहदा कारण इही है कि आपां उह बैल आइकन नहीं नप्पदे गे। अच्छा, तीसरा एक थोड़े नाल छोटी जी मैं गल सांझी करदा। गल इह हुंदी आ देखो कि जिहड़ा राइट मैथड आ पढ़न दा उह इही आ राजे थ्यूरी दैन एम सी क्यू। पर मैं मोस्टली देखिया हरेक यूट्यूब चैनल दे उपर डायरैक्ट एम सी क्यू कराए जा रहे है। अच्छा, दुख उदों हुंदा है, दुख तां नहीं कह सकदे वी इक मतलब कि रिग्रैक्ट फील हुंदा वी जिथे एम सी क्यू करवाए जाते हैं डायरैक्ट तां स्टूडेंट गलत अप्रोच के पिछे ज़्यादा लगते हैं। हुण की हुंदा वी मैं एक चैनल देखिया, चलो आपां नाम नहीं लैंदे किसी का, उत्थे बेलोड़े क्वेश्चन जिहड़े कि जिन्हां दी कोई पटवारी कोर्स नाल कोई लत्त बांह नहीं अड़दीगी वो पढ़ाए जा रहे हैं। तो उत्थे भाई साहब व्यूज़ आ रहे हैं 12,000, 13,000, 15,000। ठीक है, तो यदा मतलब की है कि किन्ने स्टूडेंट्स नू यही नहीं पता अज तक कि राइट अप्रोच पढ़न दी की है। तो उत्थे चलो एक क्वेश्चन पाया होया कि जरीब कि पटवारी की जिहड़ी जरीब हुंदी है जिन्हें आपां मिनती करते हाँ वो लोहे की हुंदी है, तांबे की हुंदी है, लक्कड़ की हुंदी है, वो पुछण वाला होवे भले मानस्यो भी ये भी क्वेश्चन पूछा जाऊगा पटवारी दे विच। तो जे यही पूछा गया तो फिर तो मेरे वर्गे नूं चैनल बंद कर देना चाहिए, फिर कोई फायदा नहीं है ना मेरे पढ़ाउण दा भी। तो दैन की राइट अप्रोच की है कि आप पॉइंट टू पॉइंट पढ़ रहे हैं, आप सिलेबस के अकॉर्डिंग पढ़ रहे हैं हर एक चीज़, तो फिर भी अगर स्टूडेंट नूं यही नहीं पता चल रहा कि राइट अप्रोच है की है जां मतलब कितों पढ़ना है, तो फिर तो एक बहुत माड़ी गल है। क्योंकि अजकल पढ़ाई तो पहला अवेयरनैस होनी बहुत जरूरी है, जो अवेयरनैस ही है नहीं आपां नूं यही नहीं पता कि चीज़ अपने वास्ते चंगी है कि चीज़ माड़ी है, तो मतलब कि इतने प्रॉब्लम क्रिएट हो सकती है स्टूडेंट्स नूं। ओके जी, तो इस करके तुसी अपना फर्ज समझते हुए अगे तो अगे समझाना भी है कि अगला अगला कोई राइट अप्रोच नहीं पता चल रही किसी तो समझाने का फर्ज समझा करो। कई कोई छोटा भैन भरा समझ के उन्होंने समझा भी दिया करो, क्योंकि जो चंगे काम करोगे ना फल मिले ना मिले पर परमात्मा जरूर देखता कितना कितने जरूर मिलेगा बेनीफिशियल, जरूर कितना कितने दूगा परमात्मा, ये मेरी गरंटी है। चलो ज़्यादा गल्ला ना करते हुए, पहला ही वीडियो बहुत लंबी है, आपां स्टार्ट करते हैं राजे। बस मेरा कहने का भाव यह है कि वध तो वध वीडियो शेयर कर दिया करो तां जो हर एक राइट अप्रोच हर एक स्टूडेंट तक पहुँच सके। चलो स्टार्ट करते हैं। आप सब जी नूं पता है कि आपां इत्थे एग्रीकल्चर कर रहे हैं राजे पटवारी एग्जाम के लिए। अज मैं थोड़े सामने लैके आया एक वीडियो जिहड़ी कि काफ़ी इंपोर्टेंट रोल प्ले करेगी तुहाडे पटवारी दे कोर्स विच एग्रीकल्चर सबजैक्ट दे विच। अज की वीडियो नूं राजो घट्टो घट्ट दो बार रिपीट कर लियो। उहदा कारण यह है कि इहदे विच कुछ आपां साइंटिफिक नेम पढ़ने ने, कुछ आपां एनीमल दे नेम पढ़ने ने, कुछ इनसैक्ट पढ़ने ने जिहड़े कि अपने एग्रीकल्चर वास्ते फ्रेंडली ने, ते कुछ की ने हार्मफुल ने, कुछ हार्मलैस ने। ते अज दी वीडियो दा लेट आउण दा कारण भी यही है कि अज जिहड़ी वीडियो सी पहला मैं रिकॉर्ड कर चुकिया सी, बट मैनू लगा कि उत्थे कोई ना कोई कमी है करके मैं उह सारी वीडियो दुबारा तो रिकॉर्ड की, एंड इहदे विच मैं होर कंटेंट ऐड किया। वह कंटेंट ऐड करन दा कारण यही सीगा कि इहदे जिहड़ा टॉपिक हैगा राजे काफ़ी इंपोर्टेंट है तुहाडे एग्रीकल्चर सबजैक्ट वास्ते। हुण तुहानू सब नू पता है कि जिहड़ा मेरा सबजैक्ट हैगा राजे कंप्यूटर, पर ऑन डिमांड बच्चों की डिमांड सी कि एग्रीकल्चर सर तुसीं पढ़ाओ, तां इस करके कई बार की हो जाता कि इस सबजैक्ट नू उस लैवल तक पढ़ना पैंदा तां जो तुहानू चंगी तरह समझ आ सके और दूसरा तुहानू पेपर दे विच की हो सके इहदा बेनीफिट हो सके। इस करके लेट हुई है राजे अज्ज दी वीडियो, अदरवाइज़ नहीं तुहानू टाइम ते वीडियो मिल जानी सी।
चलो स्टार्ट करते हैं अज्ज दी वीडियो। नाम तो क्लीयर है, तुहानू पता चल गया होगा कि वीडियो किस दे रिगार्डिंग है। टॉपिक का नाम हैगा राजे तुहाडा बेनीफिशियल एंड हार्मफुल एनीमल्स इन द एग्रीकल्चर। इहदे विच आपां एनीमल भी पढ़ने ने राजे, आपां पंछी भी पढ़ने ने, इनसैक्ट भी पढ़ने ने। पर जे आपां गल करिए एनीमल दी तां राजे एनीमल दे विच लिविंग थिंग्स सारियां ही आ जांदियां इंसानां नूं छड्ड के। ਇਹਦੇ ਵਿੱਚ ਇਨਸੈਕਟ ਵੀ ਆ ਜਾਂਦੇ ਆ, ਇਹਦੇ ਵਿੱਚ ਜਾਨਵਰ ਵੀ ਆ ਜਾਂਦੇ, ਇਹਦੇ ਵਿੱਚ ਪੰਛੀ ਵੀ ਆ ਜਾਂਦੇ ਆ। ਅਤੇ ਆਪਾਂ ਸਾਰਾ ਕੁਝ ਪੜ੍ਹਾਂਗੇ ਅੱਜ ਦੀ ਵੀਡੀਓ ਦੇ ਵਿੱਚ। ਹੋ ਸਕਦਾ ਅੱਜ ਦੀ ਵੀਡੀਓ ਥੋੜ੍ਹੀ ਲੰਬੀ ਹੋ ਜੇ, ਪਰ ਪੇਪਰ ਦੇ ਵਾਸਤੇ ਬਹੁਤ ਇੰਪੋਰਟੈਂਟ ਰਹੂਗੀ ਅੱਜ ਦੀ ਵੀਡੀਓ। ਚਲੋ ਸਟਾਰਟ ਕਰਦੇ ਹਾਂ। ਹੁਣ ਤੁਹਾਨੂੰ ਸਭ ਨੂੰ ਪਤਾ ਹੈ ਕਿ ਐਗਰੀਕਲਚਰ ਦੇ ਵਿੱਚ ਜਿਹੜੇ ਆਪਣੇ ਐਨੀਮਲਸ ਹੈ ਰਾਜੇ, ਉਹ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੇ ਹੈ, ਠੀਕ ਹੈ। ਤਾਂ ਆਪਾਂ ਵੈਸੇ ਵੀ ਆਪਾਂ ਜਿਵੇਂ ਕੋਈ ਐਨੀਮਲ ਦੀ ਆਪਾਂ ਖੇਤੀਬਾੜੀ ਕਰ ਸਕਦੇ ਹਾਂ, ਜਿਵੇਂ ਮਧੂ ਮੱਖੀ ਪਾਲਣ ਕਰਦੇ ਹਾਂ ਆਪਾਂ, ਜਾਂ ਫਿਰ ਆਪਾਂ ਕੋਈ ਸ਼ੀਪ ਵਗੈਰਾ ਪਾਲਦੇ ਹਾਂ ਉਹਨਾਂ ਵਾਸਤੇ, ਜਾਂ ਫਿਰ ਆਪਾਂ ਮੱਝਾਂ ਗਾਵਾਂ ਪਾਲਦੇ ਹਾਂ ਦੁੱਧ ਵਾਸਤੇ, ਹੈ ਨਾ। ਤਾਂ ਆਪਾਂ ਇਹ ਆਪਣੇ ਮਤਲਬ ਕਿ ਐਗਰੀਕਲਚਰ ਦਾ ਇੱਕ ਪਾਰਟ ਨੇ ਜਿਹੜੇ ਐਨੀਮਲਸ ਨੂੰ ਦੇਖਿਆ ਜਾਵੇ। ਪਰ ਆਪਾਂ ਇਹਦੇ ਵਿੱਚ ਉਹ ਚੀਜ਼ ਪੜ੍ਹਨੀ ਆ ਵੀ ਕਿਹੜੇ ਆਪਣੇ ਜਿਹੜੇ ਐਗਰੀਕਲਚਰ ਦੇ ਵਿੱਚ ਪ੍ਰੋਡਕਸ਼ਨ ਦੇ ਵਿੱਚ ਹੈਲਪਫੁੱਲ ਹੁੰਦੇ ਆ, ਕਿਹੜੇ ਹਾਰਮਫੁੱਲ ਹੁੰਦੇ ਆ, ਉਹ ਚੀਜ਼ ਆਪਾਂ ਪੜ੍ਹਨੀ ਆ ਇਸ ਟੋਪਿਕ ਦੇ ਵਿੱਚ। ਹੁਣ ਕਹਿੰਦਾ ਵੀ ਜਿਵੇਂ ਪਹਿਲਾਂ ਆਪਾਂ ਇਹਦੀ ਇੱਕ ਵਾਰੀ ਇੰਟਰੋਡਕਸ਼ਨ ਪੜ੍ਹਦੇ ਹਾਂ ਇੰਟਰਸਟ ਬਣਾਉਣ ਵਾਸਤੇ, ਆਪਾਂ ਥੋੜ੍ਹਾ ਜਿਹਾ ਬੈਕਗਰਾਉਂਡ ਦੇ ਵਿੱਚ ਪੜ੍ਹਦੇ ਹਾਂ ਵੀ ਹੁੰਦਾ ਕੀ ਹੈ। ਕਹਿੰਦਾ ਜਿਹੜੇ ਜੀਵ ਜੰਤੂ ਹੈਗੇ ਆ ਰਾਜੇ, ਉਹ ਕੀ ਆ, ਸਾਡੇ ਜਿਹੜੇ ਐਟਮੋਸਫੀਅਰ ਹੈਗਾ ਉਹਦਾ ਕੀ ਆ, ਇੱਕ ਅਨਿੱਖੜਾ ਅੰਗ ਹੈ, ਠੀਕ ਹੈ। ਮਤਲਬ ਕਿ ਉਹਦਾ ਇੱਕ ਪਾਰਟ ਨੇ ਆਪਣੇ ਇਕੋ ਸਿਸਟਮ ਦਾ। ਕਹਿੰਦਾ ਜਿਵੇਂ ਮੰਨ ਲਓ ਕੋਈ ਖੇਤੀਬਾੜੀ ਦੇ ਵਿੱਚ ਕੀ ਹੁੰਦਾ ਕਿ ਰਾਜੇ ਕੁਛ ਆਪਣੇ ਜਿਹੜੇ ਇਨਸੈਕਟ ਹੁੰਦੇ ਆ ਜਾਂ ਐਨੀਮਲਸ ਹੁੰਦੇ ਨੇ, ਉਹ ਕੀ ਆ, ਕੁਛ ਤਾਂ ਆਪਣੇ ਵਾਸਤੇ ਕੀ ਹੁੰਦੇ ਨੇ, ਯੂਜ਼ਫੁੱਲ ਹੁੰਦੇ ਨੇ, ਅਤੇ ਕੁਛ ਕੀ ਹੁੰਦੇ ਨੇ, ਹਾਰਮਫੁੱਲ ਹੁੰਦੇ ਨੇ ਆਪਣੇ ਐਗਰੀਕਲਚਰ ਵਾਸਤੇ। ਪਰ ਜੇ ਆਪਾਂ ਗੱਲ ਕਰੀਏ ਓਵਰਆਲ ਗੱਲ ਕਰੀਏ ਤਾਂ ਰਾਜੇ ਲਗਭਗ 97 to 98% ਤੱਕ ਜਿਹੜੇ ਆਪਣੇ ਐਨੀਮਲਸ ਹੈਗੇ ਆ ਉਹ ਆਪਣੇ ਵਾਸਤੇ ਹੈਲਪਫੁੱਲ ਹੀ ਹੁੰਦੇ ਆ। ਬਸ 2 to 5% ਜਾਂ ਲਾ ਲਓ ਤੁਸੀਂ ਘੱਟੋ ਘੱਟ 2 to 5% ਹੋਣਗੇ ਜਿਹੜੇ ਕਿ ਆਪਣੇ ਖੇਤੀਬਾੜੀ ਨੂੰ ਕੀ ਕਰਦੇ ਆ, ਨੁਕਸਾਨ ਪਹੁੰਚਾਉਂਦੇ ਆ। ਅਤੇ ਜੇ ਮੈਂ ਗੱਲ ਕਰਾਂ ਖੇਤੀਬਾੜੀ ਦੇ ਵਿੱਚ ਨੁਕਸਾਨ ਪਹੁੰਚਾਉਣ ਦੀ ਗੱਲ ਕਰਾਂ ਤਾਂ ਸਭ ਤੋਂ ਵੱਧ ਨੁਕਸਾਨ ਪਹੁੰਚਾਉਂਦਾ ਜਿਵੇਂ ਚੂਹਾ ਹੋ ਗਿਆ। ਚੂਹਿਆਂ ਦੀਆਂ ਵੱਖਰੀਆਂ ਵੱਖਰੀਆਂ ਕਿਸਮਾਂ ਹੁੰਦੀਆਂ, ਇਹ ਖੇਤਾਂ ਦੇ ਵਿੱਚ ਬਹੁਤ ਨੁਕਸਾਨ ਪਹੁੰਚਾਉਂਦੀਆਂ। ਜੇ ਆਪਾਂ ਪੰਛੀਆਂ ਦੀ ਗੱਲ ਕਰੀਏ ਤਾਂ ਪੈਰਟ ਹੋ ਗਿਆ, ਤੋਤਾ ਹੋ ਗਿਆ ਰਾਜੇ, ਤੋਤਾ ਬਹੁਤ ਨੁਕਸਾਨ ਪਹੁੰਚਾਉਂਦਾ। ਜਿਵੇਂ ਮੰਨ ਲਓ ਕੋਈ ਫਲ ਹੋ ਗਿਆ, ਉਹਨੂੰ ਟੁੱਕ ਜਾਂਦਾ, ਉਹਨੂੰ ਖਰਾਬ ਕਰ ਦਿੰਦਾ, ਠੀਕ ਹੈ। ਤਾਂ ਉਹ ਸਾਰਾ ਕੁਝ ਪੜ੍ਹਾਂਗੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ। ਅਤੇ ਨਾਲ ਹੀ ਆਪਾਂ ਇਹ ਪੜ੍ਹਾਂਗੇ ਵੀ ਇਹਨਾਂ ਤੋਂ ਬਚਣ ਦਾ ਢੰਗ ਕੀ, ਆਪਾਂ ਕਿਵੇਂ ਬਚ ਸਕਦੇ ਹਾਂ। ਅਦਰਵਾਈਜ਼ ਜੋ ਆਪਣਾ ਟੋਪਿਕ ਤਾਂ ਸਿਰਫ ਇਹੀ ਹੈ ਕਿ ਆਪਾਂ ਜਿਸ ਉਹਨਾਂ ਦੇ ਨਾਮ ਪੜ੍ਹਨੇ ਆ ਵੀ ਕਿਹੜੇ ਹੈਲਪਫੁੱਲ ਨੇ, ਕਿਹੜੇ ਕੀ ਆ ਹਾਰਮਫੁੱਲ ਨੇ ਆਪਣੇ ਐਗਰੀਕਲਚਰ ਵਾਸਤੇ। ਪਰ ਨਾਲ ਨਾਲ ਤੁਹਾਨੂੰ ਮੈਂ ਜ਼ਰੂਰ ਐਕਸਟਰਾ ਚੀਜ਼ ਕਰਵਾਊਂਗਾ ਤਾਂ ਜੋ ਤੁਹਾਨੂੰ ਕੁਸ਼ਚਨ ਕਿਤੋਂ ਵੀ ਬਣ ਕੇ ਆ ਜਾਏ, ਤੁਸੀਂ ਈਜ਼ੀਲੀ ਉਹਨੂੰ ਕੀ ਕਰ ਸਕੋ, ਆਂਸਰ ਕਰ ਸਕੋ। ਤਾਂ ਆਪਾਂ ਸਟਾਰਟ ਕਰਦੇ ਹਾਂ ਰਾਜੇ ਮੇਨ। ਪਹਿਲਾਂ ਆਪਾਂ ਗੱਲ ਕਰਦੇ ਹਾਂ ਰਾਜੇ ਜਿਹੜੇ ਆਪਣੇ ਵਾਸਤੇ ਹੈਲਪਫੁੱਲ ਨੇ, ਜਿਹਨੂੰ ਆਪਾਂ ਕਹਿ ਸਕਦੇ ਹਾਂ ਲਾਭਦਾਇਕ ਜੀਵ। ਤਾਂ ਲਾਭਦਾਇਕ ਜੀਵ ਦੇ ਵਿੱਚ ਕੀ ਹੁੰਦਾ ਰਾਜੇ, ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਵੇਂ ਆਪਣਾ ਫੂਡ ਦਾ ਚੇਨ ਹੁੰਦੀ ਆ, ਫੂਡ ਚੇਨ ਹੁੰਦੀ ਆ, ਉਹਦੇ ਵਿੱਚ ਕੀ ਹੁੰਦਾ ਕਿ ਇੱਕ ਜਾਨਵਰ ਦੂਜੇ ਜਾਨਵਰ ਨੂੰ ਖਾਂਦਾ ਰਹਿੰਦਾ ਤਾਂ ਜੋ ਕੀ ਆ ਬੈਲੈਂਸ ਬਣਿਆ ਰਹਿੰਦਾ ਆਪਣੇ ਐਟਮੋਸਫੀਅਰ ਦੇ ਵਿੱਚ। ਉਵੇਂ ਹੁਣ ਕੀ ਆ ਰਾਜੇ ਜਿਹੜੇ ਲਾਭਦਾਇਕ ਜੀਵ ਹੁੰਦੇ ਆ ਉਹ ਕੀ ਕਰਦੇ ਆ, ਉਹ ਜਿਹੜੇ ਆਪਣੇ ਹਾਰਮਫੁੱਲ ਜੀਵ ਹੁੰਦੇ ਉਹਨਾਂ ਨੂੰ ਕੀ ਆ ਕੀੜੇ ਮਕੌੜੇ ਨੂੰ ਕੀ ਕਰਦੇ ਰਹਿੰਦੇ ਆ, ਖਾਂਦੇ ਰਹਿੰਦੇ ਆ। ਤਾਂ ਖਾਣ ਦੇ ਨਾਲ ਕੀ ਕਰਦੇ ਹੋ, ਇੱਕ ਤਰ੍ਹਾਂ ਦੀ ਆਪਣੀ ਹੈਲਪ ਵੀ ਕਰਦੇ ਆ ਐਗਰੀਕਲਚਰ ਦੇ ਵਿੱਚ। ਹੁਣ ਕਹਿੰਦਾ ਵੀ ਜਿਵੇਂ ਲਾਭਦਾਇਕ ਕਹਿੰਦਾ ਜੀਵਾਂ ਦੀ ਸ਼੍ਰੇਣੀ ਦੇ ਵਿੱਚ ਕਹਿੰਦਾ ਕੀੜੇ ਮਕੌੜੇ ਅਤੇ ਚੂਹੇ ਖਾਣ ਵਾਲੇ ਪੰਛੀ ਸ਼ਾਮਲ ਹੈ। ਤਾਂ ਤੁਹਾਨੂੰ ਮੈਂ ਦੱਸਤਾ ਜਿਵੇਂ ਚੂਹੇ ਕੀ ਕਰਦੇ ਆ, ਆਪਣੇ ਨੁਕਸਾਨ ਪਹੁੰਚਾਉਂਦੇ ਆ, ਅਤੇ ਉਹਨਾਂ ਨੂੰ ਖਾਣ ਵਾਸਤੇ ਜਿਹੜੇ ਉਹਨਾਂ ਨੂੰ ਖਾਂਦੇ ਆ ਚੂਹਿਆਂ ਨੂੰ, ਉਹ ਕੀ ਹੋ ਜਾਣਗੇ ਆਪਣੇ ਵਾਸਤੇ ਹੈਲਪਫੁੱਲ ਹੋ ਜਾਣਗੇ। ਕਹਿੰਦਾ ਜੇ ਆਪਾਂ ਗੱਲ ਕਰੀਏ ਪੰਛੀਆਂ ਦੇ ਵਿੱਚੋਂ ਕਹਿੰਦਾ 98% ਜਿਹੜੇ ਪੰਛੀਆਂ ਦੀ ਜਾਤੀਆਂ ਹੈਗੀਆਂ ਰਾਜੇ, ਉਹ ਕਿਸਾਨਾਂ ਵਾਸਤੇ ਕੀ ਹੁੰਦੀਆਂ ਨੇ, ਲਾਹੇਵੰਦ ਹੀ ਹੁੰਦੀਆਂ ਨੇ, ਹੈਲਪਫੁੱਲ ਹੀ ਹੁੰਦੀਆਂ ਨੇ। ਜੇ ਮੈਂ ਇਹਨਾਂ ਵਿੱਚੋਂ ਗੱਲ ਕਰਾਂ ਤਾਂ ਇੱਕ ਵਾਰੀ ਮੈਂ ਪੰਜਾਬੀ ਦੇ ਵਿੱਚ ਨਾਂ ਪੜੂੰਗਾ, ਇੱਕ ਵਾਰੀ ਮੈਂ ਇੰਗਲਿਸ਼ ਦੇ ਵਿੱਚ ਵੀ ਪੜੂੰਗਾ, ਠੀਕ ਹੈ, ਕਿਉਂਕਿ ਪੇਪਰ ਆਪਣਾ ਦੋਵੇਂ ਲੈਂਗੁਏਜ ਦੇ ਵਿੱਚ ਆਉਣਾ ਰਾਜੇ। ਹੁਣ ਕਹਿੰਦਾ ਜਿਵੇਂ ਕੋਤਵਾਲ ਹੋ ਗਿਆ, ਟਟੀਰੀ ਹੋ ਗਈ, ਗਟਾਰ ਹੋ ਗਈ, ਨੀਲਕੰਠ ਹੋ ਗਿਆ, ਉੱਲੂ ਹੋ ਗਿਆ, ਬਗਲਾ ਹੋ ਗਿਆ, ਚੱਕੀ ਰਾਹਾ ਹੋ ਗਿਆ, ਇਹ ਸਾਰੇ ਕੀ ਨੇ ਰਾਜੇ ਆਪਣੇ ਵਾਸਤੇ ਹੈਲਪਫੁੱਲ ਨੇ ਐਗਰੀਕਲਚਰ ਵਾਸਤੇ। ਹੁਣ ਜਿਨ੍ਹਾਂ ਦਾ ਬੈਕਗਰਾਊਂਡ ਭਾਈ ਪਿੰਡ ਤੋਂ ਆਉਣ, ਉਹਨਾਂ ਨੂੰ ਇਹਨਾਂ ਦੇ ਨਾਮ ਪਤਾ ਹੋਣਗੇ, ਕਿਉਂਕਿ ਇਹ ਬਿਲਕੁਲ ਠੇਠ ਪੰਜਾਬ ਦੇ ਵਿੱਚ ਜਿਹੜੇ ਬੋਲੇ ਜਾਂਦੇ ਆ ਨਾਮ, ਉਹ ਨਾਮ ਨੇ। ਅਤੇ ਜੇ ਕਿਸੇ ਨੂੰ ਨਾਮ ਨਹੀਂ ਸਮਝ ਲੱਗੇ ਤਾਂ ਉਹ ਭਾਈ ਇੰਗਲਿਸ਼ ਦੇ ਵਿੱਚ ਜਾ ਕੇ ਪੜ੍ਹ ਲਿਓ, ਉਹਨਾਂ ਨੂੰ ਈਜ਼ਲੀ ਸਮਝ ਆਜੂਗਾ ਇਹਨਾਂ ਦਾ ਨਾਮ ਹੈ ਕੀ ਐਕਚੁਅਲ ਦੇ ਵਿੱਚ। ਕਿਉਂਕਿ ਹੋ ਸਕਦਾ ਵੀ ਚੱਕੀ ਰਾਹਾ ਕਿਸੇ ਨੂੰ ਪਤਾ ਨਾ ਹੋਵੇ ਕੀ ਹੁੰਦਾ, ਕਿਉਂਕਿ ਇਹਦੀ ਪ੍ਰਜਾਤੀ ਵੀ ਹੌਲੀ ਹੌਲੀ ਕੀ ਹੋ ਰਹੀ ਹੈ, ਲੋਪ ਹੋ ਰਹੀ ਹੈ, ਹੈ ਨਾ। ਕੀ ਪਤਾ ਕਿਸੇ ਨੂੰ ਗਟਾਰ ਦਾ ਨਾ ਪਤਾ ਹੋਵੇ। ਤਾਂ ਜਿਹੜੇ ਪਿੰਡ ਤੋਂ ਬਿਲੋਂਗ ਕਰਦੇ ਉਹਨਾਂ ਤੋਂ ਸਾਰਿਆਂ ਨੂੰ ਮੋਸਟਲੀ 99.9% ਪਤਾ ਹੀ ਹੋਊਗਾ, ਠੀਕ ਹੈ। ਅਤੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਇੰਗਲਿਸ਼ ਦੇ ਵਿੱਚ ਕੰਟੈਂਟ ਮੈਂ ਲਿਖਿਆ ਹੋਇਆ, ਉੱਥੋਂ ਵੀ ਪੜ੍ਹ ਸਕਦੇ ਆ। ਇਸ ਤੋਂ ਇਲਾਵਾ ਹੁਣ ਦੇਖੋ ਇਹਦੇ ਵਿੱਚ ਕੀ ਹੈ,
ਜੇ ਆਪਾਂ ਗੱਲ ਕਰੀਏ ਕਹਿੰਦਾ ਜਿਵੇਂ ਉੱਲੂ ਹੋ ਗਿਆ, ਬਾਜ ਹੋ ਗਿਆ, ਇੱਲਾਂ ਹੋ ਗਈਆਂ, ਉਕਾਬ ਹੋ ਗਿਆ, ਇਹ ਕੀ ਕਰਦੇ ਨੇ, ਇਹ ਸਾਰੇ ਚੂਹਿਆਂ ਨੂੰ ਖਾਂਦੇ ਨੇ। ਤਾਂ ਇਹ ਕੀ ਹੋ ਗਏ, ਇੱਕ ਤਰ੍ਹਾਂ ਦੇ ਆਪਣੇ ਵਾਸਤੇ ਹੈਲਪਫੁਲ ਹੋ ਗਏ, ਜਿਹੜੇ ਕਿ ਕਿਸਾਨ ਦੀ ਮਦਦ ਕਰਦੇ ਨੇ ਐਗਰੀਕਲਚਰ ਦੇ ਵਿੱਚ। ਤਾਂ ਕਹਿੰਦਾ ਜੇ ਮੰਨ ਕੇ ਚੱਲੀਏ ਜਿਹੜਾ ਉੱਲੂ ਹੁੰਦਾ ਦਿਨ ਦੇ ਵਿੱਚ ਲਗਭਗ 4 ਤੋਂ 5 ਚੂਹੇ ਖਾ ਜਾਂਦਾ, ਠੀਕ ਹੈ, ਤਾਂ ਚੂਹੇ ਖਾਣ ਨਾਲ ਕੀ ਕਰੂਗਾ ਉਹ, ਇੱਕ ਤਰ੍ਹਾਂ ਦੀ ਆਪਣੇ ਕਿਸਾਨ ਦੀ ਕੀ ਕਰੂਗਾ, ਮਦਦ ਕਰੂਗਾ, ਹੈਲਪ ਕਰੂਗਾ। ਓਕੇ ਜੀ, ਚਲੋ ਇਹ ਤਾਂ ਸੀਗਾ ਆਪਣੀ ਮਤਲਬ ਕਿ ਇੰਟਰੋਡਕਸ਼ਨ ਵੀ ਕਿਵੇਂ ਕਿਵੇਂ ਉਹ ਹੈਲਪ ਕਰਦੇ ਆਪਣੀ। ਤਾਂ ਤੁਸੀਂ ਇੱਥੇ ਜ਼ਰੂਰ ਪੜ੍ਹ ਲਿਓ, ਯੂਜ਼ਫੁਲ ਐਨੀਮਲ ਦੇ ਵਿੱਚ ਮੈਂ ਹੁਣੇ ਦੱਸ ਕੇ ਹਟਿਆ ਕਿਹੜੇ ਕਿਹੜੇ ਹੁੰਦੇ ਆਪਣੇ, ਜਿਵੇਂ ਲੈਪਿੰਗ ਹੋ ਗਿਆ, ਠੀਕ ਹੈ, ਆਪਣਾ ਬਲਿਊ ਜੇ ਹੋ ਗਿਆ ਜਿਹਨੂੰ ਨੀਲਕੰਠ ਕਹਿ ਦਿੰਦੇ ਆ, ਆਊਲ ਹੋ ਗਿਆ ਜਿਹਨੂੰ ਉੱਲੂ ਕਹਿ ਦਿੰਦੇ ਆ, ਕੈਟਲ ਐਗਰਟ ਹੋ ਗਿਆ ਜਿਹਨੂੰ ਬਗਲਾ ਕਹਿ ਦਿੰਦੇ ਆ, ਠੀਕ ਹੈ, ਹੁੱਪ ਹੋ ਗਿਆ ਜਿਹਨੂੰ ਚੱਕੀ ਰਹਾ ਕਹਿ ਦਿੰਦੇ ਆ। ਤਾਂ ਸਾਰਾ ਕੁਛ ਰਾਜੇ ਤੁਸੀਂ ਇੰਗਲਿਸ਼ ਦੇ ਵਿੱਚ ਵੀ ਪੜ੍ਹ ਸਕਦੇ ਹੋ, ਦੋਨੇ ਲੈਂਗੁਏਜ ਦੇ ਵਿੱਚ ਮੈਂ ਲਿਖਿਆ ਹੋਇਆ। ਤਾਂ ਆਈ ਹੋਪ ਤੁਹਾਨੂੰ ਕੋਈ ਕਨਫਿਊਜ਼ਨ ਨਹੀਂ ਹੋਣੀ ਚਾਹੀਦੀ ਇੱਥੇ। ਨੈਕਸਟ ਦੇਖਦੇ ਹਾਂ ਆਪਾਂ, ਬਾਕੀ ਜੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਇਸ ਵੀਡੀਓ ਦੇ ਐਂਡ ਦੇ ਵਿੱਚ ਜ਼ਰੂਰ ਇੱਕ ਚੀਜ਼ ਦੇਖਿਓ, ਬਾਕੀ ਸਾਰੀ ਵੀਡੀਓ ਦੇਖਣੀ ਹੈ, ਸਕਿੱਪ ਨਹੀਂ ਕਰਨੀ, ਜੇ ਸਕਿੱਪ ਕਰੋਗੇ ਤੁਹਾਡਾ ਹੀ ਨੁਕਸਾਨ ਹੋਊਗਾ, ਠੀਕ ਹੈ, ਮੇਰਾ ਕੋਈ ਨੁਕਸਾਨ ਨਹੀਂ ਇਹਦੇ ਵਿੱਚ, ਕਿਉਂਕਿ ਵੀਡੀਓ ਦੇ ਐਂਡ ਦੇ ਵਿੱਚ ਮੈਂ 10 ਟੌਪ ਮੋਸਟ ਇਨਸੈਕਟ ਕਰਵਾਏ ਆ ਜਿਹੜੇ ਕਿ ਵਾਰ ਵਾਰ ਪੰਜਾਬ ਦੇ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਆ, ਉਹਨਾਂ ਦੇ ਨਾਮ, ਸਾਇੰਟੀਫਿਕ ਨੇਮ ਅਤੇ ਕਿਹੜੀ ਕਿਹੜੀ ਕਰੋਪ ਨੂੰ ਨੁਕਸਾਨ ਪਹੁੰਚਾਉਂਦੇ ਆ ਉਹ ਮੈਂ ਦਿੱਤਾ ਹੋਇਆ, ਨਾਲ ਉਹਨਾਂ ਦੀ ਫੋਟੋ ਵੀ ਦਿਖਾਈ ਹੋਈ ਹੈ, ਉਹ ਤੁਸੀਂ ਐਂਡ ਦੇ ਵਿੱਚ ਜ਼ਰੂਰ ਪੜ੍ਹਨੇ ਆ। ਜਿਹੜਾ ਵੀਡੀਓ ਦਾ ਲਾਸਟ ਪਾਰਟ ਹੈ ਉਹ ਮੋਸਟ ਇੰਪੋਰਟੈਂਟ ਹੈ ਤੁਹਾਡੇ ਐਗਰੀਕਲਚਰ ਵਾਸਤੇ। ਹੁਣ ਪਹਿਲਾ ਪੰਛੀ ਪੜ੍ਹਦੇ ਹਾਂ ਰਾਜੇ, ਜਿਹੜਾ ਲਾਭਦਾਇਕ ਆਪਣੇ ਵਾਸਤੇ ਹੋਏਗਾ, ਨੀਲਕੰਠ ਜਿਹਨੂੰ ਕਹਿ ਦਿੰਦੇ ਆ ਬਲੂ ਜੇ। ਤਾਂ ਨੀਲਕੰਠ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਊਗਾ ਰਾਜੇ, ਬਲੈਕ ਐਂਡ ਵਾਈਟ ਫੋਟੋ ਹੈ, ਬਾਕੀ ਇਹਦਾ ਰੰਗ ਥੋੜ੍ਹਾ ਜਿਹਾ ਨੀਲਾ ਹੁੰਦਾ। ਤਾਂ ਇਹ ਕੀ ਹੁੰਦਾ, ਕਹਿੰਦਾ ਜਿਹੜੀ ਇਹਦੀ ਛਾਤੀ ਹੁੰਦੀ ਹੈ, ਕਹਿੰਦਾ ਲਾਲ ਭੂਰੇ ਰੰਗ ਦੀ ਛਾਤੀ ਹੁੰਦੀ ਹੈ, ਪੇਟ 'ਤੇ ਹਲਕਾ ਜਿਹਾ ਕੀ ਹੁੰਦਾ, ਪੀਲੇ ਰੰਗ ਦਾ ਪੇਂਟ ਹੁੰਦਾ। ਮਤਲਬ ਕਿ ਇਹਦੀ ਕੀ ਦੱਸ ਰਿਹਾ, ਆਈਡੈਂਟੀਟੀ ਦੱਸ ਰਿਹਾ ਵੀ ਦਿਖਦਾ ਕਿਵੇਂ ਆ। ਇਸ ਤੋਂ ਇਲਾਵਾ ਕਹਿੰਦਾ ਜੇ ਦੇਖਣ ਨੂੰ ਬਿਲਕੁਲ ਕਬੂਤਰ ਵਰਗਾ ਲੱਗਦਾ, ਜਿਵੇਂ ਪਿਜਨ ਹੁੰਦਾ, ਦੇਖਣ ਨੂੰ ਬਿਲਕੁਲ ਉਹਦੀ ਸ਼ੇਪ ਇੱਦਾਂ ਦੀ ਲੱਗਦੀ ਹੈ। ਇਹ ਕੰਮ ਕੀ ਕਰਦਾ ਰਾਜੇ, ਇਹ ਆਪਣੇ ਕੀੜੇ ਮਕੌੜੇ ਖਾਂਦਾ, ਇਨਸੈਕਟ ਖਾਂਦਾ, ਜਿਹੜੇ ਕਿ ਨੁਕਸਾਨ ਪਹੁੰਚਾਉਂਦੇ ਆਪਾਂ ਨੂੰ, ਕਿਸਾਨਾਂ ਨੂੰ, ਐਗਰੀਕਲਚਰ ਦੇ ਵਿੱਚ। ਅਤੇ ਜਿਹੜਾ ਇਹ ਆਪਦਾ ਆਲਣਾ ਹੁੰਦਾ, ਜਿਹਨੂੰ ਆਪਾਂ ਘਰ ਕਹਿ ਦਿੰਦੇ ਹਾਂ ਨਾ, ਪੰਛੀ ਦਾ ਘਰ, ਆਲਣਾ, ਉਹ ਕਿੱਥੇ ਬਣਾਉਂਦਾ, ਦਰੱਖਤਾਂ ਦੀਆਂ ਖੋੜਾਂ ਦੇ ਵਿੱਚ। ਖੋੜ ਹੁੰਦੀ ਹੈ ਜਿੱਥੇ ਦਰੱਖਤ ਦੇ ਵਿੱਚ ਕੀ ਹੋ ਜਾਂਦਾ, ਕੋਈ ਖੋੜ ਪੈ ਜਾਂਦੀ ਹੈ, ਕੋਈ ਜਿਵੇਂ ਮੰਨ ਲਓ ਆਪਾਂ ਕਹਿ ਦਿੰਦੇ ਹਾਂ ਵੀ ਉਹਦੇ ਵਿੱਚ ਕੀ ਹੋ ਗਿਆ, ਖੱਡਾ ਹੋ ਗਿਆ, ਉਹਨੂੰ ਖੋੜ ਕਹਿ ਦਿੰਦੇ ਆ। ਉੱਥੇ ਕੀ ਕਰਦਾ ਰਾਜੇ, ਇਹ ਆਪਣਾ ਘਰ ਬਣਾ ਲੈਂਦਾ, ਰਾਈਟ ਹੈ। ਇਹ ਸੀਗਾ ਤੁਹਾਡਾ ਪਹਿਲਾ ਪੰਛੀ ਨੀਲਕੰਠ। ਨੈਕਸਟ ਮੂਵ ਕਰਦੇ ਹਾਂ ਆਪਾਂ, ਅੱਗੇ ਆ ਗਿਆ ਭਾਈ ਤੁਹਾਡੀ ਟਟੀਰੀ। ਤਾਂ ਟਟੀਰੀ ਤੁਹਾਨੂੰ ਆਮ ਜ਼ਿਆਦਾਤਰ ਦੇਖਣ ਨੂੰ ਮਿਲੂਗੀ ਕਿਹਦੇ ਵਿੱਚ, ਜ਼ਮੀਨਾਂ ਦੇ ਵਿੱਚ। ਤਾਂ ਟਟੀਰੀ ਬਾਰੇ ਤੁਸੀਂ ਵੈਸੇ ਵੀ ਸੁਣਿਆ ਹੋਊਗਾ, ਦੇਖੀਆਂ ਵੀ ਹੋਣਗੀਆਂ, ਅਤੇ ਆਮ ਇਹ ਦੇਖੋ ਆਪਣੇ ਸ਼ਹਿਰਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਜਾਂਦੀਆਂ ਆਸਾਨੀ ਦੇ ਨਾਲ, ਠੀਕ ਹੈ। ਇਹਨੂੰ ਕਹਿ ਦਿੰਦੇ ਆ ਰੈੱਡ ਵੋਲਟਿਡ ਲੈਪਿੰਗ। ਤਾਂ ਟਟੀਰੀ ਦੇ ਵਿੱਚ ਕੀ ਹੁੰਦਾ ਰਾਜੇ, ਇਹਦਾ ਰੰਗ ਕੀ ਹੁੰਦਾ, ਕਹਿੰਦਾ ਉੱਪਰੋਂ ਥੋੜ੍ਹਾ ਜਿਹਾ ਸੁਨਹਿਰੀ ਭੂਰੇ ਰੰਗ ਦਾ ਹੁੰਦਾ, ਅਤੇ ਥੱਲਿਓਂ ਕੀ ਹੁੰਦੀ ਹੈ ਰਾਜੇ, ਸਫੇਦ ਕਲਰ ਦੀ ਹੁੰਦੀ ਹੈ, ਇਹ ਇਹਦੀ ਆਈਡੈਂਟੀ ਹੈ। ਤਾਂ ਕਹਿੰਦਾ ਪੰਛੀ ਦਾ, ਕਹਿੰਦਾ ਸਿਰ, ਛਾਤੀ ਅਤੇ ਗਰਦਨ ਕੀ ਹੁੰਦੀ ਹੈ, ਬਲੈਕ ਰੰਗ ਦੀ ਹੁੰਦੀ ਹੈ, ਅਤੇ ਇਹਦੀ ਖੁਰਾਕ ਵੀ ਕੀ ਹੁੰਦੀ ਹੈ ਰਾਜੇ, ਕੀੜੇ ਮਕੌੜੇ, ਘੋਗੇ ਹੋ ਗਏ, ਠੀਕ ਹੈ। ਤਾਂ ਇਹ ਹੁਣ ਆਲਣਾ ਕੋਈ ਨਹੀਂ ਬਣਾਉਂਦੀ ਹੈ, ਕੀ ਕਰਦੀ ਹੈ, ਜ਼ਮੀਨ ਦੇ ਵਿੱਚ ਜਿਵੇਂ ਖੇਤਾਂ ਦੀਆਂ ਵੱਟਾਂ ਹੁੰਦੀਆਂ, ਕਿਨਾਰੇ ਹੋ ਗਏ, ਉਹਦੇ 'ਤੇ ਕੀ ਕਰਦੀ ਹੈ ਇਹ, ਆਪਣਾ ਕੀ ਹੈ, ਐੱਗ ਵਗੈਰਾ ਦੇ ਦਿੰਦੀ ਹੈ। ਤਾਂ ਤੁਸੀਂ ਅਕਸਰ ਦੇਖਿਆ ਹੋਊਗਾ ਫੇਸਬੁੱਕ 'ਤੇ ਵੀ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ, ਜਾਂ ਤੁਸੀਂ ਵੈਸੇ ਵੀ ਦੇਖਿਆ ਹੋਊਗਾ ਕਿਸਾਨ ਕੀ ਕਰਦੇ ਆ, ਹਮੇਸ਼ਾ ਕੀ ਕਰਦੇ ਆ, ਇਹਨਾਂ ਵਾਸਤੇ ਥੋੜ੍ਹੀ ਜਗ੍ਹਾ ਕੀ ਕਰ ਦਿੰਦੇ ਆ, ਛੱਡ ਦਿੰਦੇ ਆ, ਤਾਂ ਜੋ ਕੀ ਕਰਦੀ ਹੈ ਇਹ ਆਪਣੇ ਬੱਚੇ ਵਗੈਰਾ ਪਾਲ ਸਕੇ, ਕਿਉਂਕਿ ਇਹ ਕੀ ਆ, ਇੱਕ ਕਿਸਾਨੀ ਮਿੱਤਰ ਹੈ, ਕਿਸਾਨੀ ਮਿੱਤਰ ਪੰਛੀ ਹੈ। ਓਕੇ ਜੀ, ਨੈਕਸਟ ਗੱਲ ਕਰਦੇ ਆ, ਹੁਣ 2 ਹੋ ਗਏ ਆਪਣੇ, ਨੈਕਸਟ 3rd ਵਨ ਆ ਗਿਆ ਆਪਣਾ ਗਾਏ ਬਗਲਾ। ਤਾਂ ਗਾਏ ਬਗਲਾ ਜਿਹਦਾ ਨਾਮ ਕੀ ਆ, ਕੈਟਲ ਐਗਰਟ। ਤਾਂ ਇਹ ਗਾਏ ਬਗਲਾ ਤੁਸੀਂ ਦੇਖਿਆ ਹੋਊਗਾ ਰਾਜੇ, ਜਦੋਂ ਆਪਾਂ ਜ਼ਮੀਨ ਵਾਹੁੰਦੇ ਹਾਂ, ਜੋਤਦੇ ਹਾਂ ਜ਼ਮੀਨ ਨੂੰ ਆਪਾਂ, ਠੀਕ ਹੈ, ਮੰਨ ਲਓ ਕੋਈ ਫਸਲ ਬੀਜਣੀ ਹੈ, ਉਸ ਤੋਂ ਪਹਿਲਾਂ ਆਪਾਂ ਜ਼ਮੀਨ ਨੂੰ ਕੀ ਕਰਦੇ ਹਾਂ, ਪੋਲੀ ਕਰਦੇ ਹਾਂ ਨਾ, ਕਲਟੀਵੇਟਰ ਕਰਕੇ ਕਲਟੀਵੇਸ਼ਨ ਕਰਦੇ ਹਾਂ ਆਪਾਂ। ਤਾਂ ਜਦੋਂ ਆਪਾਂ ਕਲਟੀਵੇਸ਼ਨ ਕਰਦੇ ਹਾਂ, ਤਾਂ ਸਭ ਤੋਂ ਮੋਸਟ ਤੁਹਾਨੂੰ ਦੇਖਣ ਨੂੰ ਮਿਲੂਗਾ ਬਗਲਾ। ਬਗਲਾ ਕੀ ਕਰਦਾ, ਬਿਲਕੁਲ ਨਾਲ ਨਾਲ ਘੁੰਮਦਾ ਟਰੈਕਟਰ ਦੇ, ਕਿਉਂਕਿ ਜਦੋਂ ਆਪਾਂ ਜ਼ਮੀਨ ਵਾਹੁੰਦੇ ਹਾਂ, ਥੱਲੋਂ ਜਿਹੜੇ ਇਨਸੈਕਟ ਨਿਕਲਦੇ ਆ ਉਹਨਾਂ ਨੂੰ ਕੀ ਕਰਦਾ, ਇਹ ਖਾ ਲੈਂਦਾ, ਠੀਕ ਹੈ। ਤਾਂ ਰਾਜੇ ਕੀ ਕਹਿੰਦਾ ਵੀ ਪੰਛੀ ਕਿਹੜੇ ਰੰਗ ਦਾ ਹੁੰਦਾ, ਸਫੇਦ ਕਲਰ ਦਾ ਹੁੰਦਾ, ਅਤੇ ਚੂੰਝੇ ਦੀ ਕੀ ਹੁੰਦੀ ਹੈ, ਪੀਲੇ ਰੰਗ ਦੀ। ਅਤੇ ਇਹ ਅਕਸਰ ਕਹਿੰਦਾ ਵਾਹੀ ਦੇ ਦੌਰਾਨ ਟਰੈਕਟਰ ਜਾਂ ਬਲਦਾਂ ਦੇ ਪਿੱਛੇ ਜ਼ਮੀਨ ਵਿੱਚੋਂ ਕੀੜਿਆਂ ਆਦਿ ਲੱਭ ਕੇ ਖਾਂਦਾ ਦੇਖਿਆ ਜਾ ਸਕਦਾ। ਤਾਂ ਮੈਂ ਮਤਲਬ ਕਿ ਪਲੱਸ ਟੂ ਤੱਕ, ਦੇਖੋ ਮੈਂ ਪਲੱਸ ਟੂ ਤੱਕ ਸਾਰੀ ਖੇਤੀਬਾੜੀ ਆਪ ਸੰਭਾਲੀ ਹੋਈ ਹੈ, ਇਸ ਤੋਂ ਬਾਅਦ ਚਲੋ ਮੇਰੀ ਐਜੂਕੇਸ਼ਨ ਚੰਡੀਗੜ੍ਹ ਦੀ, ਇਸ ਕਰਕੇ ਮੈਂ ਬਾਹਰ ਆ ਗਿਆ। ਤਾਂ ਮੈਂ ਮਤਲਬ ਕਿ ਮੈਨੂੰ ਤਾਂ ਇਹ ਚੀਜ਼ਾਂ ਦੇਖੀਆਂ ਹੋਈਆਂ ਪ੍ਰੈਕਟੀਕਲੀ, ਤਾਂ ਪਿੰਡਾਂ ਵਾਲੇ ਬੱਚਿਆਂ ਨੇ ਪ੍ਰੈਕਟੀਕਲੀ ਦੇਖੀਆਂ ਹੋਣਗੀਆਂ, ਤਾਂ ਜਿਨ੍ਹਾਂ ਨੇ ਨਹੀਂ ਦੇਖੀਆਂ ਤਾਂ ਉਹ ਇੱਕ ਤਰ੍ਹਾਂ ਦਿਮਾਗ 'ਚ ਬਿਠਾ ਲਿਓ ਗੱਲ ਨੂੰ, ਠੀਕ ਹੈ। ਜਿਵੇਂ ਜਿਵੇਂ ਮੈਂ ਬੋਲ ਰਿਹਾ, ਥੋੜ੍ਹਾ ਦਿਮਾਗ ਦੇ ਵਿੱਚ ਸੀਨ ਕ੍ਰੀਏਟ ਕਰ ਲਿਆ ਕਰੋ, ਠੀਕ ਹੈ। ਤਾਂ ਮਤਲਬ ਕਿ ਆਪਾਂ, ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਸੀਨ
ਤਾਂ ਬਗਲਾ ਕੀ ਕਰਦਾ ਰਾਜੇ, ਇਹ ਵੀ ਕੀ ਕਰਦਾ, ਜਿਹੜਾ ਆਪਣਾ ਆਲਣਾ ਹੁੰਦਾ ਕਿੱਥੇ ਬਣਾਉਂਦਾ, ਝੁੰਡਾਂ ਦੇ ਵਿੱਚ, ਦਰੱਖਤਾਂ ਦੇ ਉੱਪਰ ਬਣਾਉਂਦਾ, ਠੀਕ ਹੈ, ਤਾਂ ਵਾਈਟ ਕਲਰ ਦਾ ਹੁੰਦਾ, ਯਾਦ ਰੱਖਿਓ। ਨੈਕਸਟ ਗੱਲ ਕਰਦੇ ਹਾਂ ਫੋਰਥ ਵਨ, ਅੱਗੇ ਆ ਗਿਆ ਸਪੋਟਿਡ ਆਊਲ, ਠੀਕ ਹੈ। ਸਪੋਟਿਡ ਆਊਲ ਕਿਹੜਾ ਹੁੰਦਾ, ਜਿਹੜਾ ਛੋਟਾ ਉੱਲੂ ਕਹਿ ਦਿੰਦੇ ਹਾਂ, ਜਿਹਨੂੰ ਪੰਜਾਬੀ ਦੇ ਵਿੱਚ ਚੁਗਲ ਵੀ ਕਹਿ ਦਿੰਦੇ ਆ। ਚੁਗਲ ਬੇਸਿਕਲੀ ਉੱਲੂ ਦੀ ਕਿਸਮ ਹੁੰਦੀ ਹੈ, ਉਹ ਵੈਸੇ ਹੁੰਦਾ ਵੱਖਰੀ ਚੀਜ਼ ਹੈ, ਠੀਕ ਹੈ। ਤਾਂ ਛੋਟਾ ਉੱਲੂ ਜਾਂ ਉਹਨੂੰ ਚੁਗਲ ਕਹਿ ਦਿੰਦੇ ਆ। ਕਹਿੰਦਾ ਇਹ ਪੰਛੀ ਦਾ ਰੰਗ ਕੀ ਹੁੰਦਾ ਰਾਜੇ, ਸਲੇਟੀ ਭੂਰਾ ਰੰਗ, ਸਲੇਟੀ ਭੂਰਾ ਰੰਗ ਹੁੰਦਾ ਰਾਜੇ। ਅਤੇ ਇਸ ਦੇ ਉੱਤੇ ਕੀ ਹੁੰਦਾ, ਚਿੱਟੇ ਰੰਗ ਦੇ ਧੱਬੇ ਹੁੰਦੇ ਆ। ਤਾਂ ਅੱਖਾਂ ਕਿਹੜੀਆਂ ਹੁੰਦੀਆਂ, ਪੀਲੇ ਰੰਗ ਦੀਆਂ ਹੁੰਦੀਆਂ। ਤਾਂ ਇਹ ਵੀ ਕੀ ਕਰਦਾ ਰਾਜੇ, ਕੀੜੇ ਮਕੌੜੇ ਖਾਂਦਾ ਅਤੇ ਨਾਲ ਹੀ ਇਹ ਚੂਹੇ ਵੀ ਖਾ ਲੈਂਦਾ, ਠੀਕ ਹੈ। ਤਾਂ ਇਹ ਵੀ ਜਿੱਥੇ ਉਜਾੜ ਹੁੰਦਾ, ਬੀਆਬਾਨ ਹੁੰਦਾ, ਜਿੱਥੇ ਦਰਖਤ ਜ਼ਿਆਦਾ ਹੁੰਦੇ, ਉੱਥੇ ਕੀ ਕਰਦਾ, ਆਪਣਾ ਆਲਣਾ ਬਣਾ ਲੈਂਦਾ। ਤਾਂ ਇਹਨੂੰ ਵੀ ਜ਼ਰੂਰ ਪੜ੍ਹ ਲਿਓ ਇੱਕ ਵਾਰੀ। ਨੈਕਸਟ ਗੱਲ ਕਰਦੇ ਆਪਾਂ, ਜਿਹੜੇ ਮੈਂ ਹੁਣ ਕਰਵਾ ਰਿਹਾ ਰਾਜੇ ਬਿਲਕੁਲ ਸਿੰਪਲ ਨੇ, ਇਹ 8ਵੀਂ 7ਵੀਂ ਲੈਵਲ ਦੇ ਨੇ। ਪਰ ਦੇਖੋ ਹੁਣ ਜਿਹੜੇ ਆਪਣਾ ਪਟਵਾਰੀ ਦਾ ਇਗਜ਼ਾਮ ਹੋਊਗਾ, ਉੱਥੇ ਕੰਪੀਟੀਸ਼ਨ ਬੜਾ ਹਾਰਡ ਹੋਊਗਾ, ਉੱਥੇ 7ਵੀਂ 8ਵੀਂ ਵਾਲਾ ਤਾਂ ਆਊਗਾ ਹੀ ਆਊਗਾ, ਨਾਲ ਆਪਾਂ ਨੂੰ ਹਾਈ ਲੈਵਲ ਦਾ ਵੀ ਕਰਨਾ ਪਊਗਾ। ਤਾਂ ਐਂਡ ਦੇ ਵਿੱਚ ਮੈਂ ਤੁਹਾਨੂੰ ਹਾਈ ਲੈਵਲ ਦਾ ਵੀ ਕਰਵਾਊਂਗਾ, ਪਹਿਲਾਂ ਮੈਂ ਬੇਸਿਕ ਕਰਵਾ ਰਿਹਾ। ਅੱਗੇ ਆ ਗਿਆ ਰਾਜੇ ਤੁਹਾਡਾ ਚੱਕੀ ਰਾਹਾ, ਚੱਕੀ ਰਾਹਾ ਪਿੰਡਾਂ ਵਾਲੇ ਸਾਰਿਆਂ ਨੇ ਦੇਖਿਆ ਹੋਊਗਾ ਰਾਜੇ, ਦੇਖੋ ਥੋੜ੍ਹਾ ਜਿਹਾ ਭੂਰਾ ਬਰਾਊਨ ਕਲਰ ਦਾ ਹੁੰਦਾ, ਅਤੇ ਇਹ ਅੱਜ ਕੱਲ੍ਹ ਆਪਾਂ ਨੂੰ ਘੱਟ ਵੇਖਣ ਨੂੰ ਮਿਲਦਾ। ਤਾਂ ਇਹਨੂੰ ਕਹਿ ਦਿੰਦੇ ਆ ਹੋਪੋ, ਠੀਕ ਹੈ, ਹੋਪੇ। ਤਾਂ ਜਿਵੇਂ ਮੰਨ ਲਓ ਕਿ ਪ੍ਰੋਨਾਊਂਸੀਏਸ਼ਨ ਤੁਸੀਂ ਕਰ ਲਿਓ, ਜਿਵੇਂ ਵੀ ਕਰਨਾ ਇਹਨੂੰ ਯਾਦ ਰੱਖ ਲਿਓ। ਹੁਣ ਕਹਿੰਦਾ ਵੀ ਇਹਦੇ ਜਿਹੜੇ ਖੰਭ ਹੁੰਦੇ ਆ ਰਾਜੇ, ਪੂਛ ਹੁੰਦੀ ਆ ਜਾਂ ਸਰੀਰ ਹੁੰਦਾ, ਉਹਦੇ ਪਾਸੇ ਕੀ ਹੁੰਦਾ, ਕਹਿੰਦਾ ਸਫੇਦ ਅਤੇ ਕਾਲੇ ਰੰਗ ਦੀਆਂ ਧਾਰੀਆਂ ਹੁੰਦੀਆਂ। ਤਾਂ ਦੇਖੋ ਤੁਹਾਨੂੰ ਧਾਰੀਆਂ ਦੇਖਣ ਨੂੰ ਮਿਲ ਗਈਆਂ ਹੋਣਗੀਆਂ। ਇਸ ਤੋਂ ਇਲਾਵਾ ਇਹਦੇ ਸਿਰ ਦੇ ਉੱਪਰ ਕੀ ਹੁੰਦੀ ਹੈ ਰਾਜੇ, ਕਲਗੀ ਹੁੰਦੀ ਹੈ। ਇਹਦੇ ਸਿਰ ਦੇ ਉੱਪਰ ਕੀ ਬਣੀ ਹੁੰਦੀ ਹੈ, ਇੱਕ ਕਲਗੀ ਬਣੀ ਹੁੰਦੀ ਹੈ, ਇਹਦੀ ਪਛਾਣ ਹੈ। ਤਾਂ ਇਹਦੀ ਜਿਹੜੀ ਚੁੰਝ ਹੁੰਦੀ ਹੈ ਰਾਜੇ, ਬਹੁਤ ਤਿੱਖੀ ਹੁੰਦੀ ਹੈ, ਲੰਬੀ ਅਤੇ ਤਿੱਖੀ ਚੁੰਝ ਹੁੰਦੀ ਹੈ, ਥੋੜ੍ਹੀ ਜਿਹੀ ਕੀ ਹੁੰਦੀ ਹੈ, ਡਿੰਗੀ ਹੁੰਦੀ ਹੈ, ਸ਼ੇਪ ਦੇ ਵਿੱਚ ਹੁੰਦੀ ਹੈ, ਕਰਬ ਦੇ ਵਿੱਚ ਹੁੰਦੀ ਹੈ। ਤਾਂ ਇਹ ਵੀ ਕੀ ਕਰਦਾ ਰਾਜੇ, ਇਹ ਆਪਣਾ ਆਲਣਾ ਕਿੱਥੇ ਬਣਾਉਂਦਾ, ਦਰੱਖਤਾਂ ਦੀਆਂ ਖੋੜਾਂ ਦੇ ਵਿੱਚ ਬਣਾਉਂਦਾ। ਤਾਂ ਇਹਦੀ ਵੀ ਖੁਰਾਕ ਕੀ ਹੈ ਰਾਜੇ, ਕੀੜੇ ਮਕੌੜੇ, ਇਨਸੈਕਟ ਜਿਹੜੇ ਹੈਗੇ ਆ ਸਾਰੇ, ਇਹ ਕੀ ਕਰਦਾ, ਖਾਂਦਾ, ਇਹਦੇ ਮੇਨ ਫੂਡ ਹੈ ਇਹਦਾ, ਠੀਕ ਹੈ। ਤਾਂ ਇਨਸੈਕਟ ਕੀ ਹੋ ਗਿਆ ਰਾਜੇ, ਇਹਦਾ ਮੇਨ ਫੂਡ ਹੋ ਗਿਆ। ਓਕੇ ਜੀ, ਇਹ ਸਾਰੇ ਕੀ ਨੇ, ਕਿਸਾਨੀ ਮਿੱਤਰ ਨੇ। ਤਾਂ ਇਹ ਆਪਾਂ ਪੜ੍ਹ ਲਏ ਆ। ਹੁਣ ਕੀ ਆ ਵੀ ਪੇਪਰ ਦੇ ਵਿੱਚ ਜ਼ਿਆਦਾਤਰ ਤੁਹਾਨੂੰ ਪੁੱਛਿਆ ਜਾਊਗਾ ਹਾਰਮਫੁੱਲ ਵਾਲੇ, ਕਿਉਂਕਿ ਨੁਕਸਾਨ ਵਾਲੇ। ਹੁਣ ਪਿੱਛੇ ਜੇ ਤੁਸੀਂ ਦੇਖਿਆ ਹੋਊਗਾ ਰਾਜਸਥਾਨ ਦੇ ਵਿੱਚ, MP ਦੇ ਵਿੱਚ, ਆਂਧਰਾ ਪ੍ਰਦੇਸ਼ ਦੇ ਵਿੱਚ ਇੱਕ ਵੇਖਣ ਨੂੰ ਮਿਲਿਆ ਟਿੱਡੀ ਦਲ। ਉਹ ਟਿੱਡੀ ਦਲ ਬਾਰੇ ਵੀ ਪੜ੍ਹਾਂਗੇ ਆਪਾਂ ਐਂਡ ਦੇ ਵਿੱਚ। ਉਹਨੇ ਬਹੁਤ ਨੁਕਸਾਨ ਪਹੁੰਚਾਇਆ, ਠੀਕ ਹੈ। ਪੰਜਾਬ ਦੇ ਵਿੱਚ ਵੀ ਥੋੜ੍ਹਾ ਬਹੁਤਾ ਦੇਖਣ ਨੂੰ ਮਿਲਿਆ, ਪਰ ਜ਼ਿਆਦਾਤਰ ਰਾਜਸਥਾਨ ਦੇ ਵਿੱਚ ਦੇਖਣ ਨੂੰ ਮਿਲਿਆ। ਉਹਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ ਅੱਗੇ ਜਾ ਕੇ ਵੀਡੀਓ ਦੇ ਵਿੱਚ। ਹੁਣ ਪੜ੍ਹਦੇ ਆਪਾਂ ਵੀ ਹਾਨੀਕਾਰਕ ਜੀਵ ਕਿਹੜੇ ਹੁੰਦੇ ਆ। ਹੁਣ ਹਾਨੀਕਾਰਕ ਨਾਮ ਤੋਂ ਹੀ ਕਲੀਅਰ ਆ, ਜਿਹੜੇ ਹਾਰਮਫੁੱਲ ਹੋਣਗੇ ਕਾਹਦੇ ਵਾਸਤੇ, ਆਪਣੀਆਂ ਫਸਲਾਂ ਵਾਸਤੇ, ਕਿਸਾਨਾਂ ਵਾਸਤੇ, ਜਿਹੜੇ ਕੀ ਕਰਨਗੇ ਕਿਸੇ ਨਾ ਕਿਸੇ ਢੰਗ ਨਾਲ ਆਪਾਂ ਨੂੰ ਕੀ ਕਰਨਗੇ, ਨੁਕਸਾਨ ਪਹੁੰਚਾਉਣਗੇ। ਤਾਂ ਅਗਰ ਨੁਕਸਾਨ ਦੀ ਜਦੋਂ ਵੀ ਆਪਾਂ ਗੱਲ ਕਰਾਂਗੇ, ਸਭ ਤੋਂ ਵੱਧ ਨੁਕਸਾਨ ਕਿਸਾਨ ਨੂੰ ਕੌਣ ਪਹੁੰਚਾਉਂਦਾ, ਚੂਹੇ ਪਹੁੰਚਾਉਂਦੇ ਆ। ਚੂਹੇ ਕੀ ਕਰਦੇ ਰਾਜੇ, ਜਦੋਂ ਫਸਲ ਆਪਾਂ ਬੀਜਦੇ ਹਾਂ ਜਾਂ ਜਦੋਂ ਫਸਲ ਪੱਕਦੀ ਆ, ਉਦੋਂ ਸਭ ਤੋਂ ਵੱਧ ਨੁਕਸਾਨ ਚੂਹੇ ਪਹੁੰਚਾਉਂਦੇ ਆ, ਠੀਕ ਹੈ। ਜਿਵੇਂ ਹੁਣ ਕਣਕ ਹੋ ਗਈ, ਝੋਨਾ ਹੋ ਗਿਆ, ਇਹ ਉਹਦੇ ਵਿੱਚ ਬਹੁਤ ਨੁਕਸਾਨ ਪਹੁੰਚਾਉਂਦੇ ਆ। ਇਹ ਕੀ ਕਰਦੇ ਆ, ਆਪਣੀ ਖੁੱਡਾਂ ਦੇ ਵਿੱਚ ਸਟੋਰ ਕਰ ਲੈਂਦੇ ਆ ਬਹੁਤ ਸਾਰਾ ਅਨਾਜ। ਹੁਣ ਗੱਲ ਕਰਦੇ ਆ, ਕਹਿੰਦੇ ਜਿਹੜੇ ਚੂਹੇ ਹੈਗੇ ਰਾਜੇ, ਫਸਲਾਂ ਦਾ ਭਾਰੀ ਨੁਕਸਾਨ ਕਰਦੇ ਆ। ਇਹ ਕੀ ਕਰਦੇ ਆ, ਉੱਗਣ ਵੇਲੇ ਅਤੇ ਪੱਕਣ ਵੇਲੇ ਕੀ ਕਰਦੇ ਨੇ, ਬਹੁਤ ਜ਼ਿਆਦਾ ਨੁਕਸਾਨ ਕਰਦੇ ਨੇ। ਤਾਂ ਜੇ ਆਪਾਂ ਮੰਨ ਕੇ ਚੱਲੀਏ, ਕਹਿੰਦਾ 2.9 ਤੋਂ ਲੈ ਕੇ 4.5, 4.5% ਕੀ ਕਰਦੇ, ਆਪਣਾ ਨੁਕਸਾਨ ਕਰਦੇ ਆ, ਕੌਣ, ਚੂਹੇ। ਇਸ ਤੋਂ ਇਲਾਵਾ ਕਹਿੰਦਾ ਪੱਕਣ ਵੇਲੇ ਜਿਵੇਂ ਮੱਕੀ ਹੋ ਗਈ, ਉਹਦੇ ਵਿੱਚ ਘੱਟੋ ਘੱਟ 10% ਤੋਂ ਲੈ ਕੇ 7% ਤੱਕ ਕੀ ਕਰਦੇ ਆ, ਨੁਕਸਾਨ ਕਰਦੇ ਆ। ਚਲੋ ਇਹ ਫਿਗਰ ਯਾਦ ਰੱਖਣ ਦੀ ਜ਼ਰੂਰਤ ਨਹੀਂ ਹੈਗੀ, ਜਸਟ ਤੁਹਾਨੂੰ ਦੱਸ ਰਿਹਾ ਵੀ ਕਿੰਨਾ ਨੁਕਸਾਨ ਕਰ ਸਕਦੇ ਆ ਇਹ। ਹੁਣ ਇਹ ਕੀ ਕਰਦੇ ਆ, ਇਕੱਲਾ ਇਹ ਕਣਕ ਨੂੰ ਨਹੀਂ ਨੁਕਸਾਨ ਪਹੁੰਚਾਉਂਦੇ, ਮੱਕੀ ਨੂੰ ਨਹੀਂ ਪਹੁੰਚਾਉਂਦੇ, ਇਸ ਤੋਂ ਇਲਾਵਾ ਜਿਵੇਂ ਮੰਨ ਲਓ ਸ਼ੂਗਰ ਕੇਨ ਹੋ ਗਿਆ, ਠੀਕ ਹੈ, ਤਾਂ ਉਹਦੇ ਵਿੱਚ ਵੀ ਬਹੁਤ ਵੱਡਾ ਨੁਕਸਾਨ ਪਹੁੰਚਾਉਂਦੇ ਆ, ਕੌਣ, ਚੂਹੇ। ਓਕੇ ਜੀ, ਤਾਂ ਇਹਨਾਂ ਦੀ ਰੋਕਥਾਮ ਬਾਰੇ ਜਾਣਕਾਰੀ ਆਪਾਂ ਅੱਗੇ ਸਾਂਝੀ ਕਰਦੇ ਹਾਂ ਵੀ ਆਪਾਂ ਇਹਨਾਂ ਤੋਂ ਕਿਵੇਂ ਬਚ ਸਕਦੇ ਹਾਂ। ਨੈਕਸਟ ਮੂਵ ਕਰਦੇ ਆਪਾਂ ਸਲਾਈਡ 'ਤੇ। ਤਾਂ ਇਹ ਪੜ੍ਹ ਲਿਓ ਰਾਜੇ ਸਾਰਾ, ਇਹ ਵੀ ਤੁਹਾਨੂੰ ਮੈਂ ਜੋ ਬੋਲਿਆ ਹੁਣੇ ਉਹ ਸਾਰਾ ਕੰਟੈਂਟ ਮੈਂ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ, ਤੁਸੀਂ ਇਹਨੂੰ ਜ਼ਰੂਰ ਪੜ੍ਹ ਲੈਣਾ ਇੱਕ ਵਾਰੀ। ਅੱਗੇ ਗੱਲ ਕਰਦੇ ਹਾਂ ਚੂਹਿਆਂ ਦੀਆਂ ਕਿਸਮਾਂ। ਹੁਣ ਚੂਹਿਆਂ ਦੀ ਕਿਸਮਾਂ ਅਗਰ ਮੈਂ ਪੰਜਾਬੀ 'ਚ ਬੋਲੂੰਗਾ, ਤੁਸੀਂ ਹੱਸਣ ਲੱਗ ਜਾਣਾ, ਕਿਉਂਕਿ ਇਹਦੇ ਵਿੱਚ ਬਿਲਕੁਲ ਠੇਠ ਪੰਜਾਬੀ ਲਿਖੀ ਹੋਈ ਆ, ਬਠਿੰਡੇ ਵਾਲੀ, ਜਿਹੜੀ ਆਪਾਂ ਬੋਲਦੇ ਹਾਂ ਘਰਾਂ ਦੇ ਵਿੱਚ। ਅਤੇ ਇਸ ਕਰਕੇ ਮੇਰੀ ਤੁਹਾਨੂੰ ਰਿਕੁਐਸਟ ਹੈ ਵੀ ਤੁਸੀਂ ਜ਼ਰੂਰ ਇਹਨੂੰ ਇੰਗਲਿਸ਼ ਦੇ ਵਿੱਚ ਜ਼ਰੂਰ ਪੜ੍ਹਨਾ, ਚਾਹੇ ਤੁਸੀਂ ਪੰਜਾਬੀ ਦੇ ਵਿੱਚ ਹੀ ਪੇਪਰ ਦੇਣਾ ਜਾਂ ਇੰਗਲਿਸ਼ ਦੇ ਵਿੱਚ ਪੇਪਰ ਦੇਣਾ, ਪਰ ਇਹਨੂੰ ਪੜ੍ਹਨਾ ਜ਼ਰੂਰ ਆ ਦੋਨੇ ਕੰਟੈਂਟ ਦੇ ਵਿੱਚ ਅੱਜ ਦੀ ਵੀਡੀਓ ਨੂੰ। ਕਹਿੰਦਾ ਖੇਤ ਦੇ ਵਿੱਚ, ਕਹਿੰਦਾ ਪੰਜਾਬ ਦੇ ਵਿੱਚ ਅਗਰ ਮੰਨ ਕੇ ਚੱਲੀਏ ਤਾਂ 8 ਕਿਸਮਾਂ ਦੇ ਚੂਹੇ ਪਾਏ ਜਾਂਦੇ ਆ, ਠੀਕ ਹੈ, ਚੂਹੇ ਅਤੇ ਚੂਹੀਆਂ, ਠੀਕ ਹੈ, ਉਹਨਾਂ ਦੀਆਂ ਘਰ ਵਾਲੀਆਂ। ਅਤੇ ਇਹਦੇ ਵਿੱਚ ਸਭ ਤੋਂ ਜਿਹੜਾ ਪਹਿਲਾਂ ਹੁੰਦਾ ਰਾਜੇ, ਉਹਨੂੰ ਕਹਿ ਦਿੰਦੇ ਆ ਅੰਨਾ ਚੂਹਾ। ਹੁਣ ਤੁਸੀਂ ਹੱਸਣ ਲੱਗ ਜਾਣਾ, ਸਰ ਵੀ ਇਹ ਕਿਹੜੀ ਕਿਸਮ ਹੋ ਗਈ ਅੰਨਾ ਚੂਹਾ। ਤਾਂ ਰਾਜੇ ਇਹਨੂੰ ਕਹਿ ਦਿੰਦੇ ਆ ਇੰਡੀਅਨ ਮੋਲ ਰੈਟ ਕਹਿ ਦਿੰਦੇ ਆ। ਕਿਹਨੂੰ, ਅੰਨੇ
ਸੈਕਿੰਡ ਹੋ ਗਿਆ ਤੁਹਾਡਾ ਨਰਮ ਚਮੜੀ ਵਾਲਾ ਚੂਹਾ ਹੋ ਗਿਆ, ਇਹਨੂੰ ਕਹਿ ਦਿੰਦੇ ਆ ਸੌਫਟ ਫਰਡ ਫੀਲਡ ਰੈਟ। ਜਾਂ ਫਿਰ ਅੱਗੇ ਆਪਾਂ ਗੱਲ ਕਰੀਏ ਝਾੜੀਆਂ ਦਾ ਚੂਹਾ, ਠੀਕ ਹੈ। ਫਿਰ ਆਪਾਂ ਗੱਲ ਕਰੀਏ ਭੂਰਾ ਚੂਹਾ, ਘਰਾਂ ਦੀ ਚੂਹੀ, ਖੇਤਾਂ ਦੀ ਚੂਹੀ, ਠੀਕ ਹੈ। ਇਹ ਜਿਵੇਂ ਮੰਨ ਲਓ ਕਿ ਨਾ ਕੈਟਾਗਰੀ ਵੰਡਤੀ, ਇਹ ਪਿੰਡਾਂ ਦੇ ਵਿੱਚ ਆਮ ਹੀ ਨਾਮ ਦਿੱਤੇ ਜਾਂਦੇ ਆ, ਭਈਆ ਘਰਾਂ 'ਚ ਪਾਇਆ ਜਾਣ ਵਾਲਾ ਚੂਹਾ ਆ, ਖੇਤਾਂ 'ਚ ਜ਼ਿਆਦਾ ਪਾਇਆ ਜਾਂਦਾ, ਠੀਕ ਹੈ। ਉੱਥੋਂ ਮਤਲਬ ਕਿ ਆਈਡੈਂਟੀਫਾਈ ਹੋ ਜਾਂਦਾ ਵੀ ਕਿਹੜੇ ਕਿਹੜੇ ਚੂਹਿਆਂ ਦੀ ਕਿਸਮਾਂ ਹੈ। ਜਾਂ ਫਿਰ ਕਹਿੰਦਾ ਭੂਰੀ ਚੂਹੀ ਵਿਸ਼ੇਸ਼ ਤੌਰ 'ਤੇ ਕਹਿੰਦਾ ਕੀ ਹੈ ਕਿਸਮਾਂ ਨੇ ਕਿਹਦੀਆਂ ਚੂਹਿਆਂ ਦੀਆਂ, ਤਾਂ ਇੰਗਲਿਸ਼ ਦੇ ਵਿੱਚ ਪੜ੍ਹ ਲਓਗੇ ਤੁਹਾਨੂੰ ਥੋੜ੍ਹਾ ਜਿਹਾ ਐਂ ਲੱਗੂਗਾ ਵੀ ਬਹੁਤ ਸਟੈਂਡਰਡ ਦਾ ਪੜ੍ਹ ਰਹੇ ਹਾਂ ਆਪਾਂ, ਹੈ ਨਾ, ਵੀ ਨਾਮ ਯਾਦ ਰੱਖਣੇ ਤੁਹਾਨੂੰ ਸੌਖੇ ਹੋ ਜਾਣਗੇ, ਠੀਕ ਹੈ। ਇਹਨੂੰ ਹਾਊਸ ਮਾਊਸ ਵੀ ਕਹਿ ਦਿੰਦੇ ਆ, ਜਾਂ ਉਹਨੂੰ ਫੀਲਡ ਮਾਊਸ ਵੀ ਕਹਿ ਦਿੰਦੇ ਆ, ਠੀਕ ਹੈ, ਤਾਂ ਬਰਾਊਨ ਸਪਾਈਨੀ ਮਾਊਸ ਵੀ ਕਹਿ ਦਿੰਦੇ ਆ। ਇਹ ਸਾਰੇ ਨਾਮ ਤੁਸੀਂ ਯਾਦ ਰੱਖ ਲੈਣੇ ਆ। ਹੁਣ ਇਹਨਾਂ ਦੇ ਵਿੱਚੋਂ ਸਭ ਤੋਂ ਨੁਕਸਾਨ ਜਿਹੜੇ ਪਹੁੰਚਾਉਂਦੇ ਰਾਜ, ਉਹ ਹੈਗਾ ਅੰਨਾ ਚੂਹਾ ਅਤੇ ਨਰਮ ਚਮੜੀ ਵਾਲਾ ਚੂਹਾ। ਇਹ ਕੀ ਕਰਦੇ ਆ, ਸਭ ਤੋਂ ਵੱਧ ਕਣਕ ਹੋ ਗਿਆ, ਝੋਨਾ ਹੋ ਗਿਆ, ਗੰਨੇ ਦੀ ਫਸਲ ਹੋ ਗਈ, ਇਹਦੇ ਵਿੱਚ ਸਭ ਤੋਂ ਵੱਧ ਨੁਕਸਾਨ ਕਰਦੇ ਆ, ਓਕੇ ਜੀ। ਤਾਂ ਜੇ ਆਪਾਂ ਗੱਲ ਕਰੀਏ ਝਾੜੀਆਂ ਦਾ ਚੂਹਾ ਹੋ ਗਿਆ ਜਾਂ ਬਰਾਊਨ ਚੂਹਾ ਹੋ ਗਿਆ, ਇਹ ਕਿੱਥੇ ਪਾਏ ਜਾਂਦੇ ਆ, ਇਹ ਰੇਤਲੇ ਇਲਾਕੇ 'ਚ ਪਾਏ ਜਾਂਦੇ ਆ, ਠੀਕ ਹੈ। ਝਾੜੀਆਂ ਹੁਣ ਰੇਤਲੇ ਇਲਾਕੇ ਦੇ ਵਿੱਚ ਸਭ ਤੋਂ ਵੱਧ ਹੁੰਦੀਆਂ, ਜਿਵੇਂ ਸਾਡਾ ਏਰੀਆ ਹੋ ਗਿਆ, ਫਾਜ਼ਿਲਕਾ ਹੋ ਗਿਆ, ਅੰਬੋਹਰ ਹੋ ਗਿਆ, ਇਹ ਗੰਗਾਨਗਰ ਦੇ ਨਾਲ ਲੱਗਦੇ ਇਲਾਕੇ ਨੇ। ਉੱਥੇ ਕੀ ਆ, ਜਿਹੜਾ ਵਾਤਾਵਰਨ ਥੋੜ੍ਹਾ ਜਿਹਾ ਖੁਸ਼ਕ ਆ, ਉੱਥੇ ਝਾੜੀਆਂ ਆਮ ਉੱਗੀਆਂ ਹੁੰਦੀਆਂ, ਤਾਂ ਜ਼ਿਆਦਾਤਰ ਝਾੜੀਆਂ ਦੇ ਵਿੱਚ ਪਾਏ ਜਾਂਦੇ ਆ, ਠੀਕ ਹੈ। ਤਾਂ ਜੇ ਆਪਾਂ ਗੱਲ ਕਰੀਏ ਨਰਮ ਚਮੜੀ ਵਾਲਾ ਚੂਹਾ ਹੋ ਗਿਆ, ਇਹ ਕਿੱਥੇ ਪਾਇਆ ਜਾਂਦਾ, ਇਹ ਪਾਇਆ ਜਾਂਦਾ ਭਾਈ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਜਿੱਥੇ ਕੀ ਹੁੰਦੇ ਨੇ ਕੰਡੀ ਇਲਾਕੇ ਹੁੰਦੇ ਨੇ ਆਪਣੇ, ਓਕੇ। ਤਾਂ ਹੀ ਉਹਦੀ ਕੀ ਹੁੰਦੀ ਆ, ਸੌਫਟ ਹੁੰਦੀ ਆ, ਕੀ, ਚਮੜੀ। ਤਾਂ ਇਹ ਜਸਟ ਮਤਲਬ ਕਿ ਤੁਹਾਨੂੰ ਸਮਝਾਉਣ ਵਾਸਤੇ ਆ, ਪੇਪਰ ਦੇ ਵਿੱਚ ਸ਼ਾਇਦ ਨਹੀਂ ਪੁੱਛਿਆ ਜਾਊਗਾ ਵੀ ਘਰ ਦਾ ਚੂਹਾ ਕਿਹੜਾ ਅਤੇ ਖੇਤ ਦੀ ਚੂਹਾ ਕਿਹੜਾ, ਜਸਟ ਤੁਸੀਂ ਬਸ ਇਹਨੂੰ ਇੱਕ ਇੰਟਰੋਡਕਸ਼ਨ, ਇੱਕ ਭੂਮਿਕਾ ਬਣਾਉਣ ਵਾਸਤੇ ਤੁਹਾਨੂੰ ਮੈਂ ਸਮਝਾਇਆ। ਬਸ ਤੁਸੀਂ ਯਾਦ ਕੀ ਰੱਖਣਾ ਵੀ ਜਿਹੜਾ ਚੂਹਾ ਹੈ ਉਹ ਸਭ ਤੋਂ ਵੱਧ ਨੁਕਸਾਨ ਪਹੁੰਚਾਉਂਦਾ, ਕਿਹਨੂੰ, ਫਸਲਾਂ ਨੂੰ। ਨੈਕਸਟ ਗੱਲ ਕਰਦੇ ਹਾਂ, ਚਲੋ ਵੀ ਇਹ ਤਾਂ ਸੀਗੇ ਆਪਣੇ ਜਾਨਵਰ ਹੋ ਗਏ ਜਿਹੜੇ ਹੋ ਗਏ, ਠੀਕ ਹੈ, ਪੰਛੀ ਹੋ ਗਏ। ਹੁਣ ਨੈਕਸਟ ਦੇਖਦੇ ਹਾਂ ਹੋਰ ਕਿਹੜੇ ਕਿਹੜੇ ਹਾਨੀਕਾਰਕ ਪੰਛੀ ਨੇ। ਤਾਂ ਕਹਿੰਦਾ ਵੀ ਪੰਜਾਬ ਦੇ ਵਿੱਚ ਘੱਟੋ ਘੱਟ ਕਹਿੰਦਾ 300 ਕਿਸਮ ਦੇ ਪੰਛੀਆਂ ਵਿੱਚੋਂ ਕਹਿੰਦਾ ਕੁਝ ਕੀ ਹੈਗੇ ਜਿਹੜੇ ਕਿ ਫਸਲਾਂ ਦੇ ਵਿੱਚ ਕੀ ਕਰਦੇ ਨੇ, ਨੁਕਸਾਨ ਕਰਦੇ ਨੇ। ਉਹ ਗੋਡਾਮਾਂ ਦੇ ਵਿੱਚ ਵੀ ਨੁਕਸਾਨ ਕਰ ਸਕਦੇ ਨੇ, ਸ਼ੈਲਰਾਂ ਦੇ ਵਿੱਚ ਵੀ ਕਰ ਦਿੰਦੇ ਨੇ, ਮੰਡੀਆਂ ਵਿੱਚ ਵੀ ਕੀ ਕਰਦੇ ਨੇ, ਦਾਣਿਆਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਉਹਨਾਂ ਵਿੱਚ ਆ ਗਿਆ ਭਾਈ ਤੁਹਾਡਾ ਮਿੱਠੂ ਰਾਮ, ਜਿਹਨੂੰ ਆਪਾਂ ਕਹਿ ਦਿੰਦੇ ਤੋਤਾ। ਤੋਤਾ ਸਭ ਤੋਂ ਵੱਧ ਨੁਕਸਾਨ ਪਹੁੰਚਾਉਂਦਾ, ਤੋਤਾ ਇੱਕੋ ਇੱਕ ਇਹੋ ਜਿਹਾ ਪੰਛੀ ਆ ਜਿਹੜਾ ਕੋਈ ਵੀ ਆਪਾਂ ਨੂੰ ਫਾਇਦਾ ਨਹੀਂ ਪਹੁੰਚਾਉਂਦਾ ਗਾ। ਹੁਣ ਮੰਨ ਲਓ ਤੁਸੀਂ ਖੇਤੀ ਕਰ ਰਹੇ ਹੋ, ਮੰਨ ਲਓ ਤੁਸੀਂ ਕੋਈ ਬਾਗ ਲਾਇਆ ਹੋਇਆ, ਬੇਰੀਆਂ ਦਾ ਬਾਗ ਲਾਇਆ, ਕੋਈ ਤੁਸੀਂ ਅਮਰੂਦਾਂ ਦਾ ਬਾਗ ਲਾ ਲਿਆ, ਤੁਸੀਂ ਕੋਈ ਮੱਕੀ ਹੋ ਗਈ, ਬਾਜਰਾ ਬੀਜ ਲਿਆ, ਸਭ ਤੋਂ ਵੱਧ ਨੁਕਸਾਨ ਕੌਣ ਕਰਦਾ? ਤੋਤਾ ਕਰਦਾ। ਤੋਤਾ ਕੀ ਕਰਦਾ, ਫਲ ਨੂੰ ਟੁੱਕ ਕੇ ਦੇਖਦਾ ਵੀ ਜੇ ਮਿੱਠਾ ਹੋਇਆ ਤਾਂ ਖਾਊਗਾ, ਅਦਰਵਾਈਜ਼ ਖਾਂਦਾ ਹੀ ਨਹੀਂ ਗਾ, ਹੈ ਨਾ, ਸ਼ੌਕੀਨ ਆ ਥੋੜ੍ਹਾ ਜਿਹਾ। ਜਾਂ ਕੋਈ ਆਪਾਂ ਕੋਈ ਚਿੱਲੀ ਲਗਾ ਲਈ, ਹੈ ਨਾ, ਹਰੀ ਮਿਰਚ ਲਗਾ ਲਈ, ਉੱਥੇ ਵੀ ਕੀ ਕਰਦਾ, ਇਹ ਨੁਕਸਾਨ ਬਹੁਤ ਪਹੁੰਚਾਉਂਦਾ। ਤਾਂ ਤੋਤਾ ਕੀ ਹੋ ਗਿਆ, ਤੁਸੀਂ ਯਾਦ ਰੱਖਣਾ, ਪੰਛੀਆਂ ਦੇ ਵਿੱਚੋਂ ਤੋਤਾ ਸਭ ਤੋਂ ਵੱਧ ਨੁਕਸਾਨ ਪਹੁੰਚਾਊਗਾ, ਕਿਹਨੂੰ, ਖੇਤੀ ਨੂੰ, ਠੀਕ ਹੈ ਜੀ। ਤਾਂ ਇਹ ਦੇਖੋ ਜਿਵੇਂ ਸੂਰਜਮੁਖੀ ਹੋ ਗਈ, ਕਹਿੰਦਾ ਇਹਦੇ ਵਾਸਤੇ ਖਾਸ ਤੌਰ 'ਤੇ ਹਾਨੀਕਾਰਕ ਹੈ। ਤਾਂ ਜਿਵੇਂ ਕਹਿੰਦਾ ਘੁੱਗੀਆਂ ਹੋ ਗਈਆਂ, ਕਬੂਤਰ ਹੋ ਗਏ, ਬਿਜੜੇ ਹੋ ਗਏ, ਕਹਿੰਦਾ ਗੋਦਾਮਾਂ ਅਤੇ ਸ਼ੈਲਰਾਂ ਦੇ ਵਿੱਚੋਂ ਸਾਲਾਨਾ ਤਕਰੀਬਨ 2 ਕਰੋੜ ਰੁਪਏ ਮੁੱਲ ਦਾ ਝੋਨਾ ਖਾ ਜਾਂਦੇ ਆ। ਤਾਂ ਤੁਸੀਂ ਆਪ ਹੀ ਆਈਡੀਆ ਲਓ ਕਿੰਨਾ ਕੁ ਨੁਕਸਾਨ ਕਰ ਸਕਦੇ ਕਿਸਾਨ ਦਾ। ਤਾਂ ਅੱਗੇ ਇਹਦੀਆਂ ਥੋੜ੍ਹੇ ਢੰਗ ਦੱਸੇ ਹੋਏ ਆ, ਚਲੋ ਢੰਗ ਤਾਂ ਨਹੀਂ ਪੁੱਛੇ ਜਾਣਗੇ, ਤੁਹਾਨੂੰ ਆਮ ਪਤਾ ਹੋਊਗਾ। ਜਿਵੇਂ ਮੰਨ ਲਓ ਕਹਿੰਦਾ ਵੀ ਧਮਾਕਾ ਕਰੋ ਬੰਦੂਕ ਦਾ, ਠੀਕ ਆ, ਪਟਾਸ ਵਗੈਰਾ ਆਪਾਂ ਪਾ ਕੇ ਧਮਾਕਾ ਕਰਦੇ ਰਹਿੰਦੇ ਇਹਨਾਂ ਤੋਂ ਬਚਣ ਵਾਸਤੇ। ਜਿਵੇਂ ਕੋਈ ਬਾਜਰਾ ਬੂਜਰਾ ਬੀਜਿਆ, ਮੱਕੀ ਵਗੈਰਾ ਬੀਜੀ ਹੈ, ਉੱਥੇ ਰਾਖੀ ਕਰਨੀ ਪੈਂਦੀ ਹੈ। ਤਾਂ ਸਾਰਾ ਕੁਛ ਤੁਸੀਂ ਪੜ੍ਹ ਲਿਓ, ਇੰਗਲਿਸ਼ ਦੇ ਵਿੱਚ ਵੀ ਮੈਂ ਲਿਖਿਆ ਹੋਇਆ। ਸੈਕਿੰਡ, ਜੇ ਮੰਨ ਲਓ ਕਿ ਇਹਨਾਂ ਤੋਂ ਬਚਣ ਦਾ ਢੰਗ ਕੀ ਹੈ, ਡਰਨੇ ਦੀ ਵਰਤੋਂ ਕਰੋ। ਡਰਨਾ ਕੀ ਹੁੰਦਾ, ਜਿਵੇਂ ਆਪਾਂ ਮੰਨ ਲਓ ਕੋਈ ਖੇਤ ਦੇ ਵਿੱਚ ਕੀ ਕਰ ਦਿੰਦੇ ਹਾਂ, ਕੋਈ ਡੰਡੇ ਕੱਢ ਕੇ ਉਹਦੇ ਉੱਪਰ ਕੁੱਜੀ ਰੱਖ ਦਿੰਦੇ ਹਾਂ, ਇਨਸਾਨ ਦੀ ਸ਼ਕਲ ਦਾ ਕੀ ਬਣਾ ਦਿੰਦੇ ਹਾਂ ਆਪਾਂ, ਉਹ ਮਤਲਬ ਕਿ ਡਰਾਉਣ ਵਾਸਤੇ ਇੱਕ ਬੰਦਾ ਜਿਹਾ ਬਣਾ ਦਿੰਦੇ ਹਾਂ, ਉਹਦੇ ਉੱਪਰ ਕੱਪੜੇ ਪਵਾ ਦਿੰਦੇ ਹਾਂ, ਕੋਈ ਫੱਟੇ ਪੁਰਾਣੇ ਕੱਪੜੇ ਪਵਾ ਦਿੰਦੇ ਹਾਂ, ਕਿ ਜਾਨਵਰਾਂ ਨੂੰ ਕੀ ਲੱਗਦਾ ਕਿ ਕੋਈ ਇਨਸਾਨ ਖੜਾ ਹੈ। ਤਾਂ ਇਨਸਾਨ ਤੋਂ ਵੱਡਾ ਜਾਨਵਰ ਵੈਸੇ ਕੋਈ ਨਹੀਂ ਹੈ, ਇਨਸਾਨ ਤੋਂ ਸਾਰੇ ਡਰਦੇ ਨੇ, ਠੀਕ ਹੈ। ਉਹ ਪੰਛੀ ਵੀ ਆਪਸੇ 'ਚ ਗੱਲ ਕਰਦੇ ਵੀ ਜਿਹੜਾ ਦੋ ਲੱਤਾਂ ਵਾਲਾ ਬੰਦਾ ਨਾ, ਬੜਾ ਖਤਰਨਾਕ ਹੈ। ਤਾਂ ਹੀ ਕਰਕੇ ਦੇਖੋ ਡਰਨਾ ਆਪਣਾ ਹੀ ਬਣਾਇਆ ਜਾਂਦਾ, ਹੋਰ ਕਿਸੇ ਦਾ ਨਹੀਂ ਬਣਾਇਆ ਜਾਂਦਾ, ਜਿਹਨੂੰ ਆਪਾਂ ਕੀ ਕਹਿ ਦਿੰਦੇ ਹਾਂ, ਹੈਂਗਿੰਗ ਆਫ ਡਮੀਜ਼, ਠੀਕ ਹੈ, ਜਾਂ ਕੁਛ ਵੀ ਆਪਾਂ ਕਹਿ ਸਕਦੇ ਹਾਂ ਇਹਨੂੰ, ਠੀਕ ਹੈ। ਤਾਂ ਇਹ ਆਪਾਂ ਡਰਨੇ ਦੀ ਵਰਤੋਂ ਕਰਦੇ ਹਾਂ ਕੀ, ਠੀਕ ਹੈ, ਕਾਹਦੇ ਵਾਸਤੇ, ਪੰਛੀਆਂ ਨੂੰ ਡਰਾਉਣ ਵਾਸਤੇ, ਜਾਨਵਰਾਂ ਨੂੰ ਡਰਾਉਣ ਵਾਸਤੇ। ਇਸ ਤੋਂ ਇਲਾਵਾ ਕਹਿੰਦਾ ਕਾਵਾਂ ਦੇ ਪੁਤਲੇ ਟੰਗਣੇ। ਹੁਣ ਜਿਹੜਾ ਤੋਤਾ ਹੈਗਾ ਰਾਜੇ, ਕਾਵਾਂ ਤੋਂ ਬਹੁਤ ਡਰਦਾ ਹੈ। ਤਾਂ ਤੋਤੇ ਤੋਂ ਬਚਣ ਦਾ ਢੰਗ ਕੀ ਆ, ਕਿ ਆਪਾਂ ਜੇ ਕੋਈ ਕਾਂ ਹੋ ਗਿਆ, ਉਹਦੇ ਪੁਤਲੇ ਬਣਾ ਕੇ ਟੰਗ ਦਿੰਦੇ ਹਾਂ, ਜਾਂ ਮਰਿਆ ਹੋਇਆ ਕਾਂ ਟੰਗ ਦਿੰਦੇ ਹਾਂ, ਜਿਹਨੂੰ ਦੇਖ ਕੇ ਕਹਿੰਦਾ ਤੋਤਾ ਕੀ ਆ, ਨੇੜੇ ਤੇੜੇ ਨਹੀਂ ਆਉਂਦਾ ਗਾ, ਭੱਜ ਜਾਂਦਾ, ਠੀਕ ਹੈ। ਇਹ ਤਾਂ ਜਸਟ ਇੱਕ ਢੰਗ ਸੀਗਾ ਬਈ ਉਹਨਾਂ ਤੋਂ ਬੱਚਿਆ ਕਿਵੇਂ ਜਾ ਸਕਦਾ, ਇਹ ਵੀ ਤੁਸੀਂ ਇੱਕ ਵਾਰੀ ਪੜ੍ਹ ਲਿਓ, ਠੀਕ ਹੈ। ਆਹ ਮੈਂ ਲਿਖਿਆ ਹੋਇਆ ਰਾਜੇ, ਕਹਿੰਦਾ ਯੂਜ਼ ਆਫ ਸਕੇਅਰ ਕਰੋ ਹੋ ਗਿਆ, ਹੈਂਗਿੰਗ ਆਫ ਡਮੀਜ਼ ਹੋ ਗਿਆ, ਠੀਕ ਹੈ, ਕਰੋ ਦੀਆਂ ਡਮੀਜ਼ ਟੰਗਣਾ,
ਜਿਹੜੇ ਕਿ ਕਰੋਪ ਨੂੰ ਕੀ ਕਰਦੇ ਆ, ਨੁਕਸਾਨ ਵਗੈਰਾ ਪਹੁੰਚਾਉਂਦੇ ਆ। ਹੁਣ ਕੀ ਆ, ਕਹਿੰਦਾ ਵੀ ਦੁਨੀਆਂ ਦੇ ਵਿੱਚ ਕਹਿੰਦਾ ਕੀੜੇ ਮਕੌੜਿਆਂ ਦੀ ਜਾਤੀਆਂ ਬਹੁਤ ਸਾਰੇ ਪ੍ਰਾਣੀਆਂ ਨਾਲੋਂ ਵੱਧ ਨੇ। ਹੁਣ ਕੀੜੇ ਮਕੌੜਿਆਂ ਦੀ ਜਾਤੀਆਂ ਰਾਜੇ ਬਹੁਤ ਜ਼ਿਆਦਾ, ਜੇ ਆਪਾਂ ਪੰਛੀਆਂ ਦੇ ਤਕਰੀਬਨ ਤੁਲਨਾ ਕਰੀਏ ਜਾਂ ਜਾਨਵਰਾਂ ਨਾਲ ਤੁਲਨਾ ਕਰੀਏ ਤਾਂ ਸਭ ਤੋਂ ਵੱਧ ਇਨਸੈਕਟ ਪਾਏ ਜਾਂਦੇ ਆ। ਕਿਉਂਕਿ ਇਹਨਾਂ ਦਾ ਚੱਕਰ ਕੀ ਹੁੰਦਾ ਵੀ ਜਿਹੜੀ ਇਹਨਾਂ ਦੇ ਸਰੀਰ ਦੀ ਬਣਤਰ ਹੁੰਦੀ ਹੈ, ਵਧਲ ਫੁੱਲਾਂ ਦਾ ਢੰਗ ਹੁੰਦਾ, ਅਤੇ ਕੀ ਕਰਦੇ ਨੇ ਵੱਖੋ ਵੱਖਰਾ ਭੋਜਨ ਪਦਾਰਥ ਨੂੰ ਖਾਣ ਕਰਕੇ ਇਹਨਾਂ ਦੀ ਸਮਰੱਥਾ ਕੀ ਹੁੰਦੀ ਆ, ਵੱਧ ਹੁੰਦੀ ਹੈ। ਤਾਂ ਇਹ ਆਪਣੇ ਆਪ ਨੂੰ ਕਹਿੰਦਾ ਕਿਸੇ ਵੀ ਐਟਮੋਸਫੀਅਰ ਦੇ ਵਿੱਚ ਕੀ ਕਰ ਲੈਂਦੇ ਆ, ਢਾਲ ਲੈਂਦੇ ਆ। ਠੀਕ ਹੈ, ਤਾਂ ਅਗਰ ਆਪਾਂ ਦੇਖਿਆ ਜਾਵੇ ਜੇ ਪੇਪਰ ਦੇ ਪੁਆਇੰਟ ਆਫ ਵਿਊ ਤੋਂ ਦੇਖੀਏ ਤਾਂ ਚਾਰ ਭਾਗਾਂ ਦੇ ਵਿੱਚ ਆਪਾਂ ਡਿਵਾਈਡ ਕਰਦੇ ਹਾਂ। ਪਹਿਲੇ ਹੁੰਦੇ ਆ ਰਾਜੇ ਰਸ ਚੂਸਣ ਵਾਲੇ ਕੀੜੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਕਿੰਗ ਇਨਸੈਕਟ। ਸਕਿੰਗ ਇਨਸੈਕਟ ਕਿਹੜੇ ਹੁੰਦੇ ਆ, ਜਿਹੜੇ ਕਿ ਪੌਦੇ ਦੇ ਵਿੱਚੋਂ ਪੱਤਿਆਂ ਦੇ ਵਿੱਚੋਂ ਕੀ ਕਰ ਲੈਂਦੇ ਆ, ਰਸ ਚੂਸ ਲੈਂਦੇ ਆ, ਜਿਹਦੇ ਕਰਕੇ ਕੀ ਹੋ ਜਾਂਦਾ, ਪੌਦਾ ਪੀਲਾ ਪੈਣਾ ਸ਼ੁਰੂ ਹੋ ਜਾਂਦਾ। ਜਦੋਂ ਪੀਲਾ ਪੈ ਗਿਆ ਕੀ ਹੋ ਜੂਗਾ, ਡੈੱਡ ਹੋ ਜੂਗਾ ਉਹ। ਕਹਿੰਦਾ ਵੀ ਜਿਹੜੇ ਇਨਸੈਕਟ ਜਿਹੜੇ ਆਹ ਸਕਿੰਗ ਹੁੰਦੇ ਆ, ਇਨਸੈਕਟ ਹੁੰਦੇ ਆ, ਰਸ ਚੂਸਣ ਵਾਲੇ ਕੀੜੇ ਹੁੰਦੇ ਆ, ਕੀ ਕਰਦੇ ਆ ਰਾਜੇ ਪੌਦਿਆਂ ਦੇ ਪੱਤਿਆਂ ਵਿੱਚੋਂ ਕੀ ਕਰਦੇ ਆ, ਰਸ ਚੂਸ ਕੇ ਇਹਨਾਂ ਵਿੱਚੋਂ ਕਹਿੰਦਾ ਹਰਾ ਮਾਦਾ ਅਤੇ ਖਣਿਜ ਪਦਾਰਥਾਂ ਦੀ ਕਮੀ ਕਰ ਦਿੰਦੇ ਆ। ਹਰਾ ਮਾਦਾ ਕੱਢ ਲੈਂਦੇ ਆ ਅਤੇ ਉਹਨਾਂ ਵਿੱਚ ਕੀ ਹੋ ਜਾਂਦੀ, ਕਮੀ ਹੋ ਜਾਂਦੀ, ਕਿਹਦੀ, ਮਿਨਰਲਸ ਵਗੈਰਾ ਦੀ ਕਮੀ ਹੋ ਜਾਂਦੀ ਹੈ। ਠੀਕ ਹੈ, ਨਿਊਟ੍ਰੀਐਂਟਸ ਵਗੈਰਾ ਦੀ। ਇਸ ਤੋਂ ਇਲਾਵਾ ਕਹਿੰਦਾ ਪੱਤੇ ਕੀ ਹੋ ਜਾਂਦੇ, ਪੀਲੇ ਪੈਣੇ ਸ਼ੁਰੂ ਹੋ ਜਾਂਦੇ ਆ, ਅਤੇ ਕਹਿੰਦੇ ਜਿਹੜੇ ਭੋਜਨ ਹੁੰਦਾ ਵੀ ਪੌਦੇ ਆਪਣਾ ਠੀਕ ਢੰਗ ਨਾਲ ਨਹੀਂ ਬਣਾ ਸਕਦੇ, ਤਾਂ ਇਸ ਕਰਕੇ ਕੀ ਹੋ ਜੂਗਾ, ਉਹਦਾ ਵਧਣਾ ਫੁੱਲਣਾ ਕੀ ਹੋ ਜੂਗਾ, ਪੌਦੇ ਦਾ ਰੁਕ ਜੂਗਾ ਅਤੇ ਪੌਦਾ ਕੀ ਹੋ ਜੂਗਾ, ਡੈੱਡ ਹੋ ਜੂਗਾ। ਹੁਣ ਇਹਦੇ ਵਿੱਚ ਜੇ ਪੰਜਾਬੀ 'ਚ ਗੱਲ ਕਰੀਏ ਤਾਂ ਪੰਜਾਬੀ ਦੇ ਵਿੱਚ ਇਹ ਆਮ ਹੁੰਦਾ, ਤੇਲਾ ਪੈ ਜਾਣਾ, ਕਹਿੰਦਾ ਫਸਲ ਨੂੰ ਤੇਲਾ ਪੈ ਗਿਆ, ਚੇਪਾ ਪੈ ਗਿਆ, ਚਿੱਟੀ ਮੱਖੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵਾਈਟ ਫਲਾਈ, ਠੀਕ ਹੈ, ਅੱਗੇ ਆ ਗਿਆ ਮਿਲੀ ਫਲਾਈ, ਮਿਲੀ ਬੱਗ ਕਹਿ ਦਿੰਦੇ ਇਹਨੂੰ। ਠੀਕ ਹੈ, ਤਾਂ ਇਹ ਸਾਰੇ ਕੀ ਆ ਰਾਜੇ, ਨੁਕਸਾਨ ਪਹੁੰਚਾਉਂਦੇ ਆ। ਪਰ ਹੁਣ ਆਪਾਂ ਯਾਦ ਕੀ ਰੱਖਣਾ ਪੇਪਰਾਂ ਵਾਸਤੇ, ਯਾਦ ਕੀ ਰੱਖਣਾ ਵੀ ਰਸ ਚੂਸਣ ਦੇ ਕੈਟਾਗਰੀ ਦੇ ਵਿੱਚ ਕਿਹੜੇ ਆਉਂਦੇ ਆ ਅਤੇ ਕਿਹੜੀ ਕਿਹੜੀ ਫਸਲ ਨੂੰ ਕੀ ਕਰਦੇ ਆ, ਨੁਕਸਾਨ ਪਹੁੰਚਾਉਂਦੇ ਆ। ਹੁਣ ਅਗਰ ਤੇਲਾ ਦੇਖਿਆ ਜਾਵੇ ਤਾਂ ਰਾਜੇ ਨਰਮਾ ਹੋ ਗਿਆ, ਜਿਹਨੂੰ ਆਪਾਂ ਕੋਟਨ ਕਹਿ ਦਿੰਦੇ ਹਾਂ, ਠੀਕ ਹੈ, ਠੀਕ ਹੈ, ਭਿੰਡੀ ਹੋ ਗਈ ਆਪਣੀ, ਮੱਕੀ ਹੋ ਗਈ, ਮੈਜ਼ਾ ਹੋ ਗਿਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਰਾਈਸ ਹੋ ਗਿਆ, ਮੈਂਗੋਜ਼ ਹੋ ਗਿਆ, ਇਹਦੇ ਵਿੱਚ ਤੇਲਾ ਸਭ ਤੋਂ ਵੱਧ ਨੁਕਸਾਨ ਪਹੁੰਚਾਉਂਦਾ। ਅਤੇ ਚੇਪਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਐਫਿਡਸ, ਇਹ ਕਿਹਦੇ ਵਿੱਚ, ਜਿਵੇਂ ਕਣਕ ਹੋ ਗਿਆ, ਤੇਲ ਵਾਲੀਆਂ ਫਸਲਾਂ ਹੋ ਗਈਆਂ, ਗਾਜਰ ਹੋ ਗਏ, ਆੜੂ ਹੋ ਗਏ, ਇੱਥੇ ਨੁਕਸਾਨ ਪਹੁੰਚਾਉਂਦਾ। ਅਤੇ ਜਿਹੜੀ ਤੁਹਾਡੀ ਹੋ ਗਈ ਵਾਈਟ ਫਲਾਈ, ਇਹ ਕਿੱਥੇ, ਜਿਵੇਂ ਕੋਟਨ ਹੋ ਗਿਆ, ਤੁਹਾਡਾ ਟੋਮੈਟੋ ਹੋ ਗਿਆ, ਪਪਾਇਆ ਹੋ ਗਿਆ, ਪਪੀਤਾ ਵਗੈਰਾ, ਇੱਥੇ ਕੀ ਕਰਦੀ ਹੈ, ਵੱਧ ਨੁਕਸਾਨ ਪਹੁੰਚਾਉਂਦੀ ਹੈ। ਅਤੇ ਲਾਸਟ ਵਨ ਜਿਹੜੀ ਹੈਗੀ ਹੈ ਤੁਹਾਡੀ ਮਿਲੇ ਬੱਗ, ਇਹ ਭਾਈ ਨਰਮੇ ਦੇ ਵਿੱਚ, ਅੰਬ ਦੇ ਵਿੱਚ, ਨਿੰਬੂ ਦੇ ਵਿੱਚ, ਫਲਾਂ ਦੇ ਵਿੱਚ, ਪਪੀਤੇ ਦੇ ਵਿੱਚ ਕੀ ਕਰਦੀ ਆ, ਬਹੁਤ ਨੁਕਸਾਨ ਪਹੁੰਚਾਉਂਦੀ ਹੈ। ਤਾਂ ਇੱਕ ਵਾਰੀ ਇਹਨੂੰ ਯਾਦ ਰੱਖ ਲਿਓ, ਦੋ ਤਿੰਨ ਵਾਰੀ ਪੜ੍ਹੋਗੇ ਤੁਹਾਨੂੰ ਯਾਦ ਹੋ ਜੂਗਾ। ਬਸ ਇਹਨਾਂ ਦੇ ਨਾਮ ਜ਼ਰੂਰ ਯਾਦ ਰੱਖਣੇ ਨੇ, ਜਿਹੜੇ ਰਸ ਚੂਸਣ ਵਾਲੇ ਕੀੜੇ। ਠੀਕ ਹੈ, ਤਾਂ ਅੱਗੇ ਤੁਹਾਡੇ ਭਾਈ ਇੰਗਲਿਸ਼ ਦੇ ਵਿੱਚ ਮੈਂ ਲਿਖਿਆ ਹੋਇਆ ਹੈਲਪ ਵਾਸਤੇ, ਤੁਸੀਂ ਨਾਲ ਨਾਲ ਇੰਗਲਿਸ਼ ਦੇ ਵਿੱਚ ਵੀ ਪੜ੍ਹ ਸਕਦੇ ਹੋ। ਓਕੇ ਜੀ, ਨੈਕਸਟ ਮੂਵ ਕਰਦੇ ਆਪਾਂ। ਤਾਂ ਆਹ ਤੁਹਾਡੇ ਸਾਹਮਣੇ ਇੱਕ ਮੈਂ ਫੋਟੋ ਵੀ ਲੈ ਕੇ ਆਇਆ, ਜਿਹੜੇ ਫਸਲਾਂ ਦੇ ਰਸ ਚੂਸਣ ਵਾਲੇ ਕੀੜੇ ਹੁੰਦੇ ਆ, ਉਹ ਭਾਈ ਇੱਦਾਂ ਦੇ ਦਿਖਦੇ ਆ, ਛੋਟੇ ਛੋਟੇ, ਠੀਕ ਹੈ, ਨਿਗਾਹ ਦੇ ਵਿੱਚ ਨਹੀਂ ਆਉਂਦੇ ਗੇ। ਹੁਣ ਸੈਕਿੰਡ ਕੈਟਾਗਰੀ ਆ ਗਈ ਭਾਈ ਤੁਹਾਡੇ, ਕਹਿੰਦਾ ਫਲ ਅਤੇ ਤਣਾ ਛੇਦਕ ਕੀੜੇ। ਠੀਕ ਹੈ, ਜਿਹੜੇ ਕੀ ਕਰਦੇ ਆ ਰਾਜੇ ਤੁਹਾਡੇ, ਕਹਿੰਦਾ ਫਰੂਟ ਐਂਡ ਸ਼ੂਟ ਬੋਰਰਸ ਕਹਿ ਦਿੰਦੇ ਆ, ਜਿਹੜੇ ਕੀ ਕਰਦੇ ਆ ਫਲਾਂ ਦੇ ਤਣਿਆਂ ਦੇ ਵਿੱਚ ਛੇਦ ਕਰ ਦਿੰਦੇ ਆ। ਹੁਣ ਇਹ ਜਿਹੜੇ ਕਿਸਮ ਦੇ ਕੀੜੇ ਹੁੰਦੇ ਆ ਰਾਜੇ, ਕੀ ਕਰਦੇ ਆ ਪੌਦੇ ਦੇ ਵੱਖ ਵੱਖ ਹਿੱਸਿਆਂ ਦੇ ਅੰਦਰ ਵੜ ਜਾਂਦੇ ਆ, ਇਹ ਬਾਹਰੋਂ ਨੁਕਸਾਨ ਘੱਟ ਕਰਦੇ ਆ, ਅੰਦਰੋਂ ਨੁਕਸਾਨ ਜ਼ਿਆਦਾ ਕਰਦੇ ਆ। ਹੁਣ ਤੁਹਾਡੇ ਸਾਹਮਣੇ ਇੱਕ ਦੇਖੋ ਫੋਟੋ ਪਈ ਆ, ਪੌਦਾ ਦੇਖੋ ਬਿਲਕੁਲ ਸੁੱਕਿਆ ਹੋਇਆ, ਤਾਂ ਸੁੱਕ ਕਿਵੇਂ ਗਿਆ, ਇਹਦੇ ਤਣੇ ਦੇ ਵਿੱਚ ਵੜ ਕੇ ਕੀ ਕਰਤਾ ਉਹਨੇ, ਬਿਲਕੁਲ ਇਹਦੀ ਖੁਰਾਕ ਬਣਾਉਣੀ ਘਟਾਤੀ, ਇਹਦਾ ਸਾਰਾ ਨਿਊਟ੍ਰੈਂਟ ਕੀ ਕਰ ਗਿਆ, ਖਾ ਗਿਆ। ਕਹਿੰਦਾ ਤਣਾ ਛੇਦਕ ਕੀੜੇ ਜਿਹੜੇ ਹੁੰਦੇ ਆ ਰਾਜੇ, ਜਿਹੜੇ ਸ਼ੂਟ ਬੋਰਰਸ ਹੁੰਦੇ ਆ, ਉਹ ਕੀ ਕਰਦੇ ਆ ਤਣੇ ਦੇ ਵਿੱਚ ਛੇਦ ਕਰਕੇ ਕਹਿੰਦਾ ਉਹਦਾ ਗੋਭ ਸੁਕਾ ਦਿੰਦੇ ਆ। ਗੋਭ ਹੁੰਦਾ ਉਹਦਾ ਬੇਸ, ਜਿਸ ਨਾਲ ਕੀ ਹੋ ਜਾਂਦਾ, ਉਹਦਾ ਬੂਟਾ ਮਰ ਜਾਂਦਾ, ਪੌਦਾ ਮਰ ਜਾਂਦਾ। ਇਹਦੇ ਵਿੱਚ ਜਿਵੇਂ ਕੋਈ ਮੱਕੀ ਹੋ ਗਿਆ, ਝੋਨਾ ਹੋ ਗਿਆ, ਕਮਾਦ ਹੋ ਗਿਆ, ਨਰਮੇ ਦੀ ਗੁਲਾਬੀ ਸੁੰਡੀ ਹੋ ਗਈ, ਠੀਕ ਹੈ, ਅਮੈਰੀਕਨ ਸੁੰਡੀ ਵੀ ਇਹਦੇ ਵਿੱਚ ਹੀ ਆਉਂਦੀ ਆ। ਤਾਂ ਇਹ ਸਾਰੀਆਂ ਕੀ ਕਰਦੀਆਂ ਨੇ ਰਾਜੇ, ਇਹ ਫਲਾਂ ਅਤੇ ਤਣੇ ਛੇਦਕ ਕੀੜਿਆਂ ਦੇ ਵਿੱਚ ਆਉਂਦੇ ਨੇ, ਜਿਹੜਾ ਕਿ ਤਣੇ ਦੇ ਵਿੱਚ ਵੜ ਕੇ ਹਮਲਾ ਕਰਦੇ ਨੇ। ਹਮਲਾ ਕਰਨ ਦੇ ਨਾਲ ਕੀ ਹੋ ਜਾਂਦਾ, ਪੌਦਾ ਤੁਹਾਡਾ ਬਿਲਕੁਲ ਸੁੱਕ ਜਾਂਦਾ। ਰਾਈਟ ਹੈ ਜੀ, ਨੈਕਸਟ ਮੂਵ ਕਰਦੇ ਹਾਂ ਤੁਹਾਡੇ ਸਾਹਮਣੇ। ਆ ਦੇਖੋ ਇੰਗਲਿਸ਼ ਦੇ ਵਿੱਚ ਵੀ ਲਿਖਿਆ ਹੋਇਆ, ਤੁਸੀਂ ਇੰਗਲਿਸ਼ ਦੇ ਵਿੱਚ ਵੀ ਜ਼ਰੂਰ ਪੜ੍ਹ ਲੈਣਾ ਇੱਕ ਵਾਰੀ। ਨੈਕਸਟ ਮੂਵ ਕਰਦੇ ਹਾਂ ਆਪਾਂ ਰਾਜੇ, ਅੱਗੇ ਆ ਗਿਆ ਫਲ ਛੇਦਕ ਕੀੜੇ, ਜਿਹਨੂੰ ਕਹਿ ਦਿੰਦੇ ਆ ਫਰੂਟ ਬੋਰਰਸ। ਫਰੂਟ ਬੋਰਰਸ ਕੀ ਕਰਦੇ ਆ, ਇਹਦੇ ਵਿੱਚ ਸਭ ਤੋਂ ਆਉਂਦੀ ਹੈ ਜਿਵੇਂ ਅਮੈਰੀਕਨ ਸੁੰਡੀ ਆ ਜਾਂਦੀ ਹੈ। ਆਹ ਦੇਖੋ ਨਰਮੇ ਦਾ ਟਿੰਡਾ ਹੁੰਦਾ, ਟਿੰਡਾ ਹੁੰਦਾ ਫਲ, ਪਹਿਲਾਂ ਫੁੱਲ ਬਣਦਾ, ਫਿਰ ਟਿੰਡਾ ਬਣ ਜਾਂਦਾ, ਫਿਰ ਇਹ ਕੀ ਖਿਲ ਜਾਂਦਾ, ਇਹਦੇ ਵਿੱਚ ਕੋਟਨ ਆ ਜਾਂਦੀ ਹੈ। ਠੀਕ ਹੈ, ਅਸੀਂ ਤਾਂ ਛੋਟੇ ਹੁੰਦੇ ਬਹੁਤ ਨਰਮਾ ਚੁਗਿਆ, ਨਰਮਾ ਇਕੱਠਾ ਕੀਤਾ, ਹੈ ਨਾ, ਚੁਗਣ ਦਾ ਮਤਲਬ ਹੁੰਦਾ ਕਿ ਉਹਨੂੰ ਕਲੈਕਟ ਕਰਨਾ ਹੁੰਦਾ, ਅਤੇ ਅੱਜ ਕੱਲ੍ਹ ਤਾਂ ਬੜੇ ਢੰਗ ਚੇਂਜ ਹੋ ਗਏ ਵੈਸੇ। ਇਹ ਕਹਿੰਦਾ ਵੀ ਪੌਦਿਆਂ ਦੇ ਪੱਕ ਰਹੇ ਫਲ, ਮਤਲਬ ਕਿ ਜਦੋਂ ਬਿਲਕੁਲ ਪੱਕਣ 'ਤੇ ਹੁੰਦੇ ਆ ਫਲ, ਉਦੋਂ ਨੁਕਸਾਨ ਪਹੁੰਚਾਉਂਦੇ ਆ। ਇਹ ਕੀ ਕਰਦੇ ਆ, ਸਬਜ਼ੀਆਂ ਹੋ ਗਈਆਂ, ਫਲ ਹੋ ਗਏ, ਟਿੰਡੇ ਹੋ ਗਏ, ਉਦੋਂ ਅੰਦਰੋਂ ਖਾ ਕੇ ਗਾਲ ਦਿੰਦੇ।
ਛਿੱਦ ਕਰਕੇ ਅੰਦਰ ਵੜ ਜਾਂਦੇ ਆ, ਅੰਦਰੋਂ ਕੀ ਕਰਦੇ ਆ, ਸਾਰਾ ਕੁਛ ਇਹਦਾ ਰਸ ਚੂਸ ਲੈਂਦੇ ਆ, ਅਤੇ ਇਹ ਕੀ ਫਲ ਕੀ ਹੋ ਜਾਂਦਾ, ਖਤਮ ਹੋ ਜਾਂਦਾ। ਇਹਦੇ ਵਿੱਚ ਆ ਜਾਂਦੀ ਤੁਹਾਡੀ ਭਾਈ ਅਮੈਰੀਕਨ ਸੁੰਡੀ ਅਤੇ ਚਿਤਕਬਰੀ ਸੁੰਡੀ, ਕਿਹਦੇ ਵਿੱਚ ਹੁੰਦੀ ਆ, ਬੈਂਗਣਾਂ ਦੇ ਵਿੱਚ। ਠੀਕ ਆ ਜੀ, ਇਹ ਹੈਗੇ ਤੁਹਾਡੇ ਭਾਈ ਫਲ ਛੇਦਕ ਕੀੜੇ, ਇਹਨਾਂ ਨੂੰ ਜ਼ਰੂਰ ਪੜ੍ਹ ਲੈਣਾ, ਤੁਹਾਨੂੰ ਫਰੂਟ ਬੋਰਰਸ ਕਹਿ ਦਿੰਦੇ ਇਹਨਾਂ ਨੂੰ। ਨੈਕਸਟ ਮੂਵ ਕਰਦੇ ਹਾਂ ਆਪਾਂ, ਨੈਕਸਟ ਆ ਜਾਂਦੇ ਭਾਈ ਪੱਤਿਆਂ ਨੂੰ ਖਾਣ ਵਾਲੇ ਕੀੜੇ। ਹੁਣ ਪੱਤਿਆਂ ਨੂੰ ਖਾਣ ਵਾਲੇ ਕੀੜੇ ਕੀ ਕਰਦੇ ਆ, ਉਹ ਬਾਹਰੋਂ ਖਾਂਦੇ ਆ। ਉਹ ਕੀ ਕਰਦੇ ਆ ਵੀ ਪੱਤਿਆਂ ਨੂੰ ਨੁਕਸਾਨ ਪਹੁੰਚਾ ਦਿੰਦੇ ਆ। ਜਦੋਂ ਪੱਤਿਆਂ ਨੂੰ ਨੁਕਸਾਨ ਪਹੁੰਚ ਗਿਆ ਤਾਂ ਜਿਹੜਾ ਪੌਦਾ ਹੈਗਾ ਰਾਜੇ ਆਪਣਾ ਸਹੀ ਢੰਗ ਦੇ ਨਾਲ ਕੀ ਕਰ ਸਕਦਾ, ਆਪਣਾ ਖੁਰਾਕ ਨਹੀਂ ਬਣਾ ਸਕਦਾ, ਕਿਉਂਕਿ ਜਿਹੜਾ ਪੌਦਾ ਹੁੰਦਾ ਉਹ ਕੀ ਕਰਦਾ, ਸੂਰਜ ਤੋਂ ਕਲੋਰੋ ਪਲਾਸਟ ਲੈ ਕੇ ਆਪਣੀ ਕੀ ਕਰਦਾ ਰਾਜੇ, ਉਹ ਆਪਣਾ ਭੋਜਨ ਦੀ ਪ੍ਰਕਿਰਿਆ ਪੂਰੀ ਕਰਦਾ। ਅਤੇ ਜਦੋਂ ਉਹਦਾ ਮਤਲਬ ਕਿ ਪੱਤੇ ਖਾ ਗਿਆ, ਪੱਤੇ ਦਾ ਸਾਈਜ਼ ਛੋਟਾ ਹੋ ਗਿਆ, ਤਾਂ ਉਹਦੇ ਵਿੱਚ ਸਹੀ ਢੰਗ ਦੇ ਨਾਲ ਕੀ ਹੋਊਗਾ, ਪ੍ਰਕਾਸ਼ ਸੰਸ਼ਲੇਸ਼ਣ ਦੀ ਜਿਹੜੀ ਸਮਰੱਥਾ, ਉਹਦੀ ਕਪੈਸਿਟੀ ਉਹ ਕੀ ਹੋਜੂਗੀ, ਘੱਟ ਜੂਗੀ। ਅਤੇ ਜਿਹਦੇ ਨਾਲ ਕੀ ਹੋਜੂਗਾ, ਉਹ ਹੌਲੀ ਹੌਲੀ ਮਰਨਾ ਸ਼ੁਰੂ ਹੋਜੂਗਾ ਪੌਦਾ। ਅਤੇ ਇਹ ਕੀ ਕਰਦੇ ਰਾਜੇ, ਕਹਿੰਦਾ ਇਹਨਾਂ ਵਿੱਚੋਂ ਸਭ ਤੋਂ ਪਹਿਲਾਂ ਹੁੰਦਾ ਹੈ ਪੱਤਿਆਂ ਨੂੰ ਕੱਟਣ ਵਾਲੇ ਕੀੜੇ, ਜਿਹਨੂੰ ਕਹਿ ਦਿੰਦੇ ਆ ਲੀਫ ਕਟਿੰਗ ਇਨਸੈਕਟ। ਲੀਫ ਕਟਿੰਗ ਦੇਖੋ, ਆਹ ਦੇਖੋ ਸਾਈਡ ਸਾਈਡ ਤੋਂ ਕੀ ਕਰਦੇ, ਪੱਤਿਆਂ ਨੂੰ ਕੱਟਣਾ ਸ਼ੁਰੂ ਕਰ ਦਿੰਦੇ ਆ। ਤਾਂ ਪੱਤਿਆਂ ਨੂੰ ਕਿਨਾਰਿਆਂ ਤੋਂ ਕੱਟਣ ਨਾਲ ਕੀ ਹੋ ਜਾਂਦਾ, ਕਹਿੰਦਾ ਵੀ ਕਿਨਾਰਿਆਂ ਤੋਂ ਕੱਟਦੇ ਕੱਟਦੇ ਉਹਦੀ ਜਿਹੜੀ ਮੇਨ ਨਾੜੀ ਹੁੰਦੀ ਹੈ ਪੱਤਿਆਂ ਦੀ, ਹੈ ਨਾ, ਐਂ ਕਿਸ ਤਰ੍ਹਾਂ ਨਾੜੀ ਹੁੰਦੀ ਹੈ ਪੱਤਿਆਂ ਦੇ ਵਿੱਚ, ਤਾਂ ਜਿਹੜੀ ਪੱਤਿਆਂ ਦੀ ਮੇਨ ਨਾੜੀ ਹੁੰਦੀ ਆ ਉਹਦੇ ਵੱਲ ਵਧਣਾ ਸ਼ੁਰੂ ਕਰ ਦਿੰਦੇ ਆ। ਤਾਂ ਵੱਧ ਕੇ ਕੀ ਕਰਦੇ, ਉਹਨੂੰ ਨੁਕਸਾਨ ਪਹੁੰਚਾਉਂਦੇ, ਇਹਦੇ ਵਿੱਚ ਆ ਜਾਂਦੇ ਜਿਵੇਂ ਟਿੱਡੇ ਹੋ ਗਏ, ਸੈਨਿਕ ਸੁੰਡੀ ਹੋ ਗਈ, ਅਤੇ ਸਲੇਟੀ ਭੁੰਡੀ ਅਤੇ ਲਾਲ ਭੁੰਡੀ। ਇਹਨੂੰ ਇੰਗਲਿਸ਼ ਦੇ ਵਿੱਚ ਪੜ੍ਹ ਲਿਓ ਭਾਈ, ਪੰਜਾਬੀ ਦੇ ਵਿੱਚ ਤੁਹਾਨੂੰ ਨਾਂ ਥੋੜ੍ਹੇ ਹੱਸਣ ਵਾਲੇ ਲੱਗਣਗੇ। ਆਹ ਦੇਖੋ ਇਹਦੇ ਵਿੱਚ ਆ ਗਈ ਭਾਈ ਤੁਹਾਡੀ ਆਰਮੀ ਵਾਰਮ ਹੋ ਗਈ, ਠੀਕ ਹੈ, ਗ੍ਰੇ ਵੀਵਲਸ ਹੋ ਗਈ, ਰੈੱਡ ਪੰਪਕਿਨ ਬੀਟਲ ਹੋ ਗਈ, ਇਹ ਸਾਰੇ ਕੀ ਨੇ, ਲੀਫ ਕਟਿੰਗ ਇਨਸੈਕਟ ਨੇ। ਠੀਕ ਹੈ ਜੀ, ਇਹ ਵੀ ਨੁਕਸਾਨ ਪਹੁੰਚਾਉਂਦੇ ਨੇ ਤੁਹਾਡੇ ਖੇਤੀ ਦੇ ਵਿੱਚ। ਨੈਕਸਟ ਮੂਵ ਕਰਦੇ ਆਪਾਂ ਅੱਗੇ, ਜਿਹੜਾ ਹੈਗਾ ਰਾਜੇ, ਨੈਕਸਟ ਕੈਟਾਗਰੀ ਹੈਗੀ ਆ ਪੱਤਿਆਂ ਦੀ ਛਾਨਣੀ ਬਣਾਉਣ ਵਾਲੇ ਕੀੜੇ। ਛਾਨਣੀ ਹੁੰਦਾ ਵੀ ਮੰਨ ਲਓ ਜਿਵੇਂ ਆਹ ਪੱਤਾ ਹੈ, ਪੱਤੇ ਦੇ ਵਿੱਚ ਨਾ ਨਿੱਕੇ ਨਿੱਕੇ ਮੋਰੇ ਕਰਨੇ ਸ਼ੁਰੂ ਕਰ ਦਿੰਦੇ ਆ, ਅਤੇ ਆਖਰ ਦੇ ਵਿੱਚ ਪੱਤਾ ਕੀ ਹੋ ਜਾਂਦਾ, ਬਿਲਕੁਲ ਛਾਨਣੀ ਵਾਂਗੂ ਹੋ ਜਾਂਦਾ, ਤਾਂ ਉਹ ਕੀ ਕਰਦਾ, ਡੈੱਡ ਹੋਣਾ ਸ਼ੁਰੂ ਹੋ ਜਾਂਦਾ। ਕਹਿੰਦਾ ਇਹ ਪੱਤਿਆਂ ਦਾ ਹਾਰਾ ਮਾਦਾ ਖਾਂਦੇ ਨੇ ਕੀੜੇ, ਅਤੇ ਪੱਤਿਆਂ ਨੂੰ ਕਹਿੰਦਾ ਵੀ ਨਾੜੀਆਂ ਨੂੰ ਨੁਕਸਾਨ ਤਾਂ ਨਹੀਂ ਕਰਦੇ, ਪਰ ਪੱਤੇ ਨੂੰ ਕੀ ਕਰ ਦਿੰਦੇ ਆ, ਛਾਨਣੀ ਵਰਗਾ ਕਰ ਦਿੰਦੇ ਆ, ਜਿਸ ਕਰਕੇ ਕੀ ਹੋ ਜਾਂਦਾ, ਪੱਤਾ ਮਰਨਾ ਸ਼ੁਰੂ ਹੋ ਜਾਂਦਾ। ਇਹਦੇ ਵਿੱਚ ਆ ਜਾਂਦਾ ਭਾਈ ਤੁਹਾਡਾ ਆ ਬੈਂਗਣ ਦੇ ਵਿੱਚ ਹੋ ਗਿਆ, ਕਹਿੰਦਾ ਭੱਬੂ ਕੁੱਤਾ ਹੋ ਗਿਆ, ਗੋਭੀ ਦੀ ਤਿੱਤਲੀ ਹੋ ਗਈ, ਇਹ ਸਾਰੇ ਕੀ ਨੇ, ਇਨਸੈਕਟ ਨੇ, ਜਿਹੜੇ ਕਿ ਪੱਤਿਆਂ ਨੂੰ ਛਾਨਣੀ ਬਣਾ ਦਿੰਦੇ ਆ। ਰਾਈਟ ਹੈ ਜੀ। ਨੈਕਸਟ ਆਪਾਂ ਗੱਲ ਕਰਦੇ ਹਾਂ ਜੜ੍ਹਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਕੀੜੇ। ਹੁਣ ਜੜ੍ਹਾਂ ਨੂੰ ਨੁਕਸਾਨ ਕੌਣ ਪਹੁੰਚਾਉਣਗੇ, ਜਿਹੜੇ ਜ਼ਮੀਨ ਦੇ ਹੇਠਲੇ ਹਿੱਸੇ ਦੇ ਵਿੱਚ ਜਾ ਸਕਦੇ ਆ, ਜਿਹੜੇ ਬਿਲਕੁਲ ਜੜ੍ਹ ਤੋਂ ਤਣੇ ਨੂੰ ਖਾ ਕੇ ਕੀ ਕਰ ਦੇਣਗੇ, ਪੌਦੇ ਨੂੰ ਮਾਰ ਦੇਣਗੇ। ਠੀਕ ਹੈ, ਜਿਵੇਂ ਤੁਹਾਡੀ ਸਿਉਂਕ ਹੋ ਗਈ, ਤੁਸੀਂ ਘਰਾਂ ਦੇ ਵਿੱਚ ਆਮ ਹੀ ਦੇਖਦੇ ਹੋਵੋਗੇ ਸਿਉਂਕ ਕੀ ਕਰਦੀ ਹੈ, ਜੇ ਮੰਨ ਲਓ ਤੁਹਾਡੇ ਘਰਾਂ ਦੇ ਵਿੱਚ ਸਿਉਂਕ ਲੱਗ ਗਈ, ਤਾਂ ਤੁਹਾਡੇ ਜਿਹੜੀ ਘਰਾਂ ਦੀਆਂ ਚਗਾਠਾਂ ਹੁੰਦੀਆਂ, ਦਰਵਾਜ਼ੇ ਹੁੰਦੇ ਆ, ਉਹਨਾਂ ਨੂੰ ਬਿਲਕੁਲ ਮਿੱਟੀ ਵਰਗਾ ਕਰ ਦਿੰਦੀਆਂ, ਅੰਦਰੋਂ ਖਾ ਖਾ ਕੇ ਉਹਨੂੰ ਕੀ ਕਰ ਦਿੰਦੀਆਂ, ਖੋਖਲਾ ਕਰ ਦਿੰਦੀਆਂ। ਇਹਦੇ ਵਿੱਚ ਜਿਵੇਂ ਚਿੱਟਾ ਸੁੰਡ ਹੋ ਗਿਆ, ਇਹ ਸਾਰੇ ਕੀ ਕਰਦੇ ਨੇ ਰਾਜੇ, ਇਨਸੈਕਟ ਫਸਲਾਂ 'ਤੇ ਹਮਲਾ ਕਰਦੇ ਨੇ। ਤਾਂ ਇਹਦੇ ਵਿੱਚ ਅਗਰ ਆਪਾਂ ਗੱਲ ਕਰੀਏ, ਪਹਿਲਾ ਜਿਹੜਾ ਆਉਂਦੇ ਆ ਰਾਜੇ, ਇਹ ਆਉਂਦਾ ਉੱਲੀ ਨਾਲ ਹੋਣ ਵਾਲੀਆਂ ਬਿਮਾਰੀਆਂ। ਠੀਕ ਹੈ, ਤਾਂ ਉੱਲੀ ਨਾਲ ਹੋਣ ਵਾਲੀਆਂ ਬਿਮਾਰੀਆਂ ਦੇ ਵਿੱਚ ਜਿਵੇਂ ਤੁਹਾਡੀ ਫੰਗਲ ਡਿਸੀਜ਼ ਆ ਗਈਆਂ ਕਰੋਪਸ ਦੇ ਵਿੱਚ, ਕਿਹੜੀਆਂ ਕਿਹੜੀਆਂ ਹੁੰਦੀਆਂ, ਤਾਂ ਉੱਲੀ ਤੁਹਾਨੂੰ ਪਤਾ ਵੀ ਕਿਵੇਂ ਲੱਗਦੀ ਹੈ, ਜਿਵੇਂ ਤੁਸੀਂ ਘਰਾਂ ਦੇ ਵਿੱਚ ਕੋਈ ਬੇਹੀ ਚੀਜ਼ ਪਈ ਹੁੰਦੀ ਹੈ, ਮੰਨ ਲਓ ਕੋਈ ਡਬਲ ਰੋਟੀ ਪਈ ਹੈ, ਕੋਈ ਕੋਟਨ ਪਈ ਹੈ, ਜਾਂ ਕੋਈ ਜਿੱਥੇ ਗਿੱਲੀ ਜਗ੍ਹਾ ਹੈਗੀ ਤੁਹਾਨੂੰ ਆਮ ਵੇਖਣ ਨੂੰ ਮਿਲ ਜੂਗੀ, ਉੱਥੇ ਉੱਲੀ ਲੱਗ ਜਾਂਦੀ ਹੈ, ਫੰਗਲ ਲੱਗ ਜਾਂਦੀ ਹੈ। ਉਵੇਂ ਰਾਜੇ ਜਿਹੜੀ ਫੰਗਲ ਹੁੰਦੀ ਹੈ ਪੌਦਿਆਂ ਦੇ ਵਿੱਚ ਵੀ ਹੁੰਦੀ ਹੈ, ਇਹ ਪੌਦਿਆਂ ਦੇ ਜਿਹੜੇ ਅੰਦਰ ਸੈੱਲ ਹੁੰਦੇ ਨੇ, ਜਿਹਨੂੰ ਆਪਾਂ ਕੋਸ਼ਿਕਾਵਾਂ ਕਹਿ ਦਿੰਦੇ ਹਾਂ, ਉਹਦੇ ਅੰਦਰ ਜਾ ਕੇ ਕੀ ਕਰਦੇ ਆ, ਉਹਨੂੰ ਲੱਗਣਾ ਸ਼ੁਰੂ ਹੋ ਜਾਂਦੀ ਹੈ, ਉਹਨੂੰ ਲੱਗ ਕੇ ਕੀ ਕਰਦੀ ਹੈ, ਨੁਕਸਾਨ ਪਹੁੰਚਾਉਂਦੀ ਹੈ, ਕਿਹਨੂੰ, ਪੌਦੇ ਨੂੰ। ਆਪਾਂ ਦੇਖਦੇ ਹਾਂ ਵੀ ਕਿਹੜਾ ਕਿਹੜਾ ਨੁਕਸਾਨ ਪਹੁੰਚਾਉਂਦੀ ਹੈ, ਆਪਾਂ ਇਹਦੇ ਵਿੱਚ ਕੀ ਪੜ੍ਹਦੇ ਹਾਂ, ਇੱਕ ਦੋ ਆਪਾਂ ਟੇਬਲ ਦੇ ਵਿੱਚ ਪੜ੍ਹਦੇ ਹਾਂ ਡਿਸੀਜ਼। ਹੁਣ ਪਹਿਲਾ ਹੈਗਾ ਰਾਜੇ ਝੁੱਲਸ ਰੋਗ। ਝੁੱਲਸ ਰੋਗ ਹੁੰਦਾ ਜਿਹਨੂੰ ਆਪਾਂ ਬਲਾਈਟ ਕਹਿ ਦਿੰਦੇ ਹਾਂ ਅੰਗਰੇਜ਼ੀ ਦੇ ਵਿੱਚ। ਝੁੱਲਸ ਰੋਗ ਦੇ ਵਿੱਚ ਕੀ ਕਰਦਾ ਰਾਜੇ, ਕਹਿੰਦਾ ਪਾਣੀ ਸਿੰਮ ਦੇ ਧੱਬੇ ਪੱਤਿਆਂ ਅਤੇ ਤਣੇ ਉੱਪਰ ਬਣਦੇ ਹਨ। ਲੱਛਣ ਦੱਸ ਰਿਹਾ, ਮਤਲਬ ਕਿ ਇਹਨੂੰ ਆਪਾਂ ਆਇਡੈਂਟੀਫਾਈ ਕਿਵੇਂ ਕਰ ਸਕਦੇ ਹਾਂ, ਸਿਮਟਮ ਕੀ ਹੈ ਇਹਦੇ। ਕਹਿੰਦਾ ਪਾਣੀ, ਕਹਿੰਦਾ ਸਿੰਮ ਦੇ ਧੱਬੇ ਪੱਤਿਆਂ ਦੇ ਤਣੇ ਉੱਪਰ ਬਣਦੇ ਨੇ, ਚਿੱਟੀ ਉੱਲੀ ਬਣ ਜਾਂਦੀ ਹੈ, ਜਾਂ ਕਹਿੰਦਾ ਪੱਤਿਆਂ ਦੇ ਹੇਠਲੇ ਪਾਸੇ ਵੀ ਚਿੱਟੀ ਉੱਲੀ ਨਜ਼ਰ ਆਉਣੀ ਸ਼ੁਰੂ ਹੋ ਜਾਂਦੀ ਹੈ। ਕਿਹੜੀ ਕਿਹੜੀ ਫਸਲਾਂ ਦੇ ਵਿੱਚ ਹੁੰਦੀ ਹੈ ਰਾਜੇ ਇਹ? ਝੋਨੇ ਦੇ ਵਿੱਚ ਹੋ ਜਾਂਦੀ ਹੈ, ਆਲੂ ਦੇ ਵਿੱਚ ਹੋ ਜਾਂਦੀ ਹੈ, ਮੂੰਗੀ ਦੇ ਵਿੱਚ ਵੀ ਹੋ ਜਾਂਦੀ ਹੈ, ਕੱਦੂ ਦੇ ਵਿੱਚ ਵੀ ਹੋ ਜਾਂਦੀ ਹੈ। ਕੌਣ? ਇਹ ਫੰਗਲ ਡਿਸੀਜ਼ ਨੇ ਸਾਰੀਆਂ। ਸੈਕਿੰਡ ਹੈਗਾ ਰਾਜੇ ਸੀਡ ਰੋਟ, ਜਿਹਨੂੰ ਕਹਿ ਦਿੰਦੇ ਬੀਜ ਦੇ ਗਲਣ ਦਾ ਰੋਗ, ਇਹਨੂੰ ਕਹਿ ਦਿੰਦੇ ਆ ਸੀਡ ਰੋਟ। ਇਹਦੇ ਵਿੱਚ ਕੀ ਹੁੰਦਾ, ਜ਼ਮੀਨ ਦੇ ਅੰਦਰ ਹੀ ਬੀਜ ਕੀ ਹੋ ਜਾਂਦਾ, ਗਲਣਾ ਸ਼ੁਰੂ ਹੋ ਜਾਂਦਾ, ਜਿਵੇਂ ਮੱਕੀ, ਝੋਨਾ ਅਤੇ ਸਬਜ਼ੀਆਂ ਦੇ ਵਿੱਚ ਆਮ ਪਾਈ ਜਾਂਦੀ ਹੈ ਫੰਗਲ ਡਿਸੀਜ਼। ਨੈਕਸਟ ਹੈਗੀ ਆ ਕੰਗਿਆਰੀ। ਕੰਗਿਆਰੀ ਹੁੰਦੀ ਆ, ਠੀਕ ਆ, ਆਪਣੀ ਸਮੱਟ। ਅਤੇ ਇਹਦੇ ਵਿੱਚ ਕੀ ਹੁੰਦਾ ਰਾਜੇ, ਇਹਦੇ ਵਿੱਚ ਦਾਣਿਆਂ ਦੀ ਥਾਂ 'ਤੇ ਕਹਿੰਦਾ ਕਾਲਾ ਧੂੜਾ ਬਣ ਜਾਂਦਾ। ਮੰਨ ਲਓ ਦਾਣਾ ਸੀਗਾ, ਅੰਦਰੋਂ ਅੰਦਰ ਹੀ ਕੀ ਹੋ ਗਿਆ, ਗਲਣਾ ਸ਼ੁਰੂ ਹੋ ਗਿਆ,
ਨੈਕਸਟ ਹੈਗਾ ਵਾਈਟ ਰਸਟ। ਵਾਈਟ ਰਸਟ ਹੁੰਦਾ ਚਿੱਟਾ ਰੋਗ। ਇਹਦੇ ਵਿੱਚ ਕੀ ਹੁੰਦਾ ਰਾਜੇ, ਪੌਦਿਆਂ ਦੇ ਉੱਪਰ ਨਾ ਚਿੱਟੇ ਚਿੱਟੇ ਧੱਬੇ ਬਣ ਜਾਂਦੇ ਆਟੇ ਵਰਗੇ। ਇਹਦੇ ਵਿੱਚ ਜਿਵੇਂ ਬੇਰ ਹੋ ਗਿਆ, ਮਟਰ ਹੋ ਗਿਆ, ਇਹਦੀ ਫਸਲਾਂ ਦੇ ਵਿੱਚ ਕੀ ਆਮ ਪਾਈ ਜਾਂਦੀ ਹੈ, ਇਹ ਫੰਗਲ ਡਿਸੀਜ਼। ਓਕੇ ਜੀ, ਨੈਕਸਟ ਗੱਲ ਕਰਦੇ ਆ ਆਪਾਂ, ਨੈਕਸਟ ਮੂਵ ਕਰਦੇ ਆ। ਆਹ ਦੇਖੋ ਤੁਸੀਂ ਪੜ੍ਹ ਲਿਓ ਰਾਜੇ, ਇਸ ਲਈ ਮੈਂ ਹੁਣੇ ਪੜ੍ਹਾਈ ਆ ਪੰਜਾਬੀ ਦੇ ਵਿੱਚ, ਇਹ ਮੈਂ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਤੁਹਾਡਾ, ਠੀਕ ਹੈ। ਨੈਕਸਟ ਮੂਵ ਕਰਦੇ ਆ ਆਪਾਂ, ਇਹ ਸਾਰਾ ਕੁਝ ਦੇਖੋ ਆਵੇ। ਆਹ ਤੁਹਾਡੀ ਜਿਹੜੀ ਮੈਂ ਦੱਸਿਆ ਵੀ ਬੀਜ ਕਿਵੇਂ ਗਲ ਜਾਂਦਾ, ਇਹਦੀ ਫੋਟੋ ਵੀ ਮੈਂ ਲਗਾਈ ਹੋਈ ਹੈ, ਜੋ ਮੈਂ ਹੁਣੇ ਬੋਲ ਕੇ ਆਇਆ ਪੰਜਾਬੀ ਦੇ ਵਿੱਚ ਉਹ ਮੈਂ ਇੰਗਲਿਸ਼ ਦੇ ਵਿੱਚ ਤੁਹਾਨੂੰ ਇੱਥੇ ਲਿਖਿਆ ਹੋਇਆ। ਨੈਕਸਟ ਗੱਲ ਕਰਦੇ ਹਾਂ ਵੀ ਜਵਾਨੂਆਂ ਦੇ ਨਾਲ ਹੋਣ ਵਾਲੀਆਂ ਬਿਮਾਰੀਆਂ, ਠੀਕ ਹੈ। ਤਾਂ ਜਵਾਨੂਆਂ ਨਾਲ ਦੇਖਦੇ ਹਾਂ ਵੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਹੁੰਦੀਆਂ ਰਾਜੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬੈਕਟੀਰੀਅਲ ਡਿਸੀਜ਼। ਬੈਕਟੀਰੀਆ ਦੇ ਨਾਲ ਬਹੁਤ ਸਾਰੀਆਂ ਡਿਸੀਜ਼ ਹੁੰਦੀਆਂ, ਜਿਵੇਂ ਮੰਨ ਲਓ ਵੀ ਇਨਸਾਨਾਂ ਦੇ ਵਿੱਚ ਕਿਵੇਂ ਹੁੰਦੀਆਂ, ਇਨਸਾਨਾਂ ਦੇ ਵਿੱਚ ਜਿਵੇਂ ਟੀਬੀ ਰੋਗ ਹੋ ਗਿਆ, ਹੈਜਾ ਹੋ ਗਿਆ, ਹੈ ਨਾ, ਇਹ ਬੜੀਆਂ ਖਤਰਨਾਕ ਬਿਮਾਰੀਆਂ ਨੇ ਜਿਹੜੀਆਂ ਕਿ ਬੈਕਟੀਰੀਆ ਦੁਆਰਾ ਇਨਸਾਨਾਂ ਦੇ ਵਿੱਚ ਫੈਲਾਈਆਂ ਜਾਂਦੀਆਂ। ਅਤੇ ਇਵੇਂ ਜਿਹੜੇ ਬੈਕਟੀਰੀਆ ਹੁੰਦੇ ਆ ਰਾਜੇ, ਉਹ ਪੌਦਿਆਂ ਦੇ ਨੁਕਸਾਨ ਪਹੁੰਚਾਉਂਦੇ ਆ, ਤਾਂ ਪੌਦਿਆਂ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਕਰਦੇ ਆ। ਉਹ ਕਿਵੇਂ ਕਰਦੇ ਆ, ਜਿਵੇਂ ਮੰਨ ਲਓ ਕਿ ਪੌਦਿਆਂ ਦੇ ਜਿਵੇਂ ਕੁਦਰਤੀ ਖੁੱਲ੍ਹੇ ਹਿੱਸੇ ਹੋ ਗਏ, ਜਿੱਥੇ ਕੀ ਆ ਉਹਨਾਂ ਨੂੰ ਵੜਨ ਦੀ ਜਗ੍ਹਾ ਮਿਲ ਜੂਗੀ, ਉਹ ਕੀ ਕਰ ਦੇਣਗੇ, ਵੜ ਕੇ ਅੰਦਰ ਕੀ ਕਰ ਦੇਣਗੇ, ਆਪਣੀ ਰਿਐਕਸ਼ਨ ਕਰਨਾ ਸ਼ੁਰੂ ਕਰ ਦੇਣਗੇ ਅਤੇ ਨੁਕਸਾਨ ਪਹੁੰਚਾਉਣਗੇ। ਇਹਦੇ ਵਿੱਚ ਰਾਜੇ ਜਿਹੜਾ ਪਹਿਲਾਂ ਆ ਜਾਂਦਾ ਤੁਹਾਡਾ ਬਲਾਈਟ, ਉਹੀ ਝੁੱਲਸ ਰੋਗ ਹੋ ਗਿਆ। ਇਹ ਰੋਗ ਪੰਜਾਬ ਦੀ ਮੁੱਖ ਫਸਲ ਝੋਨੇ 'ਤੇ ਹੁੰਦਾ। ਜਿੱਥੇ ਪੰਜਾਬ ਦੀ ਗੱਲ ਆ ਗਈ ਰਾਜੇ, ਉਹ ਚੀਜ਼ ਤਾਂ ਮੋਸਟ ਮੋਸਟ ਇੰਪੋਰਟੈਂਟ ਬਣੂਗੀ, ਕਿਉਂਕਿ ਆਪਾਂ ਪੰਜਾਬ ਪਟਵਾਰੀ ਦਾ ਇਗਜ਼ਾਮ ਦੇਣ ਜਾ ਰਹੇ ਹਾਂ ਅਤੇ ਪੰਜਾਬ ਬਾਰੇ ਤਾਂ ਪੁੱਛਿਆ ਹੀ ਜਾਊਗਾ। ਤਾਂ ਇਹ ਜਿਹੜਾ ਝੋਨਾ ਹੁੰਦਾ, ਜਿਹਨੂੰ ਆਪਾਂ ਪੈਡੀ ਕਹਿ ਦਿੰਦੇ ਹਾਂ, ਇਹ ਪੰਜਾਬ ਦੇ ਵਿੱਚ ਮੁੱਖ ਰੋਗ ਆ ਝੋਨੇ ਦਾ, ਝੁੱਲਸ ਰੋਗ, ਜਿਹਨੂੰ ਆਪਾਂ ਬਲਾਈਟ ਕਹਿ ਦਿੰਦੇ ਹਾਂ। ਇਹਦੇ ਵਿੱਚ ਕੀ ਹੁੰਦਾ ਕਹਿੰਦਾ ਰਾਜੇ, ਹਰੀਆਂ ਪੀਲੀਆਂ ਧਾਰੀਆਂ ਪੱਤਿਆਂ ਦੇ ਉੱਪਰ ਆ ਜਾਂਦੀਆਂ, ਕਿਨਾਰਿਆਂ 'ਤੇ ਬਣ ਜਾਂਦੀਆਂ, ਅਤੇ ਇਸ ਤੋਂ ਬਾਅਦ ਉਹ ਕੀ ਹੋ ਜਾਂਦਾ, ਖਤਮ ਹੋਣਾ ਸ਼ੁਰੂ ਹੋ ਜਾਂਦਾ ਪੌਦਾ, ਰਾਈਟ ਹੈ ਜੀ। ਨੈਕਸਟ ਹੈਗਾ ਰਾਜੇ, ਤਣੇ ਦਾ ਗਲਣਾ ਅਤੇ ਪੱਤਿਆਂ ਦਾ ਧੱਬਾ ਰੋਗ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਟੈਮ ਰੂਟ ਅਤੇ ਲੀਫ ਸਪੋਟ, ਇੱਥੇ ਡਿਸੀਜ਼ ਆਉਣੀਆਂ ਸ਼ੁਰੂ ਹੋ ਜਾਂਦੀਆਂ। ਇਹਦੇ ਵਿੱਚ ਤਣੇ ਹੋ ਗਏ, ਪੱਤਿਆਂ ਦੇ ਉੱਪਰ ਪਾਣੀ ਭਿੱਜੇ ਨਿਸ਼ਾਨ ਪੈਣੇ ਸ਼ੁਰੂ ਹੋ ਜਾਂਦੇ ਆ, ਕਿੱਥੇ, ਫਸਲਾਂ ਦੇ ਵਿੱਚ। ਨੈਕਸਟ ਹੈਗਾ ਰਾਜੇ, ਵਿਸ਼ਾਣੂਆਂ ਨਾਲ ਹੋਣ ਵਾਲੇ ਰੋਗ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵਾਇਰਲ ਡਿਸੀਜ਼ ਆਫ ਕਰੋਪਸ ਕਹਿ ਦਿੰਦੇ ਹਾਂ। ਹੁਣ ਇਹਦੇ ਵਿੱਚ ਕੀ ਹੈ, ਜਿਵੇਂ ਹੁਣ ਮੰਨ ਲਓ ਵਾਇਰਲ ਡਿਸੀਜ਼ ਜਿਹੜੀਆਂ ਹੁੰਦੀਆਂ, ਜਿਵੇਂ ਇਨਸਾਨਾਂ ਦੇ ਵਿੱਚ ਜਿਵੇਂ ਏਡਸ ਹੋ ਗਿਆ, ਹੈ ਨਾ, ਇਹ ਆਪਣਾ ਆਪਾਂ ਨੂੰ ਕੀ ਵਾਇਰਲ ਦੇ ਥਰੂ ਹੀ ਹੁੰਦਾ ਨਾ ਹਮੇਸ਼ਾ। ਅਤੇ ਜਿਵੇਂ ਹੁਣ ਤੁਹਾਡਾ ਆਹ ਕਰੋਨਾ ਵਾਇਰਸ ਸੀਗਾ, ਇਹ ਵੀ ਵਾਇਰਲ ਡਿਸੀਜ਼ ਸੀਗੀ। ਤਾਂ ਉਵੇਂ ਰਾਜੇ ਕਹਿੰਦਾ ਪੌਦਿਆਂ ਦੇ ਵਿੱਚ ਅਲੱਗ ਅਲੱਗ ਕਿਸਮ ਦੇ ਵਿਸ਼ਾਣੂ ਰੋਗ ਕਹਿੰਦਾ ਕੀੜੇ ਮਕੌੜੇ ਦੁਆਰਾ ਫੈਲਾਏ ਜਾਂਦੇ ਆ, ਜਿਵੇਂ ਚਿੱਟੀ ਮੱਖੀ ਹੋ ਗਈ, ਇਹ ਨਰਮੇ ਦੇ ਵਿੱਚ ਕੀ ਕਰਦੀ ਆ, ਠੁੱਠੀ ਰੋਗ ਫੈਲਾਉਂਦੀ ਆ। ਠੁੱਠੀ ਰੋਗ ਪਤਾ ਕੀ ਹੁੰਦਾ, ਠੁੱਠੀ ਰੋਗ ਚਲੋ ਪਿੰਡਾਂ ਵਾਲਿਆਂ ਤੋਂ ਪਤਾ ਹੋਊਗਾ, ਠੁੱਠੀ ਰੋਗ ਦੇ ਵਿੱਚ ਕੀ ਆ, ਪੱਤੇ ਜਿਵੇਂ ਮੰਨ ਲਓ ਨੋਰਮਲ ਪੱਤਾ ਕੀ ਹੁੰਦਾ, ਇੱਦਾਂ ਹੁੰਦਾ ਨੋਰਮਲ ਪੱਤਾ, ਤਾਂ ਪੱਤੇ ਨੂੰ ਕੀ ਕਰਦਾ, ਅੰਦਰੋਂ ਅੰਦਰ ਨੂੰ ਮੋੜਨਾ ਸ਼ੁਰੂ ਕਰ ਦਿੰਦਾ, ਅੰਦਰ ਨੂੰ ਜਦੋਂ ਮੋੜ ਦੂਗਾ ਤਾਂ ਗੋਲ ਹੋਣਾ ਸ਼ੁਰੂ ਹੋ ਜਾਂਦਾ, ਠੁੱਠੀ ਵਾਂਗ। ਠੁੱਠੀ ਵਾਂਗ ਕੀ ਹੋ ਜੂਗਾ, ਗੋਲ ਹੋ ਜੂਗਾ। ਜਦੋਂ ਪੱਤਾ ਇਕੱਠਾ ਹੋ ਗਿਆ ਤਾਂ ਪ੍ਰੋਪਰ ਢੰਗ ਦੇ ਨਾਲ ਕੀ ਕਰੂਗਾ, ਉਹ ਆਪਣਾ ਭੋਜਨ ਨਹੀਂ ਬਣਾ ਸਕੂਗਾ ਅਤੇ ਹੌਲੀ ਹੌਲੀ ਕੀ ਆ, ਪੌਦਾ ਮਰਨਾ ਸ਼ੁਰੂ ਹੋ ਜੂਗਾ, ਠੀਕ ਹੈ। ਇਹ ਸਾਰੇ ਨੇ ਜਿਹੜੇ ਵਾਇਰਲ ਡਿਸੀਜ਼ ਨੇ, ਠੀਕ ਹੈ। ਤਾਂ ਇਹ ਜ਼ਿਆਦਾ ਭਿਆਨਕ ਹੁੰਦੇ ਨੇ ਰਾਜੇ, ਇਹਨਾਂ ਦੀ ਰੋਕਥਾਮ ਬਹੁਤ ਘੱਟ ਹੁੰਦੀ ਹੈ, ਤਾਂ ਇਹਨਾਂ ਨੂੰ ਬਹੁਤ ਧਿਆਨ 'ਚ ਰੱਖਣਾ ਪੈਂਦਾ। ਹੁਣ ਤੁਹਾਨੂੰ ਮੈਂ ਦੱਸ ਦਿੰਦਾ, ਇਹਦੇ ਵਿੱਚ ਮੈਂ ਤੁਹਾਨੂੰ ਟੇਬਲ ਪੜ੍ਹਾ ਦਿੰਦਾ, ਇੱਕ ਵਾਰੀ ਟੇਬਲ ਪੜ੍ਹ ਲਉਂਗੇ ਤੁਹਾਨੂੰ ਜ਼ਿਆਦਾ ਕਲੀਅਰ ਹੋ ਜੂਗਾ। ਪਹਿਲਾਂ ਹੈਗਾ ਠੁੱਠੀ ਰੋਗ, ਜੇ ਆਪਾਂ ਇੰਗਲਿਸ਼ ਦੇ ਵਿੱਚ ਗੱਲ ਕਰੀਏ ਇਹਨੂੰ ਕਹਿ ਦਿੰਦੇ ਆ ਲੀਫ ਕਰਲ ਡਿਸੀਜ਼। ਲੀਫ ਕਰਲ ਦਾ ਮਤਲਬ ਕੀ ਹੈ, ਆਹ ਦੇਖੋ ਪੱਤੇ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ, ਜਿਹੜਾ ਲੀਫ ਹੁੰਦੀ ਆ ਉਹ ਕਰਲ ਕਰਨਾ ਸ਼ੁਰੂ ਕਰ ਦਿੰਦੀ ਆ, ਮੁੜਨਾ ਸ਼ੁਰੂ ਕਰ ਦਿੰਦੀ ਹੈ। ਇਹਦੇ ਵਿੱਚ ਕੀ ਹੁੰਦਾ ਵੀ ਪੱਤੇ ਸਿਰਿਆਂ ਤੋਂ ਮੁੜਨੇ ਸ਼ੁਰੂ ਹੋ ਜਾਂਦੇ ਆ, ਇਹਦੇ ਵਿੱਚ ਨਰਮਾ ਹੋ ਗਿਆ, ਪਪੀਤਾ ਹੋ ਗਿਆ, ਮਿਰਚਾਂ ਹੋ ਗਈਆਂ, ਟਮਾਟਰ ਹੋ ਗਿਆ, ਇਹਨਾਂ ਦੇ ਵਿੱਚ ਇਹ ਆਮ ਡਿਸੀਜ਼ ਪਾਈ ਜਾਂਦੀ ਹੈ। ਅੱਗੇ ਆ ਗਿਆ ਚਿਤਕਬਰਾ ਰੋਗ। ਚਿਤਕਬਰਾ ਹੁੰਦਾ ਰਾਜੇ ਜਿਹੜੀ ਮੋਇਸ ਡਿਸੀਜ਼ ਹੁੰਦੀ ਹੈ, ਇਹਦੇ ਵਿੱਚ ਕੀ ਹੁੰਦਾ ਵੀ ਪੱਤਿਆਂ 'ਤੇ ਨਾ ਪੀਲੇ ਅਤੇ ਹਰੇ ਰੰਗ ਦੇ ਚਟਾਕ ਪੈ ਜਾਂਦੇ ਆ, ਧੱਬੇ ਪੈ ਜਾਂਦੇ ਆ। ਇਹ ਆਮ ਮੂੰਗੀ ਦੀ ਫਸਲ ਹੋ ਗਈ, ਭਿੰਡੀ ਹੋ ਗਈ, ਪਪੀਤਾ ਹੋ ਗਿਆ, ਆਲੂ ਹੋ ਗਿਆ, ਇਹਨਾਂ 'ਤੇ ਦੇਖਣ ਨੂੰ ਆਮ ਮਿਲਦੀ ਹੈ। ਇਹ ਸਾਰੇ ਕੀ ਨੇ, ਵਾਇਰਲ ਡਿਸੀਜ਼ ਨੇ। ਓਕੇ ਜੀ, ਆਈ ਹੋਪ ਤੁਹਾਨੂੰ ਇੱਥੇ ਤੱਕ ਤਾਂ ਬਹੁਤ ਵਧੀਆ ਸਮਝ ਆ ਗਿਆ ਹੋਊਗਾ। ਅਤੇ ਜੇ ਮੈਂ ਹੁਣ ਗੱਲ ਕਰਾਂ, ਇਹ ਸੀਗਾ ਸਾਰਾ ਬੇਸਿਕ ਲੈਵਲ, ਇਹ ਸੀਗਾ 70% ਲੈਵਲ, ਪਰ ਆਪਾਂ ਪੇਪਰ ਦੇ ਵਾਸਤੇ ਕਰਨਾ 101% ਲੈਵਲ। ਵੀ ਆਪਾਂ ਤਾਂ ਮੌਕਾ ਦੇਣਾ ਨਹੀਂ ਇਗਜ਼ਾਮੀਨਰ ਨੂੰ ਵੀ ਆਪਾਂ ਕੋਈ ਚੀਜ਼ ਛੱਡ ਕੇ ਜਾਈਏ। ਤਾਂ ਅੱਜ ਦੀ ਅਗਰ ਆਪਾਂ ਮੇਨ ਗੱਲ ਕਰੀਏ, ਵੀਡੀਓ ਹੁਣ ਸਟਾਰਟ ਹੁੰਦੀ ਹੈ, ਇੱਥੋਂ ਦੇਖੋ ਤੁਹਾਡੇ ਦਿਮਾਗ ਦੇ ਕਪਾਟ ਖੁੱਲ੍ਹਣੇ ਸ਼ੁਰੂ ਹੋ ਜਾਣਗੇ, ਇੱਥੋਂ ਦਿਮਾਗ ਦੇ ਵਿੱਚ ਜਿਹੜਾ ਭੂਸਾ ਭਰਿਆ ਥੋੜ੍ਹਾ ਖਤਮ ਹੋ ਜਾਊਗਾ, ਕਿਉਂਕਿ ਅੱਜ ਜਿਹੜੀ ਮੈਂ ਤੁਹਾਨੂੰ ਚੀਜ਼ ਕਰਵਾਊਂਗਾ ਤੁਹਾਨੂੰ 101% ਇਗਜ਼ਾਮ ਦੇ ਵਿੱਚ ਹੈਲਪਫੁਲ ਹੋਊਗੀ, ਇਹ ਮੇਰੀ ਗਰੰਟੀ ਹੈ। ਪਰ ਧਿਆਨ ਦੇ ਨਾਲ ਤੁਸੀਂ ਸਮਝਣੀ ਹੈ, ਧਿਆਨ ਦੇ ਨਾਲ ਤੁਸੀਂ ਪੜ੍ਹਨੀ ਹੈ, ਆਹ ਸਾਰਾ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਭਾਈ। ਹੁਣ ਗੱਲ ਕਰਦੇ ਹਾਂ ਵੀ ਜਿਹੜਾ ਇਨਸੈਕਟ ਹੈ, ਇਨਸੈਕਟ ਦੇ ਉੱਤੋਂ ਕੁਸ਼ਚਨ ਪੁੱਛਿਆ ਹੀ ਜਾਊਗਾ। ਦੇਖੋ ਪੰਛੀ ਹੋ ਗਏ, ਜਾਨਵਰ ਹੋ ਗਏ, ਇਹ ਆਪਾਂ ਨੂੰ ਦੇਖੋ ਆਮ ਆਪਾਂ ਦੇਖਣ ਨੂੰ ਵੀ ਮਿਲਦੇ ਆਪਾਂ ਨੂੰ, ਪਰ ਜਿਹੜੇ ਇਨਸੈਕਟ ਹੋ ਗਏ ਹੈਗੇ ਆ, ਉਹ ਇੰਨੇ ਤਰ੍ਹਾਂ ਦੀ ਜਾਤੀਆਂ ਹੈਗੀਆਂ ਉਹਨਾਂ ਦੀਆਂ,
ਆਪਾਂ ਨੂੰ ਆਇਡੈਂਟੀਫਾਈ ਨਹੀਂ ਹੁੰਦੇ ਆਮ ਨੋਰਮਲ ਆਪਾਂ ਦੇਖਦੇ ਨਹੀਂ ਹੈ ਨਾ, ਕਿਉਂਕਿ ਬਹੁਤ ਛੋਟੇ ਹੁੰਦੇ, ਇੱਕ ਤਾਂ ਆਪਾਂ ਤਾਂ ਨਹੀਂ ਆਪਣੀ ਨਿਗਾਹ ਦੇ ਵਿੱਚ ਆਉਂਦੇ, ਦੂਜਾ ਆਪਾਂ ਇਹਨਾਂ ਨਾਲ ਇੰਨਾ ਵਿਚਰਦੇ ਨਹੀਂ ਗੇ, ਆਪਣਾ ਇੰਨਾ ਇਹਨਾਂ ਨਾਲ ਹੁੰਦਾ ਨਹੀਂ, ਵਾਹ ਨਹੀਂ ਪੈਂਦਾ। ਤਾਂ ਇਸ ਕਰਕੇ ਇਨਸੈਕਟ ਦੇ ਬਾਰੇ ਆਪਾਂ ਥੋੜ੍ਹਾ ਡਿਟੇਲ 'ਚ ਪੜ੍ਹ ਲੈਂਦੇ ਹਾਂ। ਪਹਿਲਾਂ ਆਪਾਂ ਪੜ੍ਹਦੇ ਵੀ ਇਨਸੈਕਟ ਦਾ ਲਾਈਫ ਸਾਈਕਲ ਕੀ ਹੁੰਦਾ, ਵੀ ਕਿਵੇਂ ਇਨਸੈਕਟ ਬਣਦਾ। ਤਾਂ ਮੋਸਟਲੀ ਸਾਰੇ ਇਨਸੈਕਟ ਦਾ ਲਾਈਫ ਸਾਈਕਲ ਸੇਮ ਹੀ ਹੁੰਦਾ। ਤਾਂ ਇਹ ਚਾਰ ਸਟੇਜ ਦਾ ਲਾਈਫ ਸਾਈਕਲ ਹੁੰਦਾ, ਯਾਦ ਰੱਖਿਓ। ਇਹਦੇ ਵਿੱਚ ਚਾਰ ਸਟੇਜਾਂ ਹੁੰਦੀਆਂ। ਪਹਿਲਾਂ ਬਣਦਾ ਭਾਈ ਇਹਦਾ ਅੰਡਾ, ਐੱਗ ਬਣ ਜਾਂਦਾ, ਫਿਰ ਲਾਰਵਾ ਬਣ ਜਾਂਦਾ, ਫਿਰ ਪੂਪਾ ਬਣ ਜਾਂਦਾ, ਅਤੇ ਫਿਰ ਬਣ ਜਾਂਦਾ ਅਡਲਟ। ਮਤਲਬ ਫਿਰ ਕੀ ਆ, ਪੂਰਾ ਐਨ ਜਵਾਨ ਹੋ ਜਾਂਦਾ, ਉਹ ਬਾਹਰ ਆ ਜਾਂਦਾ ਆਪਣਾ ਪੂਰਾ ਤਿਆਰੀ ਸ਼ਿਆਰੀ ਦੇ ਨਾਲ ਨੁਕਸਾਨ ਪਹੁੰਚਾਉਣ ਵਾਸਤੇ। ਠੀਕ ਹੈ, ਜੇ ਬਾਕੀ ਗੱਲ ਕਰੀਏ ਤਾਂ ਬਾਕੀਆਂ ਦੇ ਵਿੱਚ 3 ਸਟੇਜ ਲਾਈਫ ਸਾਈਕਲ ਹੁੰਦਾ, ਪਰ ਇਨਸੈਕਟ ਦੇ ਵਿੱਚ ਕਿੰਨਾ ਹੁੰਦਾ, 4 ਸਟੇਜ ਲਾਈਫ ਸਾਈਕਲ। ਪਰ ਜਿਹੜਾ ਇਨਸੈਕਟ ਹੁੰਦਾ, ਜੇ ਆਪਾਂ ਗੱਲ ਕਰੀਏ ਤਾਂ ਬੋਰਨ ਕਿਵੇਂ ਹੁੰਦਾ, ਐੱਗ ਦੇ ਸ਼ੇਪ ਦੇ ਵਿੱਚ ਬੋਰਨ ਹੁੰਦਾ। ਪੁੱਛਿਆ ਜਾ ਸਕਦਾ ਵੀ ਇਨਸੈਕਟ ਦੀ ਜਿਹੜੀ ਫਸਟ ਸਟੇਜ ਕਿਹੜੀ ਹੈ ਲਾਈਫ ਸਾਈਕਲ ਦੀ, ਐੱਗ ਹੈ, ਅਤੇ ਲਾਸਟ ਸਟੇਜ ਕਿਹੜੀ ਆ, ਆਪਣਾ ਅਡਲਟ। ਅੱਛਾ, ਨਾਲ ਹੀ ਆਪਾਂ ਸਟੱਡੀ ਪੜ੍ਹ ਲੈਂਦੇ ਹਾਂ ਵੀ ਜਿਹੜੀ ਇਨਸੈਕਟ ਦੀ ਸਟੱਡੀ, ਉਹਨੂੰ ਕੀ ਕਹਿ ਦਿੰਦੇ ਆ, ਐਂਟੋਮੋਲੋਜੀ। ਠੀਕ ਹੈ, ਐਂਟੋਮੋਲੋਜੀ ਕੀ ਆ, ਸਟੱਡੀ ਆਫ ਦਾ ਇਨਸੈਕਟ। ਇਹਦੇ ਬਾਰੇ ਵੀ ਪੁੱਛਿਆ ਜਾ ਸਕਦਾ, ਇੱਥੋਂ ਵੀ ਕੁਸ਼ਚਨ ਜ਼ਰੂਰ ਆਊਗਾ, ਇੱਕ ਨਿਕਲ ਕੇ ਆਊਗਾ। ਹੁਣ ਨੈਕਸਟ ਜਿਹੜਾ ਮੈਂ ਤੁਹਾਨੂੰ ਕਰਵਾਉਣ ਜਾ ਰਿਹਾ ਰਾਜੇ, 10 ਮੋਸਟ ਹਾਰਮਫੁੱਲ ਡਿਸੀਜ਼ ਇਨਸੈਕਟ ਕਰਵਾਉਣ ਜਾ ਰਿਹਾ, ਜਿਹੜੇ ਕਿ ਫਸਲਾਂ ਦੇ ਵਿੱਚ ਵੱਧ ਤੋਂ ਵੱਧ ਨੁਕਸਾਨ ਕਰਦੇ ਆ। ਆਹ ਦੇਖੋ, ਮੈਂ ਇੱਕ ਬਟਰਫਲਾਈ ਦਾ ਲਿਆ। ਪਹਿਲਾਂ ਐੱਗ ਸੀਗਾ, ਐੱਗ ਤੋਂ ਲਾਰਵਾ ਬਣ ਗਿਆ, ਲਾਰਵੇ ਤੋਂ ਪੂਪਾ ਬਣ ਗਿਆ, ਅਤੇ ਉਸ ਤੋਂ ਬਾਅਦ ਕੀ ਹੋ ਗਿਆ, ਯੰਗ ਹੋ ਗਿਆ ਭਾਈ, ਉਹ ਅਡਲਟ ਬਣ ਗਿਆ। ਅਡਲਟ ਬਣ ਕੇ ਉਹ ਤਿਆਰ ਹੋ ਗਿਆ ਅਤੇ ਆਪਣਾ ਕੰਮ ਕਰਨਾ ਸਟਾਰਟ ਕਰ ਦੂਗਾ। ਠੀਕ ਹੈ, ਇਹ ਮੈਂ ਫੋਟੋ ਤਾਂ ਪਾਈ ਆ ਤੁਹਾਡੇ ਦਿਮਾਗ ਦੇ ਵੀ ਥੋੜ੍ਹਾ ਜਿਹਾ ਹੋਰ ਕਲੀਅਰ ਹੋ ਜਾਏ 101%। ਹੁਣ ਗੱਲ ਕਰਦੇ ਹਾਂ ਭਾਈ, ਜਿਹੜੇ ਮੈਂ ਆਹ ਪੜ੍ਹਾ ਰਿਹਾ, ਇਹ ਤੁਹਾਡੇ ਉਂਗਲਾਂ 'ਤੇ ਰੱਟੇ ਹੋਣੇ ਚਾਹੀਦੇ ਆ। ਇਹਨਾਂ ਦੇ ਸੈਂਟੀਫਿਕ ਨੇਮ ਹੋ ਗਏ, ਕਿਹੜੀ ਕਿਹੜੀ ਫਸਲ ਨੂੰ ਪ੍ਰਭਾਵਿਤ ਕਰਦੇ ਆ, ਸਭ ਕੁਛ ਤੁਹਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ। 10 ਤਾਂ ਤੁਸੀਂ ਛੱਡ ਕੇ ਜਾਣੇ ਨਹੀਂ, ਕਿਉਂਕਿ ਇਹ ਜਿਹੜੇ 10 ਹੈਗੇ ਆ, ਇੰਡੀਆ ਲੈਵਲ ਦੇ ਵੀ ਆ ਅਤੇ ਪੰਜਾਬ ਲੈਵਲ ਦੇ ਵੀ ਹੈ। ਪਹਿਲਾਂ ਆਪਾਂ ਗੱਲ ਕਰਦੇ ਹਾਂ ਸਟੈਂਪ ਬੋਰਡਰ ਦੀ। ਸਟੈਂਪ ਬੋਰਡਰ ਦੇਖੋ, ਦੇਖ ਲਓ, ਤੁਸੀਂ ਆਮ ਹੀ ਦੇਖਦੇ ਹੋਵੋਗੇ ਸਟੈਂਪ ਬੋਰਡਰ ਨੂੰ। ਇਹ ਜਿਹੜੇ ਹੈਗੇ ਰਾਜੇ, ਸਟੈਂਪ ਬੋਰਡਰ ਇਹ ਕੈਟਰਪਿਲਰ ਦੀ ਕੈਟਾਗਰੀ 'ਚ ਆਉਂਦਾ। ਕਹਿੰਦਾ ਵੀ ਅੰਤ ਦੇ ਵਿੱਚ ਜਦੋਂ ਇਹ ਛੋਟਾ ਹੁੰਦਾ, ਮਤਲਬ ਹੌਲੀ ਹੌਲੀ ਕੀ ਆ, ਪੀਲੇ ਅਤੇ ਭੂਰੇ ਰੰਗ ਦਾ ਕੀੜੇ ਦੇ ਵਿੱਚ ਬਦਲ ਜਾਂਦਾ। ਹੁਣ ਕਿਹੜੀ ਫਸਲ ਨੂੰ ਨੁਕਸਾਨ ਪਹੁੰਚਾਉਂਦਾ ਇਹ ਰਾਜੇ? ਇਹ ਚਾਵਲ, ਜਿਹਨੂੰ ਆਪਾਂ ਚੌਲ ਕਹਿ ਦਿੰਦੇ ਹਾਂ, ਝੋਨਾ ਕਹਿ ਦਿੰਦੇ ਹਾਂ, ਬਾਜਰਾ, ਮੱਕੀ, ਸ਼ੂਗਰ ਕੇਨ, ਅੰਬ, ਅੰਜੀਰ, ਰਬੜ, ਇਹ ਸਾਰਿਆਂ ਨੂੰ ਕੀ ਕਰਦਾ, ਨੁਕਸਾਨ ਪਹੁੰਚਾਉਂਦਾ। ਸਾਰੀਆਂ ਫਸਲਾਂ ਯਾਦ ਰੱਖਣ ਦੀ ਲੋੜ ਨਹੀਂ, ਮੇਨ ਮੇਨ ਯਾਦ ਰੱਖ ਲਿਓ, ਚਾਵਲ, ਬਾਜਰਾ, ਮੱਕੀ, ਗੰਨਾ, ਇਹ ਮੇਨ ਫਸਲਾਂ ਹੈਗੀਆਂ ਜਿਹੜੀਆਂ ਪੰਜਾਬ ਦੇ ਵਿੱਚ ਉਗਾਈਆਂ ਜਾਂਦੀਆਂ। ਆਪਾਂ ਪੰਜਾਬ ਨੂੰ ਹੀ ਟਾਰਗੇਟ ਕਰਨਾ। ਠੀਕ ਹੈ, ਪਰ ਨਾਲ ਇਹਦਾ ਸਭ ਤੋਂ ਇੰਪੋਰਟੈਂਟ ਚੀਜ਼ ਕੀ ਹੈ, ਇਹਦਾ ਵਿਗਿਆਨਿਕ ਨਾਮ, ਸੈਂਟੀਫਿਕ ਨੇਮ ਕੀ ਆ, ਸਿਰਪੋਫਗਾ, ਉਹ ਪੁੱਠੇ ਨਾਮ ਆ, ਯਾਦ ਰੱਖ ਲਿਓ। ਠੀਕ ਹੈ, ਪੇਪਰ ਤੁਸੀਂ ਜਿਹੜਾ ਤੁਸੀਂ ਯਾਦ ਰੱਖ ਲਿਓ, ਮੈਂ ਤੁਹਾਨੂੰ ਦੱਸਤਾ। ਠੀਕ ਹੈ, ਤਾਂ ਇਹ ਮੈਂ ਨਾਲ ਦੀ ਨਾਲ ਤੁਹਾਨੂੰ ਇੰਗਲਿਸ਼ ਦੇ ਵਿੱਚ ਵੀ ਰਾਜੇ ਦੱਸਿਆ ਹੋਇਆ, ਤਾਂ ਤੁਸੀਂ ਆਪਣਾ ਇੰਗਲਿਸ਼ ਦੇ ਵਿੱਚ ਵੀ ਜ਼ਰੂਰ ਪੜ੍ਹ ਲੈਣਾ ਰਾਜੇ। ਕਹਿੰਦਾ ਸਟੈਮ ਬੋਰਰ ਕੀ ਹੁੰਦਾ, ਆਰ ਦਾ ਕੈਟਰਪਿਲਰਸ ਦੈਟ ਇਵੈਂਚੁਅਲੀ ਟਰਨ ਇਨ ਟੂ ਦਾ ਯੈਲੋ ਔਰ ਬਰਾਊਨ ਮੋਟਸ। ਓਕੇ ਜੀ, ਅਤੇ ਕਿਹੜੀ ਕਿਹੜੀ ਕਰੋਪ ਨੂੰ ਇਫੈਕਟਿਡ ਕਰਦੇ ਨੇ? ਰਾਈਸ ਨੂੰ ਕਰਦੇ ਨੇ, ਤੁਹਾਡੇ ਭਾਈ ਫਿੰਗਰ ਮਿਲਟ ਨੂੰ ਕਰਦੇ ਨੇ, ਮੈਜ਼ੇ ਨੂੰ ਕਰਦੇ ਨੇ, ਰਬੜ ਨੂੰ ਕਰਦੇ ਨੇ, ਇਹ ਸਾਰਾ ਕੁਝ ਤੁਸੀਂ ਜ਼ਰੂਰ ਪੜ੍ਹ ਲੈਣਾ ਇੱਕ ਵਾਰੀ। ਰਾਈਟ, ਨਾਮ ਤੁਹਾਨੂੰ ਪਤਾ ਹੋਣੇ ਚਾਹੀਦੇ ਇਹਨਾਂ ਦੇ। ਨੈਕਸਟ ਗੱਲ ਕਰਦੇ ਹਾਂ, ਨੈਕਸਟ ਆ ਗਿਆ ਤੁਹਾਡਾ ਬੋਲ ਵਾਰਮ। ਬੋਲ ਵਾਰਮ ਕੀ ਆ ਰਾਜੇ? ਆਹ ਦੇਖੋ, ਆਹ ਸੁੰਡੀ ਜੀ ਜਿਹੜੀ ਸਭ ਤੋਂ ਵੱਧ ਨੁਕਸਾਨ ਕਰਦੀ ਆ ਕਪਾਹ ਨੂੰ, ਤਾਂ ਰਾਜੇ ਇਹ ਕੀ ਹੁੰਦਾ? ਕਹਿੰਦਾ ਕੀੜੇ ਦੇ ਲਾਰਵਾ ਲਈ ਇੱਕ ਆਮ ਸ਼ਬਦ ਹੈ। ਕੌਣ? ਬੋਲ ਵਾਰਮ। ਬੋਲ ਵਾਰਮ ਕੀ, ਆਪਾਂ ਇੱਕ ਸ਼ਬਦ ਵਰਤਦੇ ਹਾਂ ਕੀੜੇ ਦੇ ਲਾਰਵੇ ਵਾਸਤੇ। ਇਹ ਕੀ ਕਰਦਾ ਰਾਜੇ? ਫਸਲਾਂ ਨੂੰ ਕਹਿੰਦਾ, ਖਾਸ ਕਰਕੇ ਕਪਾਹ ਹੋ ਗਿਆ, ਫਲਦਾਰ ਫਸਲਾਂ ਹੋ ਗਈਆਂ, ਉੱਥੇ ਫਲ 'ਤੇ ਹਮਲਾ ਕਰਦਾ, ਅਤੇ ਇਹ ਕੀ ਕਰਦਾ, ਉਹਦੇ ਅੰਦਰ ਵੜ ਜਾਂਦਾ ਰਾਜੇ, ਅੰਦਰ ਵੜ ਕੇ ਉਹਨੂੰ ਅੰਦਰੋਂ ਨੁਕਸਾਨ ਪਹੁੰਚਾਉਂਦਾ। ਇਹਦੇ ਵਿੱਚ ਹੋ ਗਿਆ ਤੁਹਾਡਾ ਲਾਲ ਜਾਂ ਸੁਡਾਨ ਬੋਲ ਵਾਰਮ ਹੋ ਗਿਆ। ਇਹ ਸਭ ਤੋਂ ਵੱਧ ਨੁਕਸਾਨ ਪਹੁੰਚਾਉਣ ਵਾਲੇ ਬੋਲ ਵਾਰਮ ਨੇ। ਇਹਦਾ ਵਿਗਿਆਨਿਕ ਨਾਮ ਕੀ ਆ? ਹੈਲੀ ਕੋਪਰਫਾ ਅਰਮੀ ਗੇਰਾ। ਠੀਕ ਹੈ, ਇਹਦਾ ਹੈਗਾ ਵਿਗਿਆਨਿਕ ਨਾਮ, ਇੱਕ ਦੋ ਵਾਰ ਬੋਲੋਗੇ ਯਾਦ ਹੋ ਜੂਗਾ। ਠੀਕ ਹੈ ਜੀ, ਅਤੇ ਸਭ ਤੋਂ ਵੱਧ ਫਸਲ ਜਿਹਨੂੰ ਪ੍ਰਭਾਵਿਤ ਕਰਦਾ ਰਾਜੇ, ਕਪਾਹ ਹੋ ਗਿਆ, ਛੋਲੇ ਹੋ ਗਏ, ਸੂਰਜਮੁਖੀ ਅਤੇ ਟਮਾਟਰ। ਇਹਨੂੰ ਅੰਗਰੇਜ਼ੀ ਦੇ ਵਿੱਚ ਵੀ ਜ਼ਰੂਰ ਪੜ੍ਹ ਲੈਣਾ ਬੋਲ ਵਾਰਮ ਨੂੰ। ਨੈਕਸਟ ਗੱਲ ਕਰਦੇ ਹਾਂ ਥਰਪਿਸ। ਥਰਪਿਸ ਕੀ ਆ ਰਾਜੇ? ਇੱਕ ਬਿਲਕੁਲ ਬਹੁਤ ਛੋਟਾ ਸੂਈ ਦੇ ਕਾਰ ਵਾਲਾ ਇਨਸੈਕਟ ਹੈ। ਕਹਿੰਦਾ ਵੀ ਇਹ ਜਿਵੇਂ ਸਿਲਾਈ ਵਾਲੀ ਸੂਈ ਹੁੰਦੀ ਆ, ਉਹਦੇ ਕਾਰ ਜਿੰਨੀ ਕੀ ਹੁੰਦੀ, ਇਹਦੇ ਵਿੱਚ ਚਰਬੀ ਹੁੰਦੀ ਆ, ਬਹੁਤ ਛੋਟੇ ਕੀੜੇ ਹੁੰਦੇ ਨੇ ਜੋ ਕਿ ਕਹਿੰਦਾ ਵਿਸ਼ਵ ਭਰ ਦੇ ਵਿੱਚ ਬਹੁਤ ਸਾਰੇ ਪੌਦਿਆਂ ਨੂੰ ਖਾਂਦੇ ਆ, ਬਹੁਤ ਨੁਕਸਾਨ ਪਹੁੰਚਾਉਂਦੇ ਆ। ਇਹਦੇ ਵਿੱਚ ਜਿਹੜੀ ਦੋ ਹੈਗੇ ਰਾਜੇ, ਇੱਕ ਹੈਗਾ ਥੀਸਨੋਪਟੇਰਾ ਅਤੇ ਇੱਕ ਹੈਗਾ ਥੰਡਰ ਫਲੀਜ਼।
ਇਹ ਦੋ ਨਾਮ ਦੇ ਨਾਲ ਨਾਲ ਵੀ ਇਹਨਾਂ ਨੂੰ ਜਾਣਦੇ ਨੇ। ਅਤੇ ਜਿਹੜਾ ਥਰਪਿਸ ਕੀੜਾ ਰਾਜੇ, ਇਹ ਪੌਦਿਆਂ ਦੇ ਵਿੱਚ ਕੀ ਕਰਦਾ, ਰਸ ਚੂਸ ਕੇ ਨੁਕਸਾਨ ਪਹੁੰਚਾਉਂਦਾ, ਠੀਕ ਹੈ, ਸਕਿੰਗ ਇਨਸੈਕਟ ਹੈ ਇਹ। ਅਤੇ ਇਹ ਕੀ ਕਰਦਾ ਰਾਜੇ, ਪੌਦਿਆਂ ਦੇ ਵਿੱਚ ਨਾਲ ਇੱਕ ਵਾਇਰਸ ਫੈਲਾਉਂਦਾ ਜਿਹਦੇ ਕਰਕੇ ਵੱਧ ਤੋਂ ਵੱਧ ਨੁਕਸਾਨ ਹੁੰਦਾ। ਹੁਣ ਇਹਦਾ ਵਿਗਿਆਨਿਕ ਨਾਮ ਕੀ ਹੈ, ਥਾਈਸਨੋ ਪਟੇਰਾ, ਠੀਕ ਹੈ, ਥਾਈਨਸ ਪਟੇਰਾ ਇਹਦਾ ਵਿਗਿਆਨਿਕ ਨਾਮ ਹੈ। ਇਹ ਮੂੰਗਫਲੀ ਹੋ ਗਈ, ਤੁਹਾਡਾ ਕਪਾਹ ਹੋ ਗਿਆ, ਤੁਹਾਡੀ ਚਿੱਲੀ ਹੋ ਗਈ, ਹੈ ਨਾ, ਗੁਲਾਬ ਹੋ ਗਿਆ, ਅੰਗੂਰ ਹੋ ਗਿਆ, ਅਨਾਰ ਹੋ ਗਏ, ਇਹ ਸਾਰਿਆਂ ਨੂੰ ਨੁਕਸਾਨ ਪਹੁੰਚਾਉਂਦਾ ਤੁਹਾਡਾ ਥਰਪਿਸ। ਇਹਨੂੰ ਵੀ ਯਾਦ ਰੱਖ ਲਿਓ ਰਾਜੇ, ਇਹ ਵੀ ਇੰਪੋਰਟੈਂਟ ਹੈ ਤੁਹਾਡੇ ਇਗਜ਼ਾਮ ਦੇ ਵਾਸਤੇ। ਨੈਕਸਟ ਗੱਲ ਕਰਦੇ ਹਾਂ, ਫੋਰਥ ਵਨ ਆ ਗਿਆ ਰੂਟ ਬੋਰਰ। ਰੂਟ ਬੋਰਰ ਦੇਖੋ ਨਾਮ ਤੋਂ ਹੀ ਕਲੀਅਰ ਹੈ, ਇਹ ਕੀ ਕਰਦਾ ਰਾਜੇ, ਰੂਟ ਦੇ ਵਿੱਚ ਜਾ ਕੇ, ਇਹ ਕੀੜ ਦਾ ਇੱਕ ਲਾਰਵਾ ਹੈ ਜਿਹੜਾ ਕਿ ਪੌਦਿਆਂ ਦੀ ਜੜ੍ਹ ਦੇ ਵਿੱਚ ਜਾ ਕੇ ਉਹਨੂੰ ਨੁਕਸਾਨ ਪਹੁੰਚਾਉਂਦਾ, ਤਾਂ ਹੀ ਇਹਨੂੰ ਕੀ ਕਹਿੰਦੇ ਨੇ ਰਾਜੇ, ਰੂਟ ਬੋਰਰ ਕਹਿੰਦੇ ਨੇ, ਠੀਕ ਹੈ। ਅਤੇ ਕਹਿੰਦਾ ਵੀ ਇਹ ਕੀ ਕਰਦਾ, ਜਿਵੇਂ ਕਹਿੰਦਾ ਵੀ ਜਿਵੇਂ ਪੌਦੇ ਦੇ ਅੰਦਰ ਜਾ ਕੇ ਜਿੱਥੇ ਵੀ ਧਰਤੀ ਦੇ ਅੰਦਰ ਪੌਦਾ ਹੁੰਦਾ ਜਾਂ ਉਹਦੀ ਡੰਡੀ ਜਿੰਨੀ ਕੁ ਬਾਹਰ ਆਉਂਦੀ ਧਰਤੀ ਤੋਂ, ਉੱਥੇ ਜਾ ਕੇ ਨੁਕਸਾਨ ਪਹੁੰਚਾਉਂਦਾ, ਉੱਥੇ ਜਾ ਕੇ ਕੀ ਕਰਦਾ, ਹਮਲਾ ਕਰਦਾ। ਤਾਂ ਇਹਦਾ ਵਿਗਿਆਨਿਕ ਨਾਮ ਕੀ ਹੈ, ਪ੍ਰੀਓਨਸ ਕੈਲੀਫਰੋਨਿਕਸ, ਠੀਕ ਹੈ। ਅਤੇ ਇਹ ਕਰਦਾ ਭਾਈ ਤੁਹਾਡਾ ਮੱਕੀ, ਗੰਨੇ ਅਤੇ ਕੇਲੇ ਅਤੇ ਅੰਗੂਰ ਨੂੰ ਨੁਕਸਾਨ ਪਹੁੰਚਾਉਂਦਾ, ਆਹ ਇਹਦੀ ਸ਼ਕਲ ਆ ਭਾਈ, ਇਹ ਵੀ ਯਾਦ ਰੱਖ ਸਕਦੇ ਹੋ ਤੁਸੀਂ। ਨੈਕਸਟ ਗੱਲ ਕਰਦੇ ਹਾਂ, ਫਿਫਥ ਵਨ, ਫਿਫਥ ਵਨ ਹੈਗਾ ਵੀਵਲਸ। ਵੀਵਲਸ ਕੀ ਕਰਦਾ ਰਾਜੇ, ਆਹ ਪਿਆ ਤੁਹਾਡਾ, ਇਹ ਬੇਸਿਕਲੀ ਤੁਹਾਡਾ ਵੀਵਲਸ ਕੀ ਕਰਦਾ, ਇਹ ਜਿਵੇਂ ਮੰਨ ਲਓ ਕੋਈ ਨਾਰੀਅਲ ਹੋ ਗਿਆ, ਕਪਾਹ ਹੋ ਗਈ, ਮਤਲਬ ਕਿ ਮੱਕੀ ਹੋ ਗਈ, ਇੱਥੇ ਨੁਕਸਾਨ ਪਹੁੰਚਾਉਂਦਾ। ਇਹ ਕੀ ਹੈ ਰਾਜੇ, ਇਹਦੇ ਵਿੱਚ ਬਹੁਤ ਸਾਰੀਆਂ ਕਿਸਮਾਂ ਪਾਈਆਂ ਜਾਂਦੀਆਂ, ਲਗਭਗ ਕਹਿੰਦਾ 97,000 ਕਿਸਮਾਂ ਦੇ ਵਿੱਚ ਪਾਏ ਜਾਂਦੇ ਆ ਵੀਵਲਸ। ਹੁਣ ਜਿਵੇਂ ਚੌਲਾਂ ਵਾਸਤੇ ਵੀਵਲਸ ਅਲੱਗ ਹੋਊਗਾ, ਨਾਰੀਅਲ ਵਾਸਤੇ ਅਲੱਗ ਹੋਊਗਾ, ਕੇਲੇ ਵਾਸਤੇ ਅਲੱਗ ਹੋਊਗਾ, ਤਾਂ ਹਰ ਇੱਕ ਵਾਸਤੇ ਅਲੱਗ ਅਲੱਗ ਵੀਵਲਸ ਦੀ ਪ੍ਰਜਾਤੀ ਹੈ। ਤਾਂ ਇਹ ਕਹਿੰਦਾ ਵੀ ਜਿਵੇਂ ਸੁਪਰ ਫੈਮਲੀ ਇਹਦੀ ਹੈਗੀ ਆ ਕਰਕੂਲਿਓ ਨੋਡੀਆ ਦੇ ਨਾਲ ਸੰਬੰਧਿਤ ਬੀਟਲ ਹੈ ਇਹ। ਕਹਿੰਦਾ ਆਮ ਤੌਰ 'ਤੇ ਛੋਟੇ ਹੁੰਦੇ ਆ, ਲੰਬਾਈ ਕੀ ਹੁੰਦੀ ਹੈ, 6 ਮਿਲੀਮੀਟਰ ਹੁੰਦੀ ਹੈ ਇਹਦੀ, ਅਤੇ ਜਿਹਨੂੰ ਆਪਾਂ ਕਹਿ ਸਕਦੇ ਹਾਂ 1/4 ਇੰਚ। ਅਤੇ ਇਹਦੇ ਵਿੱਚ 97,000 ਕਿਸਮਾਂ ਦੇ ਕਹਿੰਦਾ ਵੀਵਲਸ ਹੁੰਦੇ ਆ, ਅਤੇ ਜਿਹੜਾ ਚੌਲਾਂ ਦਾ ਵੀਵਲਸ ਹੁੰਦਾ ਉਹਨੂੰ ਕਹਿ ਦਿੰਦੇ ਆ ਰਾਜੇ ਸਿਟੋਫਿਲਿਸ ਓਰੇਜ਼ੀ। ਇਹ ਕੀ ਕਰਦਾ, ਜਿਵੇਂ ਸਟੋਰ ਕੀਤੇ ਉਤਪਾਦ ਹੋ ਗਏ, ਉੱਥੇ ਕੀ ਕਰਦੇ ਆ, ਉਹਨਾਂ ਦੇ ਬੀਜਾਂ 'ਤੇ ਹਮਲਾ ਕਰਦਾ, ਜਿਹਦੇ ਵਿੱਚ ਕਣਕ ਹੋ ਗਿਆ, ਚੌਲ ਹੋ ਗਿਆ, ਮੱਕੀ ਸ਼ਾਮਿਲ ਹੈ। ਹੁਣ ਇਹਦਾ ਵਿਗਿਆਨਿਕ ਨਾਮ ਕੀ ਆ, ਕਰਕੂਲਿਓਨੋਡੀਆ, ਠੀਕ ਹੈ, ਇਹਦਾ ਵਿਗਿਆਨਿਕ ਨਾਮ ਹੈ। ਅਤੇ ਤੁਹਾਨੂੰ ਮੈਂ ਦੱਸਤਾ ਵੀ ਕਿਹੜੀ ਕਿਹੜੀ ਫਸਲ ਨੂੰ ਕੀ ਕਰਦਾ, ਪ੍ਰਭਾਵਿਤ ਕਰਦਾ। ਓਕੇ ਜੀ, ਨੈਕਸਟ ਗੱਲ ਕਰਦੇ ਹਾਂ, ਅਵੀਵਲ ਤੁਹਾਨੂੰ ਮੈਂ ਦੱਸਤਾ। ਅੱਗੇ ਆ ਗਿਆ ਤੁਹਾਡਾ ਮੇਲੇ ਬੱਗ। ਮੇਲੇ ਬੱਗ ਕੀ ਆ ਰਾਜੇ, ਆ ਚਿੱਟੀਆਂ ਜਿਹੀਆਂ ਹੁੰਦੀਆਂ, ਕਲਰ ਵੱਖਰਾ ਵੱਖਰਾ ਮਿਲ ਸਕਦਾ ਤੁਹਾਨੂੰ। ਬੇਸਿਕਲੀ ਇਹ ਗਰਮ ਮੌਸਮ ਦੇ ਕੀੜੇ ਹੁੰਦੇ ਆ, ਠੀਕ ਹੈ, ਤਾਂ ਹੀ ਕਰਕੇ ਨੌਰਥਨ ਵਾਲੀ ਸਾਈਡ ਪਾਏ ਜਾਂਦੇ, ਉੱਤਰੀ ਮੌਸਮ ਦੇ ਵਿੱਚ ਪਾਏ ਜਾਂਦੇ ਆ। ਇਹ ਕਹਿੰਦਾ ਘਰਾਂ ਦੇ ਬੂਟੇ ਹੋ ਗਏ, ਗ੍ਰੀਨ ਹਾਊਸ ਹੋ ਗਿਆ, ਉੱਥੇ ਹੁੰਦੇ ਨੇ, ਉਹਨਾਂ ਵਾਸਤੇ ਮੁਸ਼ਕਲਾਂ ਖੜੀਆਂ ਕਰ ਸਕਦੇ ਨੇ। ਅਤੇ ਇਹ ਕਹਿੰਦਾ ਫਸਲਾਂ ਦੇ ਵਿੱਚ ਕਹਿੰਦਾ ਗੰਭੀਰ ਸਮੱਸਿਆਵਾਂ ਪੈਦਾ ਕਰਦੇ ਨੇ। ਅਤੇ ਇਹ ਮੇਲੇ ਬਾਗ ਜਿਹੜਾ ਹੁੰਦਾ ਰਾਜੇ, ਸਕੇਲ ਕੀੜੇ ਮਕੌੜੇ ਨਾਲ ਸੰਬੰਧਿਤ ਹੈ, ਠੀਕ ਹੈ, ਸਕੇਲ ਦੀ ਪ੍ਰਜਾਤੀ ਹੈ, ਉਹਦੇ ਨਾਲ ਕੀ ਹੈ ਸੰਬੰਧਿਤ ਹੈ ਇਹ। ਤਾਂ ਇਹਦਾ ਵਿਗਿਆਨਿਕ ਨਾਮ ਹੈਗਾ ਸੂਡੋ ਕੋਕੀਡੀ, ਠੀਕ ਹੈ, ਸੂਡੋ ਕੋਕੀਡੀ ਇਹਦਾ ਕੀ ਹੈ ਵਿਗਿਆਨਿਕ ਨਾਮ ਹੈ। ਅਤੇ ਇਹ ਫਲੀਆਂ ਹੋ ਗਈਆਂ ਰਾਜੇ, ਮੂੰਗਫਲੀ ਹੋ ਗਈ, ਅਮਰੂਦ ਹੋ ਗਿਆ, ਗੰਨਾ ਹੋ ਗਿਆ, ਟਮਾਟਰ, ਸੇਬ ਅਤੇ ਖੜਬਾਣੀ, ਇਹ ਸਾਰਿਆਂ ਨੂੰ ਨੁਕਸਾਨ ਪਹੁੰਚਾਉਂਦਾ ਤੁਹਾਡਾ ਮੇਲੇ ਬੱਗ, ਇਹਨੂੰ ਯਾਦ ਰੱਖਿਓ। ਨੈਕਸਟ ਗੱਲ ਕਰਦੇ ਹਾਂ ਬੇਰੀ ਬੋਰਰ। ਬੇਰੀ ਬੋਰਰ ਕੀ ਆ ਰਾਜੇ, ਇਹ ਜਿਹੜਾ ਆਪਣਾ ਪਾਇਆ ਜਾਂਦਾ ਅਫਰੀਕਾ ਦੇ ਵਿੱਚ, ਇਹ ਸਭ ਤੋਂ ਵੱਧ ਰਾਜੇ ਨੁਕਸਾਨ ਪਹੁੰਚਾਉਂਦਾ ਕੌਫੀ ਨੂੰ। ਅਤੇ ਕੌਫੀ ਵਾਸਤੇ ਆ ਰਾਜੇ, ਇਹਨੂੰ ਜ਼ਿਆਦਾਤਰ ਕਹਿ ਦਿੰਦੇ ਆ ਕੌਫੀ ਬੈਰੀ ਵੀ ਕਹਿ ਦਿੰਦੇ ਆ, ਕੌਫੀ ਬੈਰੀ ਬੋਰਰ ਵੀ ਕਹਿ ਦਿੰਦੇ ਆ, ਜਾਂ ਕੌਫੀ ਬੋਰਲ ਬੀਟਲ ਵੀ ਕਹਿ ਦਿੰਦੇ ਆ। ਇਹ ਕਹਿੰਦਾ ਦੁਨੀਆ ਭਰ ਵਿੱਚ ਪਾਇਆ ਜਾਂਦਾ, ਆਮ ਤੌਰ 'ਤੇ ਜਿੱਥੇ ਕੌਫੀ ਵੱਧ ਹੁੰਦੀ ਹੈ ਉਹਨਾਂ ਦੇਸ਼ਾਂ ਦੇ ਵਿੱਚ ਪਾਇਆ ਜਾਂਦਾ। ਅਤੇ ਇਹ ਸਭ ਤੋਂ ਵੱਧ ਨੁਕਸਾਨ ਪਹੁੰਚਾਉਂਦਾ ਭਾਈ ਕੌਫੀ ਨੂੰ। ਕਹਿੰਦਾ ਇਹ 50 ਤੋਂ ਲੈ ਕੇ 100% ਤੱਕ ਹਮਲਾ ਕਰ ਸਕਦਾ ਕੌਫੀ ਦੇ ਉੱਪਰ, ਜੇ ਆਪਾਂ ਇਹਨੂੰ ਰੋਕਥਾਮ ਨਾ ਕਰੀਏ। ਇਹਦਾ ਵਿਗਿਆਨਿਕ ਨਾਮ ਹੈਗਾ ਹਾਈਪੋਥੀਨਿਸਥੀਮਸ ਹੈਂਪੀ। ਹਾਈਪੋਥੈਨੀਮਸ ਹੈਂਪੀ ਦਾ ਕੀ ਆ ਵਿਗਿਆਨਿਕ ਨਾਮ ਹੈ। ਅਤੇ ਇਹ ਕਿਹੜੀ ਫਸਲ ਨੂੰ ਪ੍ਰਭਾਵਿਤ ਕਰਦਾ, ਕੌਫੀ ਨੂੰ, ਜਿਹੜੇ ਕੌਫੀ ਦੇ ਜਿਹੜੇ ਬਣਦੇ ਹੁੰਦੇ ਨਾ, ਉਹ ਬੀਡਸ ਜੇ ਬਣ ਜਾਂਦੇ ਆ, ਉਹਨਾਂ ਨੂੰ ਕੀ ਕਰਦਾ, ਪ੍ਰਭਾਵਿਤ ਕਰਦਾ। ਇਹਨੂੰ ਪੜ੍ਹ ਲਿਓ। ਨੈਕਸਟ ਆ ਗਿਆ ਭਾਈ ਤੁਹਾਡਾ ਲੋਕਟਸ, ਠੀਕ ਹੈ, ਇਹ ਆ ਗਿਆ ਭਾਈ ਤੁਹਾਡਾ ਟਿੱਡੀ ਦਲ। ਸਭ ਤੋਂ ਮੋਸਟ ਮੋਸਟ ਇੰਪੋਰਟੈਂਟ, ਕਿਉਂਕਿ ਕਰੰਟ ਦੇ ਵਿੱਚ ਬਹੁਤ ਰਿਹਾ, ਇਹ ਬਹੁਤ ਨੁਕਸਾਨ ਪਹੁੰਚਾਇਆ, ਇਹਨੂੰ ਕਹਿ ਦਿੰਦੇ ਆ ਟਿੱਡੀ ਦਲ। ਟਿੱਡੀ ਦਲ ਤਾਂ ਕਹਿੰਦੇ ਆ ਵੀ ਇਹਨੇ ਘੱਟੋ ਘੱਟ ਝੁੰਡਾਂ ਦੇ ਵਿੱਚ ਹਮਲਾ ਕਰਦਾ। ਤੁਸੀਂ ਵੀਡੀਓ ਵੀ ਕਾਫੀ ਦੇਖ ਸਕਦੇ ਹੋ, ਗੂਗਲ 'ਤੇ ਜਾ ਕੇ ਦੇਖ ਲਿਓ, ਯੂਟਿਊਬ 'ਤੇ ਜਾ ਕੇ ਦੇਖ ਲਿਓ। ਰਾਜਸਥਾਨ ਹੋ ਗਿਆ, ਪੰਜਾਬ ਦੇ ਨਾਲ ਲੱਗਦੇ ਕੁਛ ਇਲਾਕੇ ਹੋ ਗਏ, ਗੰਗਾਨਗਰ ਵਾਲੀ ਸਾਈਡ, ਜਾਂ ਫਿਰ MP ਅਤੇ AP ਦੇ ਵਿੱਚ ਬਹੁਤ ਆਇਆ ਸੀ ਇਹ ਟਿੱਡੀ ਦਲ। ਇਹ ਬੇਸਿਕਲੀ ਗਰਾਸ ਉੱਪਰ ਦੇ ਫੈਮਲੀ ਦੇ ਨਾਲ ਸੰਬੰਧਿਤ ਹੈ, ਜਿਵੇਂ ਗਰਾਸ ਦਾ ਕੀੜਾ
कीड़ा हुंदा उहदे नाल संबंधित फैमिली दे विचों है, पर इह जे कल्ला होवे कोई नुकसान नहीं पहुँचाउंदा, पर जे झुंड दे विच वधना शुरू हो जाए फिर बहुत नुकसान पहुँचाउंदा है। पढ़ते हैं कहिंदा दुनिया दे विच सब तो पुराने प्रवास कीड़े ने, इह पुराणी प्रजाति सब तो कीड़ियां दी, ते कहिंदा इह किहदे नाल गल किहदे नाल संबंधित ने, राजे ग्रासकोपर ने संबंधित ने, ते इह कहिंदा कल्लापन जां छोटे समूह दे विच बहुत खतरनाक नहीं हुंदे, पर ਜਦੋਂ ਇਹ ਆਪਣੀ ਕੀ ਕਰਦੇ ਆ ਸਥਿਤੀ ਬਦਲਦੇ ਆ, ਜਦੋਂ ਇਹ ਇਕਾਂਤ ਪੜਾਅ ਤੋਂ ਜਾਂਦੇ ਆ ਗੈਰੀਗਸ ਪੜਾਅ ਦੇ ਵਿੱਚ ਚਲੇ ਜਾਂਦੇ ਆ, ਤਾਂ ਫਿਰ ਭਾਈ ਝੁੰਡ ਬਣਾਉਣਾ ਸ਼ੁਰੂ ਕਰ ਦਿੰਦੇ ਆ। ਝੁੰਡ ਵੀ ਛੋਟਾ ਮੋਟਾ ਨਹੀਂ, ਮਿਲੀਅਨ ਦੇ ਵਿੱਚ ਹੀ ਹੁੰਦੀਆਂ ਟਿੱਡੀਆਂ, ਠੀਕ ਹੈ ਠੀਕ ਹੈ, ਮਿਲੀਅਨ ਦੇ ਵਿੱਚ ਚਲੀਆਂ ਜਾਂਦੀਆਂ। ਕਹਿੰਦਾ ਇਹ ਇੰਨੀ ਫਸਲ ਖਾ ਸਕਦੀਆਂ, ਮੰਨ ਲਓ ਕੋਈ 35,000 ਲੋਕ ਅਗਰ ਇੱਕ ਦਿਨ ਦੇ ਵਿੱਚ ਖਾਣਾ ਖਾਂਦੇ ਆ ਨਾ, ਤਾਂ ਇਹ 35,000 ਲੋਕਾਂ ਦਾ ਖਾਣਾ ਇਕੱਠੀਆਂ ਹੀ ਖਾ ਜਾਂਦੀਆਂ ਇੱਕ ਵਾਰੀ ਲੰਘਦੀਆਂ, ਤਾਂ ਦੇਖੋ ਕਿੰਨੀਆਂ ਖਤਰਨਾਕ ਹੋਣਗੀਆਂ ਇਹ। ਤਾਂ ਇਹਨੂੰ ਜ਼ਰੂਰ ਪੜ੍ਹ ਲੈਣਾ, ਇਹ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ, ਇਹਦਾ ਵਿਗਿਆਨਿਕ ਨਾਮ ਜ਼ਰੂਰ ਪੁੱਛਿਆ ਜਾਊਗਾ 101% ਮੇਰੇ ਹਿਸਾਬ ਦੇ ਨਾਲ। ਇਹਨੂੰ ਜ਼ਰੂਰ ਯਾਦ ਰੱਖ ਲਿਓ ਰਾਜੇ, ਸ਼ਿਸਟੋਸਰੇਕਾ ਗੈਰੀਗਰੀਆ, ਇਹਦਾ ਕੀ ਆ ਵਿਗਿਆਨਿਕ ਨਾਮ ਹੈ, ਕਪਾਹ ਕਣਕ ਗੰਨਾ ਇਹ ਸਭ ਤੋਂ ਵੱਧ ਨੁਕਸਾਨ ਪਹੁੰਚਾਉਂਦਾ, ਬਾਕੀ ਹਰ ਇੱਕ ਫਸਲ ਵਾਸਤੇ ਨੁਕਸਾਨਦਾਇਕ ਹੈ। ਤਾਂ ਇਹਦੀਆਂ ਮੈਂ ਤੁਹਾਨੂੰ ਕੁਛ ਫੋਟੋਆਂ ਦਿਖਾਉਣਾ ਜਿਹੜੀਆਂ ਕਿ ਵਾਇਰਲ ਹੋਈਆਂ ਸੀ, ਆਹ ਦੇਖੋ ਕਿਵੇਂ ਹਵਾ ਦੇ ਵਿੱਚ ਉੱਡਦੀਆਂ ਫਿਰਦੀਆਂ, ਆਹ ਦੇਖੋ ਕਿਵੇਂ ਝੁੰਡ ਦੇ ਵਿੱਚ ਉੱਡਦੀਆਂ ਰਾਜੇ, ਬਹੁਤ ਜ਼ਿਆਦਾ ਮਤਲਬ ਤਾਦਾਦ ਦੇ ਵਿੱਚ ਮਿਲੀਅਨ ਬਿਲੀਅਨ ਦੇ ਵਿੱਚ ਇਕੱਠੀਆਂ ਹੀ ਆਉਂਦੀਆਂ, ਅਤੇ ਬਿਲਕੁਲ ਹੁੰਝਾ ਫੇਰ ਦਿੰਦੀਆਂ, ਨੁਕਸਾਨ ਕਰ ਦਿੰਦੀਆਂ, ਫਸਲਾਂ ਬਿਲਕੁਲ ਜੜ੍ਹ ਤੋਂ ਖਤਮ ਕਰ ਦਿੰਦੀਆਂ, ਠੀਕ ਹੈ ਜੀ। ਇਹਦੇ ਬਾਰੇ ਜ਼ਰੂਰ ਪੜ੍ਹ ਲੈਣਾ, ਇਹ ਮੋਸਟ ਮੋਸਟ ਇੰਪੋਰਟੈਂਟ ਪਾਰਟ ਆਪਣੀ ਵੀਡੀਓ ਦਾ। ਅੱਗੇ ਆ ਗਿਆ ਭਾਈ ਤੁਹਾਡਾ ਵੀਟ ਸਟਮ ਸਵੈਲੀ, ਠੀਕ ਹੈ, ਇਹ ਕੀ ਇੱਕ ਦੇਸੀ ਕੀਟ ਹੈ ਜੋ ਕਿ ਕੁਦਰਤੀ ਤੌਰ 'ਤੇ ਠੰਡੀਆਂ ਮੌਸਮ ਵਾਲੀਆਂ ਫਸਲਾਂ ਦੇ ਵਿੱਚ ਫੈਲਦਾ, ਕਿਉਂਕਿ ਤੁਹਾਨੂੰ ਪਤਾ ਕਣਕ ਜਦੋਂ ਪੂਰੀ ਐਨ ਜੋਬਨ 'ਤੇ ਹੁੰਦੀ ਹੈ, ਪੱਕਣ ਦੇ ਤੌਰ 'ਤੇ ਹੁੰਦੀ ਹੈ, ਜਿਵੇਂ ਮਤਲਬ ਕਿ ਜਦੋਂ ਪੂਰੀ ਮਤਲਬ ਕਿ ਉਹਦੇ ਵਿੱਚ ਫਲ ਆਉਣਾ ਸ਼ੁਰੂ ਹੋ ਜਾਂਦਾ, ਉਦੋਂ ਠੰਡ ਹੁੰਦੀ ਹੈ, ਤਾਂ ਉਦੋਂ ਕੀ ਹੁੰਦਾ ਰਾਜੇ ਉਹਦੇ ਉੱਪਰ ਇਹ ਕੀਟ ਆ ਜਾਂਦਾ ਜਿਹੜਾ ਕਿ ਨੁਕਸਾਨ ਪਹੁੰਚਾਉਂਦਾ। ਪਹਿਲੀ ਵਾਰੀ ਰਾਜੇ 2010 ਦੇ ਵਿੱਚ ਕੋਲੋਰਾਡੋ ਦੇ ਵਿੱਚ ਕੀ ਹੋਇਆ ਸੀਗਾ, ਫਾਈਂਡ ਕੀਤਾ ਗਿਆ ਸੀਗਾ, ਦੇਖਣ ਨੂੰ ਮਿਲਿਆ ਸੀਗਾ। ਇਹਦਾ ਨਾਮ ਹੈਗਾ ਰਾਜੇ ਕੈਫਸ ਸਿੰਕਟਸ, ਕੈਫਸ ਸਿੰਕਟਸ ਇਹਦਾ ਹੈਗਾ ਭਾਈ ਵਿਗਿਆਨਿਕ ਨਾਮ, ਅਤੇ ਸਭ ਤੋਂ ਵੱਧ ਇਹ ਕਣਕ ਦੇ ਵਾਸਤੇ ਕੀ ਹੈ ਨੁਕਸਾਨਦਾਇਕ ਹੈ। ਲਾਸਟ ਵਨ ਕੀਟ ਕਰਦੇ ਹਾਂ ਰਾਜੇ, ਲਾਸਟ ਵਨ ਪੜ੍ਹਨ ਜਾ ਰਹੇ ਹਾਂ, ਪੋਡ ਸਕਿੰਗ ਬਗਸ। ਹੁਣ ਇਹ ਪੰਜਾਬੀ ਦੇ ਵਿੱਚ ਨਹੀਂ ਲਿਖਿਆ, ਬਿਲਕੁਲ ਸਿੰਪਲ ਹੈ ਵੈਸੇ, ਇੰਨਾ ਇੰਪੋਰਟੈਂਟ ਨਹੀਂ ਹੈਗਾ, ਪਰ ਮੈਂ ਕਰਵਾਤਾ। ਇਹਦੇ ਵਿੱਚ ਕੀ ਆ, ਕੋਈ ਖਾਸ ਰੰਗ ਨਹੀਂ ਹੁੰਦਾ, ਇਹ ਗ੍ਰੀਨ ਕਲਰ ਦਾ ਹੋ ਸਕਦਾ ਵੈਜੀਟੇਬਲ ਵਾਸਤੇ, ਕਹਿੰਦਾ ਰੈੱਡ ਬੈਂਡਡ ਹੁੰਦਾ, ਸ਼ੀਲਡ ਬੱਗ ਹੁੰਦਾ, ਬਰਾਊਨ ਬੀਨ ਹੁੰਦਾ, ਬਰਾਊਨ ਸ਼ੀਲਡ ਬੱਗ ਵੀ ਹੁੰਦਾ, ਮਤਲਬ ਕਿ ਵੱਖਰੇ ਵੱਖਰੇ ਕਲਰ ਹੁੰਦੇ ਇਹਦੇ। ਕਹਿੰਦਾ ਜਿਹੜਾ ਪੋਡ ਸਕਿੰਗ ਬੱਗਸ ਹੈ, ਕਹਿੰਦਾ ਆਰ ਨੋਟ ਏ ਗੁੱਡ ਫਾਈਂਡ ਇਨ ਦਾ ਗਾਰਡਨ, ਇਹ ਮਤਲਬ ਕਿ ਆਮ ਘਰਾਂ ਦੇ ਵਿੱਚ ਨਹੀਂ, ਗਾਰਡਨ ਦੇ ਵਿੱਚ ਨਹੀਂ ਮਿਲਦਾ ਗਾ। ਤਾਂ ਇਹਦਾ ਸਾਇੰਟੀਫਿਕ ਨਾਮ ਵੀ ਪੜ੍ਹ ਲਿਓ, ਇਹਦਾ ਨਾਮ ਹੈਗਾ ਰਿਪੋਰਟਸ ਡੈਨੀਟੀਪਸ, ਠੀਕ ਹੈ, ਰਿਪੋਰਟਸ ਡੈਨੀਟੀਪਸ, ਇਹਦਾ ਕੀ ਹੈ ਸਾਇੰਟੀਫਿਕ ਨੇਮ ਹੈ। ਇਹ ਕਿਵੇਂ ਪਲਸਿਸ ਹੋ ਗਿਆ ਤੁਹਾਡਾ, ਸੈਫਲਾਵਰਸ ਹੋ ਗਿਆ, ਚਿੱਲੀਜ਼ ਹੋ ਗਈਆਂ, ਕੋਟਨ ਹੋ ਗਿਆ, ਟਮਾਟੋ ਹੋ ਗਿਆ, ਗਰਾਊਂਡਨਟਸ ਹੋ ਗਏ, ਇਹਨਾਂ ਵਾਸਤੇ ਕੀ ਹੈ ਭਾਈ ਬਹੁਤ ਨੁਕਸਾਨਦਾਇਕ ਹੈ। ਆਈ ਹੋਪ, ਦੇਖੋ ਇਹਦੇ ਜਿਹੜੇ ਕੁਸ਼ਚਨ ਹੈਗੇ ਰਾਜੇ ਉਹ ਆਪਾਂ ਅੱਗੇ ਜਾ ਕੇ ਕਰਾਂਗੇ ਜਦੋਂ ਆਪਾਂ ਨਵੀਂ ਵੀਡੀਓ ਕਰਾਂਗੇ। ਤਾਂ ਇਹ ਸਾਰਾ ਜਿਹੜੀ ਅੱਜ ਦੀ ਵੀਡੀਓ ਹੈ ਇਹ ਕਾਫੀ ਮਹੱਤਵਪੂਰਨ ਸੀਗੀ, ਇਹਨੂੰ ਤੁਸੀਂ ਰਿਪੀਟ ਕਰਦੇ ਰਹਿਣਾ। ਜੇ ਭਾਈ ਤੁਹਾਨੂੰ ਵੀਡੀਓ ਵਧੀਆ ਲੱਗੀ ਤੁਸੀਂ ਆਪਣਾ ਐਪਰੀਸ਼ੀਏਟ ਵੀ ਕਰ ਸਕਦੇ ਹੋ, ਕਿਉਂਕਿ ਇਹ ਵੀਡੀਓ ਨੂੰ ਬਣਾਉਣ ਦੇ ਵਿੱਚ ਕੰਟੈਂਟ ਲਿਖਣ ਦੇ ਵਿੱਚ ਘੱਟੋ ਘੱਟ ਮੈਨੂੰ ਲੱਗਿਆ 4 ਘੰਟੇ। ਤਾਂ ਜੇ ਦੇਖੋ ਜੇ ਮੇਰੀ ਮਿਹਨਤ ਉਦੋਂ ਸਫਲ ਹੋਊਗੀ ਜਦੋਂ ਤੁਸੀਂ ਇਹਨੂੰ ਪੂਰਾ ਧਿਆਨ ਦੇ ਨਾਲ ਕਰ ਲਉਂਗੇ। ਮਤਲਬ ਇਹ ਨਹੀਂ ਕਿ ਹੁਣ ਪੇਪਰ ਦੇ ਵਿੱਚ ਇਨਸੈਕਟ ਦੇ ਬਾਰੇ ਪੁੱਛ ਲੈਣ, ਉਹਦਾ ਸਾਇੰਟੀਫਿਕ ਨਾਮ ਪੁੱਛ ਲੈਣ, ਤੁਹਾਨੂੰ ਆਵੇ ਨਾ, ਤਾਂ ਫਿਰ ਇਹਨੇ ਮੇਰਾ ਮਿਹਨਤ ਕਰਨ ਦਾ ਕੋਈ ਫਾਇਦਾ ਨਹੀਂ, ਠੀਕ ਹੈ। ਤਾਂ ਤੁਸੀਂ ਮਿਹਨਤ ਕਰਨੀ ਹੈ, ਚਾਹੇ ਇਸ ਵੀਡੀਓ ਨੂੰ ਤੁਸੀਂ ਦਿਨ ਦੇ ਵਿੱਚ ਇੱਕ ਵਾਰੀ ਦੇਖਿਓ, ਪਰ ਧਿਆਨ ਦੇ ਨਾਲ ਦੇਖ ਲਿਓ, ਫਿਰ ਤੁਹਾਨੂੰ ਤਿਆਰੀ ਦਾ ਲੈਵਲ ਉਦੋਂ ਪਤਾ ਚੱਲੂਗਾ ਜਦੋਂ ਮੈਂ MCQ ਕਰਵਾਊਂਗਾ, ਤੁਸੀਂ ਉਦੋਂ ਚੈੱਕ ਕਰਨਾ ਵੀ ਤੁਹਾਨੂੰ ਇਹ ਚੀਜ਼ਾਂ ਯਾਦ ਹੋਈਆਂ ਜਾਂ ਨਹੀਂ ਹੋਈਆਂ। ਰਾਈਟ ਹੈ ਜੀ, ਆਈ ਹੋਪ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ, ਲੇਟ ਆਉਣ ਵਾਸਤੇ ਭਾਈ ਮਾਫੀ। ਚਲੋ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਵਾਸਤੇ ਧੰਨਵਾਦ। ਮਿਹਨਤਾਂ ਕਰੋ, ਮਿਹਨਤਾਂ ਨੂੰ ਫਲ ਲੱਗਦੇ ਨੇ, ਸਰਬੱਤ ਦਾ ਭਲਾ ਬਾਬਾ ਮਿਹਰ ਕਰੇ, ਪੰਜਾਬੀ ਮਾਂ ਬੋਲੀ ਜ਼ਿੰਦਾਬਾਦ।